शेर पंजाब 600 AM ते निघा हार्दिक स्वागत है। मैं तुहाडा मेजबान हरजीत सिंह गिल, हरजीत सिंह गिल शो लैके तुहाडी सेवा दे विच हाजिर है। 9:14 होए ने, अप्रैल महीने की पहली तारीख है, वरा 2021 का वीरवार है, 1976 नानक शे समत 553 निघा हार्दिक स्वागत है जी। अज दी इस शो दे विच तुहाडी सेवा दे विच देश पंजाब दे चरोखे चो नवकिरण सिंह पत्ती आउणगे। कुछ खबरां पिछले घंटे दे विच राजनीतिक नेतावां दे लक दा मेचा लैणा च, रुतबे किवें वरते जांदे ने, इक वड्डी खबर दे नाल शुरुआत करांगे। फिर तुसीं शामिल होणा है कि वाकई इन्हां देशां दे विच वी जिहड़े नेता गण ने उह फायदा लैंदे आ रुतबे दा अपने दा। 604-204-0600 जद मैं होण लग जावे बंदा अपने किरदार तो थले जा बैंदा है। 604-729-1224 वट्सएप ते टैक्सट दे लई इह नंबर तुहाडे लई है, ते नाल ही फेसबुक यूट्यूब जिथे 600 AM शेरे पंजाब नाल नाल रहिंदा है। बंदा अपने मकद्दरां दा है खुद जिम्मेवार, जित मानणी सिखाली औखी मन्नणी है हार, लोहा फूके होके लाल फिर हुंदा है तैयार, जगह जेड़ी मारूथल चले सुहागा नहीं हाले, उग उठते जंड ते करीरां आउंदियां, मुक जांदे ने वसीले जद लभदे ना हीले, फिर कम दरपेश शमशीरां आउंदियां, आरसियां मूरे अभ्यास ना हुंदे, जिगरियां लई मौके कदे काश ना हुंदे, बिन हीरों तां हीरे भी तराश ना हुंदे, बण जादू थान पूरा ढक असमान, लोड़ पालशां दे लीरां आउंदियां, मुक जांदे ने वसीले जद लभदे ना हीले, फिर कम दरपेश शमशीरां आउंदियां, थले लग के बनौटी उच्चा कद रखना, मूहरे रख धौंस पैरी ओले पग रखना, शेर कागजियां गिदड़ां दा वग रखना, कोड़ किरली दी जात देखो हुंदी करामात, जदों जफ्फे शतीरां पाउंदियां, मुक जांदे ने वसीले जद लभदे ना हीले, फिर कम दरपेश शमशीरां आउंदियां, फिर कम दरपेश शमशीरां आउंदियां। मनवीर गरेवाल डड़हेड़ियों लिखता है, सारिआं दा धन्नवाद जी जिथे भी बैठे प्रोग्राम सुनदे हो। शेरे पंजाब ते सवेरे 7 टाक शो शुरू हो जांदा, 10 तक चलदे आ, रात नूं 15 नवेड़ के सौंदा मुंडा रंधावा, सारिआं गल्लां ते घंटे, उहदे बाद थोड़े ही आराम तो बाद सवेरे गुरां दी बाणी जिहड़ी शुरू हुंदी है, उस तो बाद समीर कौशल जी पहला शो लैके प्राइम टाइम का तुहाडे सेवा च हाजिर हुंदे ने। अज खुल्लियां जिहड़ियां गल्लां दे विच मीडिया दे बारे अपणियां गल्लां कहाउणियां बड़ियां औखियां, जिहड़ी वी सानू कोई सही करे उह कहिंदा सानू सही करूँ कोई आके, साडे कहे ते सूरज चढ़दा रहा सरी दा, इह नहीं गल है, वक्त वक्त दीआं गल्लां, सानू भी अपने किरदार चाहीदे ने कि असीं कित्थे खड़ना, एवें ना झाड़ू लई फिरी चलिया करो राजनीतिक बंदिआं दे कोल। पहले हिस्से दे विच नवकिरण सिंह पत्ती पंजाब तो गल्लां बातां करनगे, ते उस तो बाद तुहाडे लई कुछ समां होएगा, उस दे नाल ही अगले हिस्से च आखरी घंटे च गल्लां बातां होणगीआं अज राजनीतिक नेतावां दीआं। सर नवकिरण सिंह पत्ती जी स्वागत, सत श्री अकाल। शुक्रिया गिल साहब, सब तो पहलां तुहानूं ते शेरे पंजाब रेडियो दे सारे स्रोतियां नूं प्यार भरी सति श्री अकाल जी। गिल साहब, रात कियो जी आ बरनाले, ओं दस्सिओ मौसम कहो जिहा। मौसम गिल साहब वधिया गा, पिछले दिनां दे विच गर्मी आ जिहड़ी काफी पई, और 4 दिन पहलां 50 पुराना रिकॉर्ड टुट गया रात नूं गर्मी पैण, रात नूं इस महीने दे विच इन्हां दिनां दे विच जाणी कि मार्च लास्ट वीक दे विच इन्नी गर्मी नहीं सी पई कदे 50 दे विच जिन्नी इस वार पई। तो हुण कुछ राहत मिली है, हिमाचल प्रदेश दे विच मीह पिया गा, जिस करके ठंडे बुले उत्थों इत्थे भी आउंदे ने, तो ठंडियां हवावां दे बुले ने जिहड़े ओह नजर आ रहे ने, मौसम कुल मिला के ठीक नजर आ रहे जी। अच्छा, लखे सधाणे नूं फिर बोलण दित्ता अज मोर्चे दे नेतावां ने, कित्थे बोलिया लखा सधाणा जी? जी गिल साहब, अज मोर्चे दे नेतावां ने फैसला लिया गा कि लखा सधाणा जिहड़ा उहनूं असीं अपनी बुक्कल दे विच लैंदे आ, और लखे सधाणे नूं हुण खुल्ला जिहड़ी ओह दे दित्ती गई आ, ओह किते वी संयुक्त मोर्चे दी स्टेज दे उत्ते जा के
चाहे पंजाब की किसी महारैली दे विच कितने भी हुण उह बोल सकदा गा, क्योंकि 32 जथेबंदियां दे विचों 26 जनवरी तो बाद दे घटनाक्रम दे दौरान जो वापरिया, क्योंकि 26 जनवरी नूं जो घटनाक्रम वापरिया अपने सारयां दे सामने आ, उह उस तो बाद लखा सधाणा, दीप सिद्धू ते SSS वाले नौजवान जिहड़े चंडीगढ़ यूनिवर्सिटी दे, उहनां दे खिलाफ कुछ व्यक्तियों के वलों नारेबाजी की गई थी। उस तो बाद इन्हां नूं जिहड़ा उह स्टेज तो पासे धक्क दिता गया सी। फिर दो किसान आगू सरजीत सिंह फूल ते हरपाल सिंह संघा उन्हां नूं सस्पेंड कर दिता गया सी। उस तो बाद सरजीत सिंह फूल ते हरपाल सिंह संघा नूं बहाल कर दिता गया सी। फिर चर्चा चलती सी कि हुण लखा सधाणा होरां नूं भी स्टेज तो बोलण की इजाजत है जिहड़ी उह दित्ती जाणी चाहीदी आ, संयुक्त मोर्चा उन्हां नूं कलावे च लवे। फिर 32 जथेबंदियां की मीटिंग हुई, कुछ क जिहड़ा सवाल जवाब होंदे रहे। उस तो बाद बापू हरदीप सिंह डिबडिबा जिन्हां दे पोतरे नवरीत सिंह की शहादत हुई 26 जनवरी के दिन, उन्हां उह विच पए और होर बहुत सारिया जिहड़ियां शख्सियतां उह विच पईआं। ते फिर 32 जथेबंदी च 3 मैंबरी कमेटी बनी गिल साहब, डॉक्टर दर्शनपाल, जगजीत सिंह डल्लेवाल ते बलदेव सिंह सिरसा। 3 मैंबरी कमेटी ने लखा सधाणा नाल बैठ के गलबात की और 3 मैंबरी कमेटी ने जिहड़े संयुक्त मोर्चे दीआं पंजाब तों बाहरलीआं जथेबंदियां सी जिन्हां च रकेश टकैत आउंदा, गुरनाम सिंह चलूनी आउंदा, होर बहुत सारे आगू आउंदे ने, उहनां नाल भी गलबात आ जिहड़ी उह कीती। जिस तों बाद 3 मैंबरी कमेटी ने इह मसला गा जिहड़ा उह हल कीता। फिर भी कल तक कुछ किसान आगू जिन्हां चों कुलवंत सिंह संधू भी है, कांती भी कहिंदे ने, उह कह रहा सी कि लखा माफी मंगे, लेकिन फिर भी जिहड़ा अज्ज जो फैसला लिया डॉक्टर दर्शनपाल होरां ने, उन्होंने कहा कि 3 मैंबरी कमेटी सैटिस्फाइड आ, असीं लखे नाल गलबात की है, कोई माफी नहीं, और लखा सधाणा अज तो जिहड़ा उह साडा गा ते लखे सधाणे नूं कोई भी जिहड़ी जथेबंदियां ने जिहड़ियां उह पूरा शेल्टर करनगियां और उहदे नाल बैठ के सारा मसला हल हो चुक्या गा। हुण लखा सधाणा इस अंदोलन का हिस्सा गा ते पुलिस वाला हत्थ ला के दिखावे, लखा स्टेज तो भी बोलूगा और लोगों के भी विचरूगा, जिवें किसान आगू विचरते ने उवें जिवें लखा सधाणा गा जिहड़ा लोगों के विचरूगा जी। ते फिर दीप सिद्धू का कोई गुणा पऊ कि दीप सिद्धू भुल गया लोगों के चेत्या चो, उहदे बारे कोई गलबात चलती है जी? गल साहब, दीप सिद्धू की अज तरीक सीगी अदालत दे विच, कल भी तरीक सीगी, अज भी सीगी, लगातार दो दिन, और जज साहब दे केस आ जिहड़ा कल जो घटनाक्रम अदालत दे विच वापरिया, कल ये वापरिया कि केस आ जिहड़ा उह होर जज साहब दे लग गया, लेकिन सुनवाई होर जज साहब ने करनी सी, टैक्नीकली जिहड़ा मसला इस तरीके नाल गया, फिर सैशन जज साहब दे गया, फिर मुड़ के आया, अज फिर जिहड़ा केस हैगा उह टैक्नीकली कुछ समस्या रहेगी, जिस करके हुण 8 अप्रैल नूं जिहड़ी डेट पई हुई आ अगली दीप सिद्धू दे केस दी, सो लगदा इह आ कि 8 अप्रैल नूं जिहड़ी ज्यादा संभावना जी, मोस्ट प्रोबेबली, क्योंकि उस केस दे विच बाकियां नूं जमानत जिहड़ी मिल चुकी हैगी, सो दीप सिद्धू दी लगदा 8 अप्रैल नूं जमानत जिहड़ी उह हो जाणी है, जिथों तक मैं केस नूं जिहड़ा उह समझिया गा, बाकी अदालतां दे सिर ते हुंदा गा। अज भी संभावना सीगी कि अज दीप सिद्धू दी जमानत हो जांदी, लेकिन अज टैक्नीकली आ जिहड़ा उह केस दे उत्ते सुनवाई नहीं हो सकी, सो हुण 8 अप्रैल नूं बाहर आ जिहड़ा उह आ सकदा गा। उस तों बाद किस तरीके दा माहौल बणदा गा, लगदा गा कि हौली हौली मसला गा जिहड़ा उह हल होण वाले पासे नूं दीप सिद्धू दे नाल भी जाएगा जी। अच्छा, कहिंदे दुष्यंत चौटाला दा फ्लाइंग बर्ड जिहड़ा है हैलीकाप्टर, कहिंदे उत्तर नहीं दित्ता, कित्थे घेरिया दुष्यंत चौटाला जी? जी गिल साहब, ये अज बहुत कमाल का काम आ जिहड़ा हरियाणे वालिआं ने कीता, हरियाणे वाले पंजाब वालिआं नाल वध सरगर्म होए फिरदे आ। जदों असीं 26 नवंबर नूं गिल साहब गए सी हरियाणे च एंटर होए, उदों तां कहिंदे सी पंजाब हमारा बड़ा भाई है, लेकिन हुण तां ऐ लगदा जिन्ने सरगर्म हरियाणे वाले होए फिरदे ने, चौं पासों घेरदे तुरे फिरदे ने, और उहनां ने कुसकण नहीं दित्ता, ना मनोहर लाल खट्टर ना दुष्यंत चौटाला, ਚਟਾਲਿਆਂ ਦੇ ਮੁੰਡੇ ਨੇ ਜ਼ੋਰ ਬੜਾ ਲਾਇਆ, ਉਹਨੂੰ ਕਹਿੰਦੇ ਮਹਿਕਮੇ ਇਹੋ ਜਿਹਾ ਦਿੱਤਾ, ਉਮਰ ਛੋਟੀ ਹੈ ਤੇ ਉਹਦੇ ਕੋਲੋਂ ਪੈਸੇ ਹੀ ਨੀ ਸਮਝਦੇ, ਲੇਕਿਨ ਹਰਿਆਣੇ ਦੇ ਜਿਹੜੇ ਕਿਸਾਨ ਨੇ ਉਹ ਜਿੱਧਰ ਵੀ ਜਾਂਦਾ ਉੱਧਰ ਘੇਰ ਲੈਂਦੇ। ਜਾ ਕੇ ਆਪਾਂ ਨੂੰ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਮਨੋਹਰ ਲਾਲ ਖੱਟਰ ਦਾ ਜਿੱਥੇ ਹੈਲੀਕਾਪਟਰ ਉੱਤਰਨਾ ਸੀ ਟੋਏ ਪੱਟੇ ਆਏ ਸੀ, ਔਰ ਹੁਣ ਕਿਸਾਨਾਂ ਵੱਲੋਂ ਜਿਹੜਾ ਉਹ ਹਰਿਆਣਾ ਦੇ ਉਪ ਮੁੱਖ ਮੰਤਰੀ ਦੁਸ਼ਯੰਤ ਚੌਟਾਲਾ ਉਹ ਹਿਸਾਰ ਪਹੁੰਚਣਾ ਸੀ ਗਿੱਲ ਸਾਹਿਬ, ਔਰ ਹਿਸਾਰ ਦੇ ਵਿੱਚ ਜਿੱਥੇ ਉਹਨਾਂ ਦਾ ਜਿਹੜਾ ਜਹਾਜ਼ ਆ ਉੱਤਰਨਾ ਸੀ ਉੱਥੇ ਜਾ ਕੇ ਖੜ ਗਏ ਕਿਸਾਨ ਕਾਲੇ ਝੰਡੇ ਲੈ ਕੇ, ਐਡੀ ਵੱਡੀ ਗਿਣਤੀ ਗਈ, ਮੈਂ ਵੀਡੀਓ ਦੇਖੀ, ਜਹਾਜ਼ ਉੱਤੇ ਤੁਰਿਆ ਫਿਰਦਾ, ਥੱਲੇ ਕਿਸਾਨ ਹੀ ਕਿਸਾਨ, ਉਹਨੂੰ ਦੀਦੇ ਹੀ ਨੀ ਕਿਤੇ ਥਾਂ ਵੀ ਉੱਤਰੇ ਕਿੱਥੇ, ਔਰ
कच्चे रास्तियां तो दी जाके दूर जाके जेड़ा हो किते उतरिया हो और उस तो बाद निर्धारित रास्ते दे राही आउण दी बजाय जेड़ा वो होर रास्ते दे राही जेड़ा वो जाना पिया। सो इह किसानां दी वड्डी एक जित मन्नी जा सकदी आ। इस तों इलावा राजस्थान दे हनुमानगढ़ दे जेड़ा डबली टोल प्लाजा उत्थे भी किसानां ने पीली बंगा दा विधायक धर्मिंदर सिंह घेर लिया और घेर के उहनूं पुछिया कहिंदे वी हुण दस तेरे नाल की करीए। वो कहिंदा जी हत्थ बणदा गिल साहब वो और किसानां ने उहनूं कहा वी भाजपा दे केंद्रीय लीडरशिप नूं समझा दिओ भाई कि किसानां दा मसला हल किया जाए। तो यह जिहड़ा पंजाब तो बाहर अंदोलन हैगा हुण बड़े सलीकेदार ढंग दे नाल बड़ा वधिया ढंग दे नाल चल रहा है जी। गिल साहब पंजाब च कहिंदे इक जवाकड़ी रेल चों डिग पई कित्थे डिगी है जी। जी जी गिल साहब यह मसला बड़ा वापरिया कि रेल गड्डी है जिहड़ी पंजाब दे विच उह जा रही सीगी और जांदिआं जांदिआं एक औरत आ उहदे नाल तीन बच्चियां जिहड़ियां उहदीआं तीन धीआं वह सफर कर दिया सी छोटिया छोटिया बच्चियां ने दूर जाना सीगा और मुंबई की उन्होंने टिकट आ जिहड़ी उह लई होई सीगी लेकिन औरत नूं रस्ते दे विच उहने वाशरूम जाना सीगा वह गई और आपदी पांच साल की धी नूं कहेगी भी आ छोटी बच्ची का जिहड़ा तू ख्याल रखी पुत और बच्ची तो गिल साहब ख्याल रखना गया। जदों माता बच्चियां दी आई जाके वाशरूम उन्हें आके पुछया भी अपनी छोटी बच्ची और उन्होंने एक पांच साल की धी ने दसिया कहिंदी मम्मी वो तो खिड़की दे विच दी बाहर डिग पई उदों तक रेल वाहवा दूर जा चुकी सीगी और फिर उस औरत ने रौला पाया ते मुसाफरां नूं कहा कि मदद की जाए। फिर बड़ी मुश्किल दे नाल ट्रेन आ जिहड़ी उह रोकी गई। ट्रेन रोकण तों बाद भाईचार टेका देखो गिल साहब कि किसी ने किते जाना सी किसी ने किते जाना सी लेकिन सारी ट्रेन उतरे थले उत्ते रेलवे वाले कहिंदे पहला बच्ची भालो सारे उतर के तुर पे और पिछे लगभग 5 किलोमीटर जिहड़ा उह ट्रेन तों तुर के आ गए 5 किलोमीटर पिछे जिसको रखे साइया मार सके ना कोई। गिल साहब बच्ची आ जिहड़ी उह सुरक्षित पई सी थोड़ियां बहुतियां सत्तां दे बच्चियां सीगियां और उत्थों 5 किलोमीटर 2 घंटिया बाद आके बच्ची चक ली। तुसीं इह देखो कि कोई कुत्ता नहीं आया उत्थे कोई उत्थे बच्ची दे खास सट नहीं बजी और समराला रेलवे स्टेशन तो करीब 5 किलोमीटर पिछे जिहड़ी बच्ची है माहरा उहदा नां गा बच्ची दा जिहड़ी खिड़की चों डिगी सी ਉਹ ਉੱਥੇ ਉਵੇਂ ਜਿਵੇਂ ਰੋ ਰਹੀ ਸੀ ਪਈ ਤਾਂ ਉੱਥੋਂ ਉਹਨੂੰ ਲਿਜਾਇਆ ਗਿਆ ਲਿਜਾ ਕੇ ਜਿਹੜਾ ਉਹ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਗਿਆ ਉਹ ਬੱਚੀ ਠੀਕ ਹੈ ਸੇਫ ਹੈ। ਬੱਚਿਆਂ ਦੀ ਜਿਹੜੀ ਮਸੂਮ ਤਿੰਨ ਬੱਚੇ ਨੇ ਉਹਨਾਂ ਦੀ ਮਾਤਾ ਫਗਵਾੜਾ ਤੋਂ ਟ੍ਰੇਨ ਬੈਠੀ ਸੀ ਔਰ ਮੁੰਬਈ ਤੱਕ ਦੀਆਂ ਟਿਕਟਾਂ ਬੁੱਕ। ਜੀ ਗਿੱਲ ਸਾਹਿਬ ਭਲੱਥ ਹਲਕੇ ਦੇ ਵਿੱਚ ਇੱਕ ਮਹਿਲਾ ਸਰਪੰਚ ਦੇ ਘਰ ਵਾਲੇ ਨੂੰ ਗੋਲੀਆਂ ਮਾਰਤੀਆਂ ਕੀ ਗੱਲ ਹੋਈ ਹੈ ਇਹ ਤਲਵੰਡੀ ਪੁਰਦਲ ਪਿੰਡ ਹੈ। जी जी गिल साहब यह कुछ समा पहला भी गल है लगभग घंटा दो घंटे पहला भी गल आज भी और ताजी खबर हैगी बड़ी मंदभागी घटना जी वापरी हैगी कि जिला कपूरथला के भलत हल्के पिंड तलवंडी पुरदल की मौजूदा जी औरत सरपंच है वो पति का गोलियां मार के कतल करता और जिहड़ा कतल का मामला कोई पुरानी रंजिश दस्या जा रहा है और पिंड दे विच सड़क के उत्ते कहिंदे कुछ नौजवान गल्लां कर रहे थे थोड़ा रौला रप्पा पिया। रौला रप्पा सुन के सरपंच इंद्रजीत कौर का पति रणदीप सिंह 32 सालों की मुंडे की उम्र थी उत्थे आ गया और इन्नी देर नूं उहदे ताए साबका सरपंच जगिंदर सिंह का मुंडा ते होर नौजवान आ गए उत्थे तकरार वध गई जिस तों बाद उहदे ते जिहड़ा रिवालवर कढ के गोलियां चला दित्तियां गईआं। तीन गोलियां ने जिहड़ियां रणदीप सिंह दे लगियां जलंधर दे हॉस्पिटल दे विच उहदी मौत हो तो इह बड़ी मंदभागी घटना वापरी है और इहदे नौजवान दी जिहदी मौत होई है इक 4 साल ਦਾ ਬੱਚਾ ਇੱਕ 2 ਮਹੀਨਿਆਂ ਦੀ ਬੱਚੀ ਹੈ ਜਿਹੜੀ ਇਹਦੀ ਦੱਸੀ ਜਾਂਦੀ ਹੈਗੀ। ਸੋ ਇੱਕ ਬੰਨੇ ਪੰਜਾਬ ਸਾਡਾ ਇੰਨੀ ਸੋਹਣੀ ਐਜੂਟੇਸ਼ਨ ਲੜ ਰਿਹਾ ਕੇਂਦਰ ਹਕੂਮਤ ਨੂੰ ਗੋਡਿਆਂ ਭਰਨੇ ਕਰੀ ਬੈਠਾ ਦੁਨੀਆਂ ਭਰ ਚ ਚਰਚਾ ਲੇਕਿਨ ਦੂਜੇ ਬੰਨੇ ਭਰਾ ਮਾਰ ਜੰਗ ਵੀ ਹੈ ਜਿਹੜੀ ਕਿਤੇ ਨਾ ਕਿਤੇ ਅਜਿਹੀਆਂ ਖ਼ਬਰਾਂ ਸੁਣਨ ਨੂੰ ਮਿਲਦੀਆਂ ਨੇ। ਜੀ ਗਿੱਲ ਸਾਹਿਬ ਅੱਛਾ ਪੰਜਾਬ ਦਾ ਹੀ ਲੇਖਾ ਜੋਖਾ ਕਰ ਲਈਏ ਅਮਰਪਾਲ ਸਿੰਘ ਬੋਨੀ ਨੂੰ ਉਮੀਦਵਾਰ ਕਿੱਥੋਂ ਐਲਾਨਤਾ ਅਕਾਲੀ ਦਲ ਨੇ। ਜੀ ਜੀ ਗਿੱਲ ਸਾਹਿਬ ਇਹ ਵੀ ਅੱਜ ਘਟਨਾਕ੍ਰਮ ਵਾਪਰਿਆ ਕਿ ਸੁਖਬੀਰ ਬਾਦਲ ਬਿਮਾਰ ਹੋ ਗਏ ਸੀਗੇ ਔਰ ਬਿਮਾਰ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੁਣ ਪਹਿਲੀ ਵਾਰ ਜਿਹੜਾ ਅੱਜ ਬਾਹਰ ਨਿਕਲੇ ਔਰ ਬਾਹਰ ਨਿਕਲ ਤੋਂ ਬਾਅਦ ਪਹਿਲਾਂ ਗੁਰਦੁਆਰਾ ਸਾਹਿਬ ਨੂੰ ਸਮਰਪਿਤ ਹੋਏ ਉਸ ਤੋਂ ਬਾਅਦ ਰੈਲੀ ਆ ਜਿਹੜੀ ਉਹ ਕੀਤੀ ਗਈ ਅਜਨਾਲਾ ਦੇ ਵਿੱਚ। ਅਜਨਾਲਾ ਦੇ ਵਿੱਚ ਰੈਲੀ ਦੇ ਦੌਰਾਨ ਸੁਖਬੀਰ ਬਾਦਲ ਬਿਕਰਮਜੀਤ ਸਿੰਘ ਮਜੀਠੀਆ ਦੋਨੇ ਪਹੁੰਚੇ ਹੋਏ ਸੀਗੇ ਔਰ ਉੱਥੇ ਇਹਨਾਂ ਨੇ ਗੱਲਾਂ ਬਾਤਾਂ ਦੇ ਵਿੱਚ ਅਮਰਪਾਲ ਸਿੰਘ ਬੋਨੀ ਨੂੰ ਜਿਹੜਾ ਮਜ਼ਾਕ ਮਜ਼ਾਕ ਦੇ ਵਿੱਚ ਉਮੀਦਵਾਰ ਉਹ ਲਾਣਿਆ। ਉਮੀਦਵਾਰ ਲਾਣਨ ਦਾ ਢੰਗ ਦੇਖੋ ਗਿੱਲ ਸਾਹਿਬ ਤੁਸੀਂ ਕਿ
दो उम्मीदवार हुण तक इदू पहलां सुखबीर हुणां ने लाने ने, एक तां सुखबीर सिंह बादल ने अपने आप नूं उम्मीदवार लाणता, दूसरा जिहड़ा पिछले दिनां दे विच खेम करन दी सीट तों जिहड़ा ओवल ढोहा होरां नूं उम्मीदवार लाणिया, ते तीजा उम्मीदवार जिहड़ा वो लानण दा तरीका देखो कि बिक्रमजीत सिंह मजीठिया पहलां स्टेज तों बोल रहा, बिक्रमजीत मजीठिया स्टेज तो बोलता होया कहिंदा है कि जिहड़ा अमरपाल सिंह बोनी है इह साडा आपदा भरा गा, और 2022 दी इलैक्शन दे विच कहिंदा इहनूं एमएलए दी टिकट आ जिहड़ी ओह पक्की मिलनी मिलनी है, जे ना मिली कहिंदा इहने साथों खिच के लै लेनी है, और कहिंदा गल तां हुण इत्थों तक चलदी है वी एमएलए तां इहने बणी जाणा, इहनूं मंत्री बनाओ अपनी अगली सरकार च, कहिंदा जे मंत्री बनाउणे आ इहनूं तां इह चंगा ही होऊगा, नहीं इहने कांग्रेसी उमूरे लाई रखणे ने, इहनूं मंत्री बना देंगे। उस तों बाद सुखबीर बादल कहिंदे बोलिया, सुखबीर बादल कहिंदा वी इहदी टिकट तां कहिंदा ਕਿਹੜਾ ਰੋਕ ਸਕਦਾ ਇਹਨੂੰ, ਤਾਂ ਤੁਸੀਂ ਵੋਟਾਂ ਪਾਓ, ਇਹ ਤਾਂ ਐਮਐਲਏ ਬਣੇ ਹੀ ਲਓ। ਤੁਸੀਂ ਕਿਤੇ ਨਾ ਕਿਤੇ ਮੈਨੂੰ ਇਉਂ ਲੱਗਦਾ ਹੈਗਾ ਕਿ ਨਾ ਤਾਂ ਉਹਨੂੰ ਉਮੀਦਵਾਰ ਲਾਣਿਆ, ਗਿੱਲ ਸਾਹਿਬ ਗੱਲਾਂ ਬਾਤਾਂ ਦੇ ਵਿੱਚ ਉਹਨੂੰ ਉਮੀਦਵਾਰ ਲਾਣਤਾ, ਆਫੀਸ਼ੀਅਲੀ ਉਹਨੂੰ ਉਮੀਦਵਾਰ ਉਸ ਤਰੀਕੇ ਨਾਲ ਨਹੀਂ ਲਾਣਿਆ ਜਿਵੇਂ ਸੁਖਬੀਰ ਬਾਦਲ ਨੇ ਆਪਣੇ ਆਪ ਨੂੰ ਲਾਣਿਆ। ਕਿਤੇ ਨਾ ਕਿਤੇ ਇਹ ਜਿਹੜੇ ਟਕਸਾਲੀ ਅਕਾਲੀ ਆਗੂ ਨੇ ਉਹਨਾਂ ਵਾਲੇ ਪਾਸੇ ਨੂੰ ਥੰਨ ਲਾਉਣ ਦੀ ਤਿਆਰੀ ਜਿਹੜੀ ਇਹਨਾਂ ਦੀ ਲੱਗਦੀ ਆ, ਔਰ ਉਸ ਪਾਸੇ ਨੂੰ ਇਹਨਾਂ ਦੇ ਬੋਲ ਨੇ ਜਿਹੜੇ ਉਹ ਲੱਗਦੇ ਨੇ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗਿਆ ਕਿ ਉਧਰਲੇ ਪਾਸੇ ਨੂੰ ਵੀ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਆ ਜਿਹੜੀ ਚੱਲਦੀ ਆ, ਉਧਰ ਬਸਪਾ ਨਾਲ ਵੀ ਸ਼੍ਰੋਮਣੀ ਅਕਾਲੀ ਦਲ ਦੀ ਗੱਲਬਾਤ ਚੱਲ ਰਹੀ ਆ, ਸੋ ਐਤਕੀ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਦਾ ਅਲਾਇੰਸ ਟੁੱਟਿਆ, ਉਹਨੂੰ ਦੁਬਾਰੇ ਕਿਸੇ ਨਾ ਕਿਸੇ ਹੋਰ ਰਾਜਨੀਤਿਕ ਪਾਰਟੀ ਰਾਹੀਂ ਗੰਢਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਨ ਦੀ ਤਾਕ ਦੇ ਵਿੱਚ ਨਜ਼ਰ ਆ ਰਹੇ ਨੇ ਜੀ। ਅੱਛਾ ਨਵਕਿਰਨ, ਮੈਨੂੰ ਇਹ ਧੂੰਏ ਤੋਂ ਲੱਗਦਾ ਬਈ ਇਹ ਨਾ ਸੁਖਬੀਰ ਤੇ ਮਜੀਠੀਆ ਤਾਂ ਗੱਲਾਂ ਬਾਤਾਂ ਕਰਦੇ ਫਿਰਦੇ ਨੇ, ਵੱਡੇ ਬਾਦਲ ਸਾਹਿਬ ਕਿਤੇ ਨਾ ਕਿਤੇ ਕੁੰਡੀਆਂ ਮੇਲਣ ਲੱਗੇ ਨੇ ਮਾਝੇ ਦੇ ਵਿੱਚ, ਉਹਨਾਂ ਨੇ ਬੰਦੇ ਵਾਪਸ ਲਿਆਉਣੇ ਨੇ, ਇਹ ਬ੍ਰਹਮਪੁਰਾਉਣੀ ਅਤੇ ਸਾਰੇ ਜਿਹੜੇ ਕਹਿੰਦੇ ਸੁਖਬੀਰ ਆਹ ਕਰ ਲਵੇ ਮੇਰਾ, ਅਤੇ ਉਹਨਾਂ ਨੇ ਮੁੜ ਕੇ ਆਉਣਾ। ਇਹ ਜਿਹੜੀਆਂ ਗੱਲਾਂ ਚੱਲਦੀਆਂ ਨੇ ਨਾ, ਮੈਨੂੰ ਇਉਂ ਲੱਗਦਾ ਕਿ ਘਰ ਵਾਪਸੀ ਦੀਆਂ ਗੱਲਾਂ ਢੀਂਡਸੇ ਉਹਨਾਂ ਤੋਂ ਬਿਨਾਂ ਸਾਰਿਆਂ ਦੀਆਂ ਹੋ ਜਾਣੀਆਂ ਨੇ। ਕਿਤੇ ਕਿਤੇ ਲੱਗਦਾ ਤੁਹਾਨੂੰ ਬਈ ਬਾਲਾ ਸਰ ਬੈਠਾ ਵੱਡਾ ਬਾਦਲ ਕੁਝ ਨਾ ਕੁਝ ਬੁਣ ਰਿਹਾ? ਜੀ ਜੀ ਗੱਲ ਸਾਹਿਬ, ਇਹ ਗੱਲ ਆ ਜਿਹੜੀ ਉਹ ਲੱਗਦੀ ਹੈਗੀ ਕਿ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਸਿਆਸਤ ਦੇ ਵਿੱਚ ਹਮੇਸ਼ਾ ਧੋਬੀ ਪੱਟ ਕੇ ਮਾਰੇ। ਇੱਕ ਤਾਂ ਇਹ ਕਿ ਉਹਨਾਂ ਨੇ ਜਿਹੜਾ ਵੀ ਬੰਦਾ ਅਕਾਲੀ ਦਲ ਚੋਂ ਵੱਖ ਹੋਇਆ ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ, ਇਹ ਚਰਚਾ ਜਿਹੜੀ ਹੁਣ ਤੱਕ ਚੱਲਦੀ ਆਈ ਆ। ਸਾਡੇ ਤਾਂ ਅਸੀਂ ਇੱਥੇ ਬਹੁਤ ਨੇੜਿਓਂ ਦੇਖਿਆ ਸੁਰਜੀਤ ਸਿੰਘ ਬਰਨਾਲਾ ਦਾ ਪਰਿਵਾਰ ਮੁੱਖ ਮੰਤਰੀ ਬਣਿਆ ਕਿਸੇ ਸਮੇਂ ਸੁਰਜੀਤ ਸਿੰਘ ਬਰਨਾਲਾ, ਅੱਜ ਐਮਐਲਏ ਦੀ ਟਿਕਟ ਨੀ ਉਹਨਾਂ ਤੋਂ ਪਹਿਲਾਂ ਤਾਂ ਮਿਲਦੀ ਨੀ, ਜੇ ਮਿਲ ਜੇ ਉਹਨਾਂ ਦਾ ਪਰਿਵਾਰ ਜਿੱਤਣ ਦੀ ਹਾਲਤ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਔਰ ਟੌੜਾ ਸਾਹਿਬ ਦਾ ਦੇਖਿਆ, ਇਮਾਨਦਾਰ ਛਵੀ ਦੇ ਬੰਦੇ ਸੀਗੇ ਔਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ ਅਲੱਗ ਹੋਏ, ਲੇਕਿਨ ਵਾਪਸ ਉਹਨਾਂ ਨੂੰ ਮੁੜ ਨਾ ਪਿਆ। ਬਲਵੰਤ ਸਿੰਘ ਰਾਮੂਵਾਲੀਆ ਦੀ ਹਾਲਤ ਆਪਾਂ ਦੇਖੀ ਹੈ ਵੀ ਕਿਤੇ ਅੱਡ ਹੁੰਦਾ ਹੈ, ਕਿਤੇ ਵੱਖ ਹੁੰਦਾ ਹੈ, ਹੁਣ ਉੱਤਰ ਪ੍ਰਦੇਸ਼ ਦੇ ਵਿੱਚ ਗੇੜੀਆਂ ਕੱਢਦਾ ਫਿਰਦਾ, ਦੁਬਾਰੇ ਫੇਰ ਪੰਜਾਬ ਆਉਣ ਨੂੰ ਤਿਆਰ ਹੈ। ਤੇ ਮਤਲਬ ਮਨਪ੍ਰੀਤ ਬਾਦਲ ਨੇ ਅਲੱਗ ਹੋਏ ਲੇਕਿਨ ਉਹ ਵੀ ਕਾਮਯਾਬ ਨਹੀਂ ਹੋਇਆ, ਅਖੀਰ ਨੂੰ ਕਾਂਗਰਸ ਪਾਰਟੀ ਦੇ ਵਿੱਚ ਜਾਣਾ ਪਿਆ। ਸੋ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਬਾਰੇ ਦੇ ਵਿੱਚ ਇਹ ਬਹੁਤ ਕਿਹਾ ਜਾਂਦਾ ਹੈਗਾ ਕਿ ਉਹ ਜਿੰਨਾ ਚਿਰ ਘਾਗ ਸਿਆਸਤਦਾਨ ਨੇ ਔਰ ਜਿਹੜਾ ਵੀ ਬੰਦਾ ਉਹਨਾਂ ਤੋਂ ਅਲੱਗ ਹੋਇਆ ਉਹਨੂੰ ਕਾਮਯਾਬ ਉਹਨਾਂ ਨੇ ਨਹੀਂ ਹੋਣ ਦਿੱਤਾ, ਜਾਂ ਤਾਂ ਉਹਨੂੰ ਵਾਪਸ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਾ ਪਿਆ, ਜਾਂ ਫਿਰ ਉਹ ਜਿਹੜਾ ਕਿਸੇ ਹੋਰ ਰਾਜਨੀਤਿਕ ਪਾਰਟੀ ਦੇ ਵਿੱਚ ਚਲਾ ਗਿਆ। ਲੇਕਿਨ ਹੁਣ ਸਥਿਤੀ ਆ ਜਿਹੜੀ ਗੱਲ ਸਾਹਿਬ, ਬਾਦਲ ਸਾਹਿਬ ਦੇ ਹੱਥ 'ਚ ਕਿੰਨੀ ਕੁ ਹੈ, ਕਿਉਂਕਿ ਜਿਹੋ ਜਿਹਾ ਕਾਟੋ ਕਲੇਸ਼ ਆ ਜਿਹੜਾ ਉਹ ਖੇਮ ਕਰਨ ਤੇ ਪੱਟੀ ਵਾਲੀ ਸੀਟ ਤੇ ਦੇਖਣ ਨੂੰ ਮਿਲਿਆ ਪਿਛਲੇ ਦਿਨਾਂ ਦੇ ਵਿੱਚ, ਜਿਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਦੀ ਭੈਣ ਨੂੰ ਦੂਜੇ ਬੰਨੇ ਉਮੀਦਵਾਰ ਐਲਾਨਣ ਦੀ ਕੋਸ਼ਿਸ਼ ਹੋ ਰਹੀ ਹੈ, ਤਾਂ ਉਹਦੇ 'ਚੋਂ ਹੁਣ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਹੱਥ ਵੱਤ ਕਿੰਨਾ ਕੁ ਕੁਛ ਹੈ ਇਹ ਦੇਖਣਾ ਬੜਾ ਅਹਿਮ ਹੋਊ। ਅਦਰਵਾਈਜ਼ ਜੇ ਉਹਨਾਂ ਦੇ ਸਾਰਾ ਕੁਛ ਹੱਥ ਵੱਤ ਹੋਵੇ ਫਿਰ ਤਾਂ ਉਹ ਸਾਰਾ ਕੁਛ ਦੁਬਾਰੇ ਇਕੱਠਾ ਕਰਨ ਦੀ ਤਰਾਕ ਦੇ ਵਿੱਚ ਨਜ਼ਰ ਆਉਂਦੇ। ਜੀ ਨੰਦੀਗ੍ਰਾਮ ਦੇ ਵਿੱਚ ਕੀ ਹੋ ਗਿਆ ਜੀ, ਬੰਗਾਲ ਦੇ ਵਿੱਚ ਖੜਕਾ ਦੜਕਾ ਹੋਇਆ? ਜੀ ਜੀ ਗੱਲ ਸਾਹਿਬ, ਨੰਦੀਗ੍ਰਾਮ ਦੇਖੋ ਇਤਿਹਾਸ ਲਿਖਦਾ, ਨੰਦੀਗ੍ਰਾਮ ਉਹ ਇਲਾਕਾ ਗਾ ਜਿਸ ਇਲਾਕੇ ਨੇ ਹਮੇਸ਼ਾ ਤੋਂ ਇਤਿਹਾਸ ਲਿਖਿਆ, ਕਿਉਂਕਿ ਪੱਛਮੀ ਬੰਗਾਲ ਤੇ ਪੰਜਾਬ ਦੋਨਾਂ ਦੀ ਤਸਵੀਰ ਮਿਲਦੀ ਹੈ ਇੱਕ ਦੂਜੇ ਦੇ ਨਾਲ। ਇਹੀ ਕਾਰਨ ਸੀਗਾ 1947 ਦੀ ਜਦੋਂ ਵੰਡ ਹੋਈ ਹੈ ਤਾਂ ਕਿਹਾ ਜਾਂਦਾ ਭਾਰਤ ਵੰਡਿਆ ਗਿਆ, ਭਾਰਤ ਨੂੰ ਵੰਡਿਆ ਗਿਆ, ਵੰਡੇ ਤਾਂ ਬੰਗਾਲ ਤੇ ਪੰਜਾਬ ਗਏ ਹਕੀਕਤ। ਤੇ ਗੱਲ ਸਾਹਿਬ ਜਿਹੜਾ ਨੰਦੀਗ੍ਰਾਮ ਹੈ, ਨੰਦੀਗ੍ਰਾਮ ਉਹ ਇਲਾਕਾ ਗਾ ਜਿਹਨੇ 35 ਸਾਲ ਜਦੋਂ ਖੱਬੇ ਪੱਤੀ ਸੱਤਾ 'ਚ ਰਹੇ ਸੀ ਨਾ ਤਾਂ ਨੰਦੀਗ੍ਰਾਮ ਤੇ ਸੰਗੂਰ ਸੀ ਜਿੱਥੇ ਟਾਟਾ ਦੇ ਪ੍ਰੋਜੈਕਟ ਲੈ ਕੇ ਆਏ ਸੀ ਜਿਹਨਾਂ ਨੇ ਖੱਬੇ ਪੱਖੀਆਂ ਨੂੰ ਧੋਬੀ ਪਟਕਾ ਦਿੱਤਾ ਸੀ। ਔਰ ਨੰਦੀਗ੍ਰਾਮ ਤੇ ਸੰਗੂਰ ਉਹ ਇਲਾਕਾ ਸੀ ਜਿੱਥੋਂ ਜਿਹੜੀ ਮਮਤਾ ਬੈਨਰਜੀ ਆ
उन्हें सियासत की पौड़ी चढ़ी थी। तो इस बार ममता बैनर्जी जी चोन लड़ रही है नंदीग्राम से नहीं लड़ रही है, पिछली बार होर थां तो लड़ी थी, ऐसी नंदीग्राम तो लड़ रही। अच्छा जी। और नंदीग्राम यह तय करू के पश्चिम बंगाल से मुख्यमंत्री कौन बनूगा, क्योंकि जिहड़ा बंदा ममता बैनर्जी के खिलाफ चोन मैदान के उतरिया ममता बैनर्जी के सब तो नेड़े रहा हो पिछले 10 साल, और ममता बैनर्जी के खिलाफ भाजपा ने उसे जिहड़ा वो चोन मैदान के उतार दिता गा, जिस करके सीट आ जिहड़ी वो बकारी सीट बनी हुई है, बड़ी अहम सीट बनी हुई है। अज की होया कि उस सीट के उत्ते झड़पा हुई तृणमूल कांग्रेस के वर्करां ते भारतीय जनता पार्टी के वर्करां ते बहुत झड़पा हुई। ममता बैनर्जी मौके से पहुंची और ममता बैनर्जी ने मौके से पहुंच के उत्थे बेवक्त नजर आई गल साहब, मैनूं तां असल दे विच इह लग्गिया क्योंकि उत्थे वो फोन करदी आ राजपाल साहब नूं जिहड़े पश्चिम बंगाल दे ने हुण तक दी जिहड़ी मतलब भारत दा संविधान कहिंदा मुख्यमंत्री राजपाल साहब दे मुकाबले बहुत ज्यादा मजबूत हैसियत दे विच हुंदा है, लेकिन उत्थे ममता बैनर्जी फोन राजपाल साहब नूं करदी आ और कहिंदी आ कि कुछ भी हो सकता, वो ये भी कहिंदी आ बाहरों लोग बुलाए, वो ये भी कहिंदी आ पिछले दिनों दे विच कि उत्तर प्रदेश तो जिहड़ी मतलब फोर्सिज ने वो तैनात कीतियां होईयां ने जान बुझ के साडे किते ना किते मैनूं बेवस नजर आ रही है। जिस तरीके नाल कल आपां महबूबा मुफ्ती की गल कीती सी, वो भी साबका मुख्यमंत्री है, और उसे तरीके दे नाल ममता बैनर्जी अज मुख्यमंत्री तां है, पर जिस तरीके की भारतीय जनता पार्टी ने पछमी बंगाल जितण की ठाणी हुई है कि अज उधरों दूजे गेड़ दी अज चोणां हो रही सी, 30 विधानसभा हलकों के उत्ते अज पछमी बंगाल च चोण हुई है, और दूजे बन्ने नरेंद्र मोदी जी पछमी बंगाल च रैलियां कर रहे थे, तो चोन जाबते भी ममता बैनर्जी ने कहा कि यह धज्जियां उड़ रही ने जिस तरीके बंगलादेश गए ने यह, और जिस तरीके भारतीय जनता पार्टी पश्चिम बंगाल के विचर रही है, वो लगता गा कि वह वोटा ने जिहड़ियां वह किसी भी हालत के जितनिया चाहते हैं जी। अखीर दे विच ये दस्यो कि अपना जिहड़ा एक खबर रह गई मेरे याद, एक मिनट जी मैं हाँ हाँ म्यांमार दी, म्यांमार दे हालात ने जड़े उन्हां दा भारत ते की असर पै रहा जी जी गल साहब देखो लेख जाणगे नाले बगजा वर्मा नूं और ये जिहड़ा गल साहब म्यांमार दी हालत है, म्यांमार दी हालत यह हैगी कि उत्थे फौजी हुकूमत दे वल्लों जिहड़ा वह लगातार अत्याचार किया जा रहा है, जमहूरियत संदां दे उत्ते उत्ते जिहड़ा लगातार संकट खड़ा होया होया, हुण उहदा भारत च असर देखण नूं मिल रहा गा कि जान बचाउण दे लई जिहड़े म्यांमार दे लोक ने वह मणिपुर च दाखल होण दे लई तैयार रहिंदे ने, हुण बणदा तां इत्थे इह है गल साहब कि जिहड़े रिफ्यूजी ने उहनां नूं सांभिया जावे उहनां नूं, क्योंकि आपां जिस कम्यूनिटी दे विचों आउणे आ अपने तो मतलब यह हुंदा गा कि जिहड़े भी रिफ्यूजी आ गए उन्हां दे लई दारू का इंतजाम किया जाए, यानी कि दवाई का इंतजाम किया जाए, उन्हां दे लई रोटी का, उन्हां दे रहण का, खाण पीण का प्रबंध किया जाए। यह सिर्फ अपनी कम्यूनिटी के विच नहीं है, पिछले समय के विच जो सीरिया के विच वापरिया और सीरिया के विच जो होया वो यूरोप के विच भी लोग है, साडे कनेडा के विच बहुत लोगों को पनाह दित्ती कनेडा ने, कनेडा च हालांकि इस गल नूं लैके बहुत सारियां चर्चावां दा बाजार भी गर्म रहा कि जिथे जिथे भी दुनिया के संकट खड़ा हुंदा कनेडा च लोग पनाह जिहड़ी उह लैंदे आ, तां हुण जदों भारत के गवांढी मुल्क म्यांमार दे विच इस तरीके दे नाल फौजी पलटा होया, इस तरीके दे नाल उत्थे जमहूरीयत आ जिहड़ी उह कुचली जा रही आ, तां उह लोक जदों मणिपुर दे विच आउण दी तैयारी करदे ने तां उस वक्त मणिपुर सरकार गिल साहब इक 26 मार्च नूं हुक्म जारी करदी आ, और हुक्म तुसी देखो की करदी आ, उह कहिंदी आ मणिपुर दी सरकार के जिहड़ियां भी सरकारी संस्थावां ने, गैर सरकारी संस्थावां ने, सिविल सोसाइटियां ने, वह पनाहगीरां नूं मदद नहीं करनगियां, कि रोक लाई जांदी आ, निर्देश दिते गए कि भोजन ते रहायश दा कोई इंतजाम ना कीता जावे, केवल जिहड़े गंभीर जख्मी ने उहनां नूं मैडिकल सहूलत दा जिहड़ा सिर्फ प्रबंध आ जिहड़ा वह किया जाए, अदरवाइज अजिहा कोई हालत नहीं होनी चाहिए। आधार कार्ड बन रहे थे मणिपुर के बंद कर, और यह हुक्म आ जिहड़ा वह 26 मार्च में जारी होया, और तुसीं यह देखो कि जिस दिन 26 मार्च में हुक्म जारी होंदा है लोगों नूं इधर नहीं एंटर कर दिता जाता, उसे दिन 114 लोगों की जान गई है म्यांमार के, और जे वह शायद असीं उन्हां नूं इधर एक्सैप्ट कर लेंदे, असीं उन्हां नूं अभी बुक्कल च लै लेंदे,
तो शायद वह लोगों की जान बचाई जा सकती थी। इस जिहड़ा हुक्म दिते गए 26 मार्च उहदा दुनिया भर च विरोध शुरू होया। 29 मार्च नूं भावें ऑफिशियली ये हुक्म आ जिहड़े उह वापस लैण दी गल सामने आई, लेकिन हकीकत दे विच जिहड़ी सरहद दे उत्ते सुरक्षा बलों का इंतजाम इन्ना गा कि म्यांमार वाले लोगों का भारत दे विच पनाह लैण दे लई दाखल होना नामुमकिन हो गया और इत्थे दाखल होना उहनां दा जिहड़ा उह नहीं हो सकदे। सो इह गल साहब जो हालात बने हुए ने उह हालात इह दस रहे ने कि भारत दे विच जिहड़ी दुनिया की सब तो वड्डी जमहूरीयत कही जांदी आ, जिहड़ा दुनिया का सब तो वड्डा लोकतंत्र कहा जांदा, उहदे गवांढी मुल्क दे विच इस तरीके दे नाल लोगों को कुचलिया जा रहा, कतल किया जा रहा है, तो जे वो लोग छाल मार के साडे कणी आना चाहते थे तो असी उन्हों का राह बंद करता। असी तो जिहड़े सीरिया के लोग वड्डी गिणती च रिफ्यूजी बन समय यूरोप के मुल्कों के गए उन्होंने सांभे कि असी नहीं सांभ सकते सी, और प्रधानमंत्री जी बंगलादेश की 50वीं वरेगंढ के उत्ते गए बोले, उत्थे हालांकि उत्थे 12 लोगों की मौत हुई है, बहुते मीडिया घराणियां ने इस गल नूं जिहड़ा उह दब लिया, पर असी जानते हैं कि बंगलादेश बन समय पाकिस्तानी फौज के 7 लगभग 1 करोड़ बंगलादेशी भारत च दाखिल हुए थे और उदो उन्होंने राहत दी गई, तो सानू हुण फिर इतिहास है जिहड़ा दिखाउण की लोड़। जी धन्यवाद बहुत बहुत, तो कल की छुट्टी है, हुण सोमवार नूं अपनी गलबात होएगी, लौंग वीकेंड है तो सोमवार की भी छुट्टी, पर सोमवार नूं आपां प्रोग्राम करांगे, कल नूं जिहड़ी छुट्टी है सो सोमवार गलबात होएगी। धन्यवाद, शुक्रिया गिल साहब तुहाडा ते सारे श्रोतियां दा। पंजाब दीआं खबरां जिहड़ियां सुना के गया नवकिरण सिंह पत्ती, उहदे ते तुसीं कोई कमेंट करना होवे 604-204-0600। डे टू डे होलसेल कैश एंड कैरी प्रोग्राम दे स्पोंसर ने 7843-128 स्ट्रीट 604-503-8787। तुसीं घर शुरू करना है, समान जिहड़ा सारा ही, एक तां ग्रोसरी, उस तों बाद भांडा टींडा ते रसोई दा सारा जिहड़ा वरतों वाला समान है वह इत्थों लै सकते हो। गुरु जी ग्रोसर जलंधर वाले 604-503-8787-7843-128 डे टू डे होलसेल .ca ते तुसीं होर जानकारी वीकली स्पेशल भी लै सकते हो, पता कर सकते हो कि की इस बार लग्या। सरा गुरबल सिंह जी तुसीं एयर ते हो। अपने किसान आगुआ ने स्टेज ते बोलन दा भी टाइम दिता, शायद मैं लगता डिसीजन मेकिंग भी लैण दा शायद ऐलान हो जाए या हो गया होगा। इहदे ते मैं ये कहना चाहुंदा कि लखे सिधाणे वर्गे जिहड़े वॉलंटियर्स ने उन्हां दा तां बनदा जी बिलकुल है ना, उन्होंने पिछले 4-5 साल तो जो देखा जाए बहुत काम किया ਪੰਜਾਬ ਦੇ ਵਿੱਚ ਪੰਜਾਬੀ ਲਈ ਸਾਈਨ ਬੋਰਡ ਤੋਂ ਲੈ ਕੇ, ਪਰ ਮੈਂ ਮੇਰਾ ਨਿੱਜੀ ਵਿਚਾਰ ਹੈ ਕਿ ਦੀਪ ਸਿੱਧੂ ਬਾਰੇ ਚਲੋ ਅਰੈਸਟ ਨਹੀਂ ਹੋਣਾ ਕਰਨਾ ਚਾਹੀਦਾ ਕਿਸੇ ਨੂੰ ਵੀ, ਜੇ ਦੀਪ ਸਿੱਧੂ ਨੂੰ ਅੱਜ ਅਰੈਸਟ ਕਰਿਆ ਤਾਂ ਕੱਲ ਨੂੰ ਸਰਕਾਰਾਂ ਸਾਡੇ ਆਮ ਨੌਜਵਾਨਾਂ ਤੱਕ ਪਹੁੰਚਣਗੀਆਂ, ਅਰੈਸਟ ਨਹੀਂ ਹੋਣਾ ਚਾਹੀਦਾ ਜੀ, ਛੇਤੀ ਬਹਾਲ ਹੋਣਾ ਚਾਹੀਦਾ, ਪਰ ਦੀਪ ਸਿੱਧੂ ਨੂੰ ਕਿਤੇ ਵੀ ਜਗ੍ਹਾ ਨਹੀਂ ਮਿਲਣੀ ਚਾਹੀਦੀ ਕਿਸਾਨ ਅੰਦੋਲਨ ਦੇ ਵਿੱਚ। ਉਹਦੇ ਮੇਰੇ ਹਿਸਾਬ ਨਾਲ ਕਾਰਨ ਇਹ ਆ ਕਿ ਨਾ ਤਾਂ ਜੀ ਉਹ ਪੰਜਾਬ ਦਾ ਵਸ਼ਿੰਦਾ, ਪਹਿਲੀ ਗੱਲ ਤਾਂ ਨਾਗਪੁਰ ਦਾ ਰੈਜ਼ੀਡੈਂਟ ਆ ਉਹ ਬੰਦਾ, ਦੂਸਰੀ ਗੱਲ ਉਹ ਕਿਸਾਨ ਨਹੀਂ ਹੈਗਾ ਜੀ, ਤੀਸਰੀ ਗੱਲ ਜਿੰਨੀ ਵੀ ਉਹਨੇ ਭੂਮਿਕਾ ਨਿਭਾਈ ਆ ਬੜਾ ਹੀ ਹਿਪੋਕ੍ਰੇਟ ਰੋਲ ਰਿਹਾ ਜੀ ਉਹਦਾ, ਪਤਾ ਨੀ ਮੈਨੂੰ ਸਮਝ ਨੀ ਲੱਗਦੀ ਕਿ ਸਾਡੇ ਜਿਹੜੇ ਸਿੱਖ ਆਗੂ ਵੀ ਨੇ ਉਹ ਕਿਉਂ ਉਹਨੂੰ ਐਜ਼ ਅ ਹੀਰੋ ਪ੍ਰੈਜ਼ੈਂਟ ਕਰਦੇ ਨੇ। ਤੇ ਛੋਟਾ ਮੂੰਹ ਵੱਡੀ ਗੱਲ ਹੋ ਗਈ ਜੀ, ਬਹੁਤੇ ਜਿਹੜੇ ਸਿੱਖ ਆਗੂ ਨੂੰ ਹੀਰੋ ਬਣਾ ਰਹੇ ਨੇ ਉਹ ਨੇ ਜਿਹੜੇ 1991 ਦੀ ਇਲੈਕਸ਼ਨ ਦੇ ਵਿੱਚ ਬਾਈਕਾਟ ਕਰਾਉਣ ਦੇ ਵਿੱਚ ਗਰਾਊਂਡ ਰਿਐਲਿਟੀ ਦੇ ਕੰਮ ਕਰਦੇ ਸੀਗੇ, ਤੇ ਮੇਰਾ ਇੰਨਾ ਕੀ ਨਿੱਜੀ ਵਿਚਾਰ ਹੈ ਜੀ ਕਿ ਦੀਪ ਸਿੱਧੂ ਨੂੰ ਨਾ ਹੀ ਹਾਈਲਾਈਟ ਕਰਨਾ ਚਾਹੀਦਾ ਨਾ ਹੀ ਹੀਰੋ ਬਣਾਉਣਾ ਚਾਹੀਦਾ, ਬਹੁਤ ਸ਼ੱਕੀ ਕਿਰਦਾਰ ਦਾ ਬੰਦਾ ਜੀ। ਧੰਨਵਾਦ। ਧੰਨਵਾਦ ਜੀ ਗੁਰਬਲ, ਬਿਲਕੁਲ ਜੀ ਤੁਹਾਡੇ ਵਿਚਾਰ ਨੇ ਆਪਣੇ ਤੌਰ 'ਤੇ, ਕਿਉਂਕਿ ਇਹ ਗੱਲ ਅਕਸਰ ਉਹਦੇ ਬਾਰੇ ਕਹੀ ਜਾਂਦੀ ਹੈ ਕਿ ਉਹ ਜਲਦੀ ਆਇਆ, 2-3 ਮਹੀਨੇ 4 ਵੀਡੀਓ ਉਹਨੇ ਕੀਤੀਆਂ, ਦਿਓਲ ਪਰਿਵਾਰ ਦੇ ਨਾਲ ਗੱਲ ਹੈ, ਪਰ ਅਜਿਹਾ ਵੀ ਉਹਨੇ ਕੁਝ ਨਹੀਂ ਕੀਤਾ ਜਿਹਦੇ ਵਿੱਚ ਉਹ ਉਹਨੂੰ ਦੋਸ਼ੀ ਕੋਈ ਗਰਦਾਨਿਆ ਜਾਵੇ। ਉੱਥੇ ਰਾਜਨੀਤੀ ਦੇ ਖੇਤਰ ਦੇ ਵਿੱਚ ਕੌਣ ਕਿਹਦੇ ਨਾਲ ਜੁੜਿਆ ਹੋਇਆ, ਕੌਣ ਕਿਹੜੇ ਪਾਸੇ ਨੂੰ ਗੁਦਾਰੀ ਕਰ ਰਿਹਾ, ਇਹ ਤਾਂ ਸਮੇਂ ਬਾਅਦ ਇਹ ਪਤਾ ਲੱਗਿਆ ਲੱਗੂਗਾ। ਪਰ ਕੁਝ ਵੀ ਉਹਨੇ ਕੀਤਾ, ਬਹੁਤ ਵੱਡਾ ਇੱਕ ਵਰਗ ਹੈ ਜਿਹੜਾ ਪਸੰਦ ਵੀ ਉਹਨੂੰ ਕਰਦਾ ਹੈ। ਸ੍ਰੀ ਕੁਲਵੀਰ ਸਿੰਘ ਲੇਹਲ ਜੀ। ਹਾਂਜੀ ਸਤਿ ਸ਼੍ਰੀ ਅਕਾਲ ਸਾਹਿਬ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਜਿਵੇਂ ਛੋਟੇ ਵੀਰ ਪਿਛਲੀ ਗੱਲ ਕਹਿ ਗਏ ਆ ਵੀ ਆਪਾਂ ਉਹਦਾ ਉਹਨੂੰ ਨਹੀਂ ਹੋਣਾ ਚਾਹੀਦਾ, ਪਰ ਇਹ ਪਤਾ ਨਹੀਂ ਹੁੰਦਾ
ਜਿਹੜਾ ਜ਼ਿਆਦਾ ਸਮਾਂ ਕਰਨ ਵਾਲਾ ਪਿੱਛੇ ਰਹਿ ਜਾਂਦਾ ਜਾਂ ਥੋੜਾ ਸਮਾਂ ਕੰਮ ਕਰਨ ਵਾਲਾ ਕਈ ਵਾਰੀ ਅੱਗੇ ਲੰਘ ਜਾਂਦਾ ਹੁੰਦਾ ਨਾ। ਇਹ ਜ਼ਰੂਰੀ ਨਹੀਂ ਹੈਗਾ ਵੀ ਜੇ ਮੈਂ 40 ਸਾਲ ਦੀ ਮੇਰੀ ਕੋਈ ਮਿਹਨਤ ਹੈ, ਮੇਰੀ 40 ਸਾਲ ਦੀ ਮਿਹਨਤ ਦੇ ਵਿੱਚ ਕੋਈ ਰੰਗ ਨਹੀਂ ਆਇਆ। ਜਿਹੜਾ ਅੱਜ ਮੁੰਡਾ ਉੱਠ ਕੇ ਜੇ ਆਪਾਂ ਅੱਜ ਕਹੀਏ ਜੇ ਯੰਗ ਮੁੰਡੇ ਪੜ੍ਹੇ ਲਿਖੇ ਆ ਵੀ ਅੱਜ ਸਟੂਡੈਂਟ ਆਏ ਆ ਉਹ ਅੱਜ ਕੰਮ ਨਹੀਂ ਕਰ ਸਕਦੇ, ਇਸੇ ਤਰੀਕੇ ਨਾਲ ਉੱਥੇ ਆ ਜਿਹੜਾ ਕੋਈ ਨਵਾਂ ਬੰਦਾ ਉੱਠਦਾ ਆ ਉਹਦੀ ਵੀ ਗੱਲ ਸੁਣ ਲੈਣੀ ਚਾਹੀਦੀ ਆ। ਉਹਦੇ ਕੋਈ ਜਿਹੜਾ ਆਪਾਂ ਕਹਿੰਦੇ ਕੰਧ ਤੋਂ ਵੀ ਅਕਲ ਲੈਣੀ ਲੈ ਲੈਣੀ ਚਾਹੀਦੀ। ਜੇ ਆਪਾਂ 40 ਸਾਲ ਵਾਲੀ ਅਕਲ ਵਰਤੀ ਜਾਂਦੇ ਤਾਂ ਹੁਣ ਨਵੀਂ ਐਡਵਾਂਸ ਤੋਂ ਵੀ ਅਕਲ ਨੂੰ ਵੀ ਵਰਤਣਾ ਚਾਹੀਦਾ। ਇਹ ਚੀਜ਼ਾਂ ਨਾਲ ਨਾਲ ਚੱਲਣੀਆਂ। ਜਿੰਨਾ ਵੀ ਆਪਾਂ ਇਹ ਨੌਜਵਾਨ ਵਰਗ ਆ ਹੁਣ ਇਹਨਾਂ ਦੇ ਵਿੱਚੋਂ ਵੀ ਕੋਈ ਜੇ ਮੰਨ ਲਓ ਵੀ ਇਹਨਾਂ ਨੇ ਨਹੀਂ ਕਿਸੇ ਨੇ ਕੋਈ ਭੂਮਿਕਾ ਨਿਭਾਈ, ਹੁਣ ਉੱਠ ਕੇ ਕੋਈ ਚੰਗੀ ਭੂਮਿਕਾ ਨਿਭਾ ਸਕਦਾ ਤੇ ਫਿਰ ਉਹਨੂੰ ਬਾਹਰ ਰਹਿਣਾ ਚਾਹੀਦਾ ਆ? ਏਦਾਂ ਨੀ ਹੋਣਾ ਚਾਹੀਦਾ। ਜੇ ਕੋਈ ਚੰਗੀ ਗੱਲ ਚੰਗਾ ਕਦਮ ਪੁੱਟਦਾ ਉਹਨੂੰ ਵੀ ਨਾਲ ਲੈ ਕੇ ਚੱਲਣਾ ਚਾਹੀਦਾ। ਇਹ ਨੀ ਹੋਣਾ ਵੀ ਮੈਂ ਜਿੱਦਾਂ ਇਹੀ ਸਾਡੇ ਵਿੱਚ ਊਣਤਾ ਹੀ ਰਹਿ ਗਈ ਆ ਵੀ ਮੈਂ ਲੀਡਰ ਬਣ ਗਿਆ ਮੇਰੇ ਤੋਂ ਅੱਗੇ ਨਾ ਕੋਈ ਲੰਘ ਜਾਵੇ। ਇੱਥੇ ਅਸੀਂ ਮਾਰ ਖਾਂਦੇ ਆ ਕੇ ਅਸੀਂ ਪਿੱਛੇ ਨਹੀਂ ਹੋ ਸਕਦੇ, ਅਸੀਂ ਅੱਗੇ ਨੂੰ ਜਾਣਾ ਵੀ ਮੇਰੀ ਗੱਲ ਮੰਨੀ ਜਾਵੇ ਜਿਹੜੀ ਮੈਂ ਕਰਦਾ। ਹੁਣ ਆਪਣੇ ਜਿਹੜੇ 40 ਸਾਲ ਵਾਲੇ ਜਿਹੜੇ ਆਗੂ ਸੀ ਉਹਨਾਂ ਦੀਆਂ ਕਿੰਨੀਆਂ ਕੁ ਪ੍ਰਾਪਤੀਆਂ ਹੋਈਆਂ ਆਪਣੀਆਂ ਪਹਿਲੀਆਂ, ਕਦੀ ਵੀ ਕੋਈ ਨਾ ਹੱਕ ਲੈ ਕੇ ਦਿੱਤਾ ਪੰਜਾਬ ਦੇ ਕਿਸਾਨਾਂ ਨੂੰ? ਕੋਈ ਨੀ ਲਿਆ ਇਹਨਾਂ ਨੇ ਅੱਗੇ 40 ਸਾਲ ਦੇ ਵਿੱਚ ਜਦੋਂ ਕੋਈ ਧਰਨਾ ਲਾਉਂਦੇ ਸੀ ਉਹ ਥੋੜਾ ਜਿਹਾ ਫਲੋਪ ਕਰਕੇ ਦਾ ਫਲੋਪ ਕਰਕੇ ਘਰ ਹੀ ਵੜ ਜਾਂਦੇ ਸੀਗੇ ਲੋਕ ਫਿਰ ਉੱਥੇ ਦੇ ਉੱਥੇ ਹੀ। ਜੇ ਉਹ ਚੀਜ਼ਾਂ 40 ਸਾਲ ਦੀਆਂ ਸਾਡੀਆਂ ਨੈਗੇਟਿਵੀਆਂ ਜਿਹੜੀਆਂ ਪੋਜ਼ਿਟਿਵ ਚ ਹੋਈਆਂ ਹੁੰਦੀਆਂ ਤਾਂ ਅੱਜ ਸਾਨੂੰ ਆਹ ਧਿਆਨ ਨਾ ਦੇਖਣੇ ਪੈਂਦੇ ਹਨਾ, ਜਿਹੜੇ ਅੱਜ ਸੜਕਾਂ ਤੇ ਬੈਠੇ ਆ। ਅੱਜ ਸਾਨੂੰ ਇਹ ਇੰਨਾ ਥਮਾ ਨਾ ਇੱਥੇ ਲੱਗਦਾ ਜੇ ਸਾਡੇ ਆਗੂ ਪਹਿਲਾਂ ਆਪਣੇ ਚੰਗਾ ਕਿਰਦਾਰ ਨਿਭਾਉਂਦੇ ਹੁੰਦੇ। ਸਾਡੇ ਆਗੂਆਂ ਨੇ ਸਾਨੂੰ ਮਾਰਿਆ, ਜਦੋਂ ਮਾਰਿਆ ਹੋਰ ਨੀ ਕਿਸੇ ਨੇ ਵੀ ਮਾਰਿਆ। ਸਾਡੇ ਆਗੂ ਹੀ ਜਦੋਂ ਵਿਕ ਜਾਂਦੇ ਤਾਂ ਜਾਂ ਕੋਈ ਆਪਣਾ ਅੰਦਲਾ ਭੇਜ ਦਿੰਦੇ ਤਾਂ ਉੱਥੇ ਜਾ ਕੇ ਸਾਨੂੰ ਮਾਰ ਪੈਂਦੀ ਆ। ਹਮੇਸ਼ਾ ਹੀ ਸਾਨੂੰ ਆਗੂਆਂ ਨੂੰ ਚਲੋ ਚੰਡ ਕੇ ਰੱਖਣਾ ਚਾਹੀਦਾ, ਮਗਰ ਡੰਡਾ ਹੀ ਚਾਹੀਦਾ। ਆਗੂਆਂ ਦੇ ਫੇਸ ਸੂਦ ਰਹਿੰਦੇ, ਜੇ ਇਹਨਾਂ ਨੂੰ ਖੁੱਲੇ ਛੱਡ ਦੋ ਫਿਰ ਆਪਣੀਆਂ ਮਰਜ਼ੀਆਂ ਆਮ ਮੁਹਾਰੇ ਹੋ ਜਾਂਦੇ ਆ। ਧੰਨਵਾਦ ਜੀ, ਧੰਨਵਾਦ। ਸਵਾਗ ਕੁਲਵੰਤ ਸਿੰਘ ਥਿੰਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਭਾਜੀ। ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ, ਪਹਿਲੀ ਗੱਲ ਜਿਹੜਾ ਸਮਝੌਤਾ ਹੋਇਆ ਵਾ ਇਹ ਇੱਕ ਦਿਲੀ ਸਮਝੌਤਾ ਜੀ? ਅੱਛਾ ਜੀ, ਉਹ ਕਿੱਦਾਂ ਜੀ? ਵੇਖੋ ਜੀ, ਜਾਂ ਤੇ ਦੱਸੋ ਲੱਖੇ ਜੀ ਉਹਨਾਂ ਕਿਹੜੀ ਗੱਲ ਮੰਨੀ ਆ ਜਿਹੜਾ ਉਹਨਾਂ ਕਹਿ ਲੱਖਾ ਗਦਾਰ, ਉੱਤੇ ਉਹਨਾਂ ਮਾਫ਼ੀ ਮੰਗੀ ਆ? ਕੋਈ ਮਾਫ਼ੀ ਨੀ ਮੰਗੀ, ਮਤਲਬ ਕਿ ਲੱਖਾ ਜਾਂ ਤੇ ਆਪਣੀ ਗ੍ਰਿਫਤਾਰੀ ਤੋਂ ਡਰਦਾ ਜਿਹੜਾ ਵਾ ਉਹਨਾਂ ਨਾਲ ਸਮਝੌਤਾ ਕਰ ਗਿਆ, ਨਾਲੇ 9 ਮੀਟਿੰਗਾਂ 10-11 ਦੇ ਸਰਕਾਰ ਨਾਲ ਹੋਈਆਂ, 9 ਮੀਟਿੰਗਾਂ ਇਹਨਾਂ ਨਾਲ ਹੋ ਗਈਆਂ ਕਿਸਾਨ ਲੀਡਰਾਂ ਨਾਲ ਵੀ ਲੱਖੇ ਨੂੰ ਨਾਲ ਲੈਣ ਲਈ। ਦੂਜੀ ਗੱਲ ਹੈ ਜਿਹੜਾ ਅਸੀਂ ਵਿਰੋਧ ਕਰਦੇ ਹਾਂ ਦੀਪ ਸਿੱਧੂ ਦਾ, ਇਹ ਵੱਧ ਅਧਿਕਾਰਾਂ ਦੀ ਗੱਲ ਕਰਦਾ, ਠੀਕ ਹੈ ਜੀ? ਜੇ ਇੱਥੇ ਕੈਨੇਡਾ ਚ ਕੀ ਆ ਫੈਡਰਲ ਢਾਂਚਾ ਵਾ, ਫਿਰ ਜਿਹਨਾਂ ਨੂੰ ਇਹ ਫੈਡਰਲ ਢਾਂਚੇ ਤੋਂ ਹੈਗੀ ਆ ਸਾਨੂੰ ਕੈਨੇਡਾ ਛੱਡ ਕੇ ਫਿਰ ਵਾਪਸ ਚਲ ਜਾਣਾ ਚਾਹੀਦਾ? ਇਹ ਤਾਂ ਬਹੁਤ ਗਲਤ ਗੱਲ ਆ ਜੀ, ਵੀ ਜਿਹੜੇ ਵੱਧ ਅਧਿਕਾਰਾਂ ਦੀ ਗੱਲ ਆ ਜਿਹੜੀ, ਕੀ ਇਹਨਾਂ ਕਿਹਨੂੰ ਨੁਕਸਾਨ ਹੋਜੂਗਾ? ਵੱਧ ਅਧਿਕਾਰ ਪੰਜਾਬ ਨੂੰ ਮਿਲ ਗਏ, ਕੀ ਇਕੱਲੇ ਸਿੱਖਾਂ ਨੂੰ ਮਿਲਣੇ ਨੇ? ਜਿਹੜੇ ਉੱਥੇ ਮੁਸਲਮਾਨ ਰਹਿੰਦੇ ਨੇ, ਹਿੰਦੂ ਰਹਿੰਦੇ ਨੇ, ਸਭ ਦਾ ਬਰਾਬਰ ਹੋਣਾ ਵਾ? ਇਹ ਗੱਲ ਆ, ਮੰਨ ਲਓ ਜੇ ਵੱਧ ਅਧਿਕਾਰ ਮਿਲ ਗਏ ਸਾਡੇ ਪੰਜਾਬ ਕੋ ਹੁੰਦੇ ਤੇ ਅੱਜ ਅਸੀਂ ਸੈਂਟਰ ਨੂੰ ਚੈਲੰਜ ਕਰ ਸਕਦੇ ਹਾਂ ਵੀ ਨਹੀਂ ਜੀ ਇਹ ਜਿਹੜਾ ਵਾ ਕਾਨੂੰਨ ਜਿਹੜੇ ਸਾਡੇ ਕਿਸਾਨਾਂ ਲਈ ਮਾਰੂ ਨੇ ਤੇ ਸਾਨੂੰ ਮਨਜ਼ੂਰ ਨਹੀਂ ਗੇ। ਤੇ ਠੀਕ ਆ, ਜੇ ਦੀਪ ਸਿੱਧੂ ਕਿਸੇ ਨੂੰ ਗਦਾਰ ਕਿਉਂ ਲੱਗਦਾ ਵੀ ਉਹ ਸੰਨੀ ਦਿਓਲ ਨਾਲ ਫੋਟੋਆਂ ਨੇ ਤੇ ਫਿਰ ਇੱਕ ਪਾਸਾ ਨੀ ਕਰਨਾ ਚਾਹੀਦਾ, ਰਾਜੇਵਾਲ ਨੂੰ ਵੀ ਗਦਾਰ ਕਹੋ, ਉਹਦੀਆਂ ਵੀ ਬਾਦਲਾਂ ਨਾਲ ਫੋਟੋਆਂ ਲੈਂਦੇ, ਬਾਦਲਾਂ ਦਾ ਪਤਾ ਨੀ ਉਹਨਾਂ ਪੰਜਾਬ ਨਾਲ ਵੀ ਗਦਾਰੀ ਕੀਤੀ, ਸਿੱਖ ਕੌਮ ਨਾਲ ਵੀ ਗਦਾਰੀ ਕੀਤੀ। ਧੰਨਵਾਦ ਜੀ ਥਿੰਦ ਸਾਹਿਬ। ਸੋ ਪਲਿੰਦਰ ਪਾਲ ਸਿੰਘ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ। ਲੱਖੇ ਸਿਧਾਣੇ ਦੇ ਵਿੱਚ ਪਾਵਰ ਹੀ ਹੁਣ ਇੰਨੀ ਹੋ ਗਈ ਜੀ ਕਿ ਜਿਹੜੇ 2-3 ਨਹੀਂ ਸਮਝੌਤੇ ਚ ਸੀਗੇ ਉਹਨਾਂ ਦਾ ਕੋਈ ਬਾਹਲਾ ਹੁਣ ਰਿਹਾ ਨੀ ਆਧਾਰ ਵੀ ਅਸੀਂ ਉਹਨੂੰ ਮਾਫ਼ੀ ਮੰਗੋ ਜਾਂ ਫੇਰ ਆਓ ਐਵੇਂ। ਉਹ ਲੱਖੇ ਦੀ ਪਾਵਰ ਹੀ ਆਲਰੇਡੀ ਬਹੁਤ ਹੋ ਚੁੱਕੀ ਸੀ, ਜਿਹੜਾ ਉਹਨਾਂ ਨੂੰ ਲੈਣਾ ਹੀ ਪੈਣਾ ਸੀ ਜਥੇਬੰਦੀਆਂ ਨੂੰ, ਉਹ ਸਿਰਫ ਇੱਕ ਬਣਾਇਆ ਗਿਆ ਵੀ ਮੀਟਿੰਗਾਂ ਚੱਲ ਰਹੀਆਂ ਸਾਰਾ, ਕਿਉਂਕਿ ਯੂਥ ਬਹੁਤ ਆ ਜੀ। ਦੀਪ ਸਿੱਧੂ ਬਾਰੇ ਮੈਂ ਅੱਗੇ ਵੀ ਕਿਹਾ ਮੈਂ ਕਦੇ ਉਹਦੇ ਹੱਕ ਜਾਂ ਖਿਲਾਫ ਨੀ, ਮੈਂ ਕਹਿੰਦਾ ਵੀ ਥੋੜਾ ਜਿਹਾ ਸਾਇਲੈਂਟ ਰਹਿਣਾ ਚਾਹੀਦਾ, ਜਿਹੜੀ ਮੈਂ ਹੁਣ ਲੇਟੈਸਟ ਆਪਦੇ ਆਪ ਨੂੰ ਸੋਚ ਰਿਹਾ ਉਹਦੇ ਬਾਰੇ, ਕਿਉਂਕਿ ਮੈਂ ਯਾਦ ਕਰੇ ਵਾਲੀ ਇੰਟਰਵਿਊ ਸੁਣੀ, ਉਹਦੀਆਂ ਗੱਲਾਂ ਚੋਂ ਮੈਂ ਇੱਕ ਗੱਲ ਕੱਢੀ ਵੀ ਇਹ ਜਿਹੜਾ ਦੀਪ ਸਿੱਧੂ ਵਾਲਾ ਚੈਪਟਰ ਆ ਨਾ ਹਜੇ ਤੱਕ ਮੇਰੇ ਅਰਗੇ ਮੈਂ ਹੋ ਸਕਦਾ ਬਾਕੀ ਸਾਰਿਆਂ ਨੂੰ ਕਲੀਅਰ ਹੋਵੇ, ਇਹ ਬਹੁਤ ਪੇਚੀਦਾ ਕਰੈਕਟਰ ਆ ਹਜੇ ਤੱਕ, ਇਹ ਆਪਾਂ ਨੂੰ ਨਾ ਇਹਦੇ ਪੱਖ ਚ ਬੜਾ ਬੋਲਣਾ ਚਾਹੀਦਾ ਨਾ ਇਹਦੇ ਨੈਗੇਟਿਵ, ਕਿਉਂਕਿ ਜੇ ਤੁਸੀਂ ਚਲੋ ਇੱਕ ਪਾਸਾ ਇਹ ਲਾ ਲਓ ਵੀ ਮੈਂ ਬੈਠਾ ਮੈਂ ਇਹਦੇ ਪੱਖ ਜਾਂ ਨੈਗੇਟਿਵ ਚ ਨੀ ਬੋਲ ਰਿਹਾ, ਪਰ ਉਹਦਾ ਮੈਨੂੰ ਫਾਇਦਾ ਕਿ ਜੇ ਦੀਪ ਸਿੱਧੂ ਪੰਜਾਬ ਲਈ ਚੰਗਾ ਨਿਕਲੂ ਉਹਦੇ ਲਈ ਵੀ ਮੈਨੂੰ ਫਾਇਦਾ, ਪਰ ਮੈਂ ਅੱਜ ਹੀ ਡਿਸੀਜਨ ਨਾ ਬਣਾਵਾਂ ਕੋਈ ਵੀ ਇਹ ਗੱਦਾਰ ਆ ਜਾਂ ਇਮਾਨਦਾਰ ਆ, ਟਾਈਮ ਦੇਣਾ ਚਾਹੀਦਾ, ਜੇ ਇੱਕ ਵਧੀਆ ਲੀਡਰਾਂ ਨੂੰ ਟਾਈਮ ਦਿਓ ਤੁਸੀਂ ਜਦੋਂ ਜੁੜੋਗੇ ਫਿਰ ਟਾਈਮ ਲੈ ਕੇ ਤੁਹਾਡੇ ਸਾਰੀਆਂ ਹਕੀਕਤਾਂ ਤੁਹਾਡੇ ਸਾਹਮਣੇ ਆਉਣਗੀਆਂ। ਰਹੀ ਗੱਲ ਪ੍ਰਕਾਸ਼ ਸਿੰਘ ਬਾਦਲ ਦੀ ਜੀ, ਆ ਜਿਹੜਾ ਹੁਣ ਆ ਬੋਨੀ ਉਹਨਾਂ ਨੂੰ ਅੱਜ ਜਿਹੜਾ ਤੁਸੀਂ ਸੁਣਾਈ ਸੀ ਖਬਰ ਉਹਨਾਂ ਨੇ ਬਈ ਇਹ ਟਿਕਟ ਆ, ਇਹ ਸਭ ਇਹ ਮਖੌਲ ਚੱਲ ਰਿਹਾ ਜੀ, ਟੋਟਲੀ ਮਖੌਲ। ਇਹਨਾਂ ਨੂੰ ਪਤਾ ਵੀ ਸਾਡੀ ਸਰਕਾਰ ਆਉਣੀ ਨੀ, ਵੀ ਇੱਕ ਹਊਆ ਕ੍ਰੀਏਟ ਕਰੀ ਚੱਲੋ, ਲੋਕਾਂ ਚ ਲੜਾਈਆਂ ਪਵਾਈ ਚੱਲੋ ਵੀ ਤਾਂ ਕਿ ਇਹ ਪੁਰਾਣੇ ਬੰਦੇ, ਕਿਉਂਕਿ
GTA ਦਾ ਜੀ ਪੂਰਾ ਦਬਦਬਾ ਹੋ ਚੁੱਕਿਆ, ਉਹ ਉਵੇਂ ਹੀ ਰਹਿਣਾ ਵਾ। ਠੀਕ ਆ ਜੀ, ਇਹ ਚਲੋ ਪਰਿਵਾਰ ਦੀਆਂ ਵੱਡੀਆਂ ਗੱਲਾਂ ਹੁੰਦੀਆਂ ਨੇ, ਤੇ ਜਿਹੜਾ ਦਿੱਲੀ 'ਚ ਫੈਸਲਾ ਆਇਆ ਵੀ ਇੱਕਦਮ ਵੀ, ਜਿਵੇਂ ਕੱਲ੍ਹ ਵੀ ਇੱਕ ਭਾਈ ਸਾਹਿਬ ਬੋਲ ਕੇ ਗਏ ਸੀ ਵੀ ਸਵੇਰੇ ਕੇਸ ਆ ਵੀ ਸ਼ਾਮ ਨੂੰ ਫੈਸਲਾ ਹੱਕ 'ਚ। ਇੱਕ ਗੱਲ ਯਾਦ ਰੱਖਿਓ ਜੀ, ਫੈਸਲਾ ਪ੍ਰਕਾਸ਼ ਸਿੰਘ ਬਾਦਲ ਦੇ ਹੱਕ 'ਚ ਤਾਂ ਹੀ ਹੋਊਗਾ ਜੇ ਪ੍ਰਕਾਸ਼ ਸਿੰਘ ਬਾਦਲ ਉੱਥੋਂ ਜਾ ਕੇ ਵਿਕ ਕੇ ਆਇਆ ਹੋਊਗਾ, ਇਹ ਗੱਲ ਯਾਦ ਰੱਖਿਓ ਸਾਰਿਆਂ ਨੇ। ਧੰਨਵਾਦ ਜੀ। ਧੰਨਵਾਦ ਜੀ। ਬਰਾੜ ਸਾਹਿਬ ਆਖਰੀ ਕਾਲਰ। ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ, ਮਿੰਟ ਦੋ ਕਰ ਲਾਵਾਂਗੇ। ਲਾ ਲਓ ਜੀ, ਲਾ ਲਓ। ਹਾਂਜੀ ਗਿੱਲ ਸਾਹਿਬ, ਮੈਨੂੰ ਤਾਂ ਹੁਣ ਬਾਹਲੀਆਂ ਗੱਲਾਂ ਤਾਂ ਆਉਂਦੀਆਂ ਨੇ, ਉਹ ਹਿਸਾਬ ਜਿਹਾ ਲਾਈਦਾ ਜਿਵੇਂ ਅੱਗੇ ਪੁਰਾ ਵਗਣ ਲੱਗ ਜਾਣਾ ਤਾਂ ਸਿਆਣੇ ਬੰਦਿਆਂ ਨੇ ਸੋਚ ਲੈਣਾ ਵੀ ਅੱਜ ਮੀਂਹ ਦੀ ਆਸ ਹੈਗੀ, ਡੱਡ ਬੋਲਣੀ ਖੇਤ ਚ ਪਪੀਹਾ ਬੋਲ ਜਾਣਾ ਤੜਕੇ, ਤੇ ਉਦੋਂ ਆਸ ਹੋ ਜਾਂਦੀ ਸੀ ਮੀਂਹ ਦੀ। ਹੁਣ ਜਿਹੜੇ ਹਿਸਾਬ ਨਾਲ ਸਰਕਾਰਾਂ ਕੋਈ ਮਾੜਾ ਮੋਟਾ ਸੋਚਦੀਆਂ ਹੈ ਵੀ ਉਸ ਨਾਲ ਲੱਗਦਾ ਹੈ ਵੀ ਕੁਛ ਨਾ ਕੁਛ ਭਲਾ ਹੋਊਗਾ ਕਿਸਾਨਾਂ ਦਾ, ਉਹ ਇਸ ਤਰ੍ਹਾਂ ਹੈਗਾ। 3 ਸਾਲ ਹੋ ਗਏ, ਉਦੋਂ ਮੈਂ ਸੁਣਿਆ ਸੀ ਆਪਣੇ ਲੁਧਿਆਣੇ ਨਗਰ ਨਿਗਮ ਨੇ ਨਾ ਕੁੱਤਿਆਂ ਦੀ ਨਸਬੰਦੀ ਕੀਤੀ ਸੀ, ਬਾਅਦ ਦੇ ਵਿੱਚ ਗਿਣਤੀ ਤਾਂ ਖੈਰ ਦੱਸੀ ਨੀ ਉਹਨਾਂ ਨੇ ਵੀ ਘਟੇ ਜਾਂ ਵਧੇ। ਹੁਣ ਕੱਲ ਪਰਸੋਂ ਦਾ ਜੀ ਬਾਦਲ ਸਾਹਿਬ ਨੇ ਪਿਛਲੀ ਇਲੈਕਸ਼ਨ ਜਦੋਂ ਆਪਦੀ ਰਾਜ ਸੀਗਾ ਉਦੋਂ ਸਰਕਾਰੀ ਗਊਸ਼ਾਲਾ ਬਣਾਈਆਂ ਸੀਗੀਆਂ ਪੰਚਾਇਤਾਂ ਤੋਂ ਜ਼ਮੀਨਾਂ ਲੈ ਕੇ, ਤੇ ਹੁਣ ਪ੍ਰਾਈਵੇਟ ਕੱਲ ਰਾਜੇ ਨੇ ਕਿਉਂ ਨੀ ਕਹਿੰਦੇ ਐਲਾਨ ਕੀਤਾ ਵੀ ਇਹ ਠੇਕੇ ਪ੍ਰਾਈਵੇਟ ਕਰਾਂਗੇ ਗਊਸ਼ਾਲਾ। ਜਦੋਂ ਹੁਣ ਪਸ਼ੂਆਂ ਦੀ ਸੁਣੀ ਜਾਂਦੀ ਹੈ ਤਾਂ ਮੈਨੂੰ ਉਮੀਦ ਹੈ ਵੀ ਬੰਦਿਆਂ ਦੀ ਸੁਣੀ ਜਾਊਗੀ ਕਿਸਾਨਾਂ ਦੀ ਵਿਚਾਰਿਆਂ ਦੀ। ਧੰਨਵਾਦ ਜੀ। ਹਾਂਜੀ, ਬਹੁਤ ਆਸ ਕਰਦੇ ਹਾਂ ਵੀ ਰੱਬ ਨਾ ਜ਼ਰੂਰ ਇਹ ਕੰਮ ਛੂਟ ਹੋ ਜੇ ਤਾਂ ਚੰਗੀ ਗੱਲ। ਬਰਾੜ ਸਾਹਿਬ ਧੰਨਵਾਦ। ਓਕੇ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਿੱਸੇ 'ਚ ਸਟਾਫ ਪਰਮਿੰਦਰ ਸਿੰਘ ਥਿੰਦ ਥਿੰਕ ਇਨਸ਼ੋਰੈਂਸ ਤੋਂ ਗੱਲਬਾਤ ਕਰਨਗੇ, ਪਰ ਇੱਕ ਕਾਲਰ ਵੇਟ ਕਰ ਰਹੇ ਨੇ, ਉਹਨਾਂ ਨਾਲ ਮੈਂ ਗੱਲਬਾਤ ਕਰਨੀ ਚਾਹੁੰਦਾ। ਸਟਾਫ ਖੁਸ਼ਦੀਪ ਸਿੰਘ ਜੀ, ਲਾਈਨ ਨੰਬਰ 1। ਦੀਪ ਸਿੱਧੂ ਨੂੰ ਵੀ ਫਿਰ ਕਿਉਂ ਪਿੱਛੇ ਛੱਡਿਆ ਜਾ ਰਿਹਾ ਹੈਗਾ, ਹਨਾ? ਮੇਨ ਗੱਲ ਇਹ ਹੈ। ਤੇ ਇੱਕ ਗੱਲ ਹੋ ਰਹੀ, ਹਨਾ, ਜਿਵੇਂ ਆਪਾਂ ਦੇਖਦੇ, ਮੈਂ ਪਰਸੋਂ ਵੀਡੀਓ ਵੇਖੀ ਜਾਂਦਾ ਸੀਗਾ, ਉੱਥੇ ਪਾਗਲਾਂ ਵਾਂਗੂ ਜਿਹੜੇ ਹਨਾ ਨੌਜਵਾਨ ਵਰਗ ਦੇ ਮੇਰੇ ਵਰਗੇ ਹੈਗੇ ਆ ਉੱਥੇ, ਤੇ ਉੱਥੇ ਬੱਬੂ ਮਾਨ ਸੀਗਾ ਤੇ ਉਹਦੀਆਂ ਫੋਟੋਆਂ ਖਿੱਚਣ, ਉਹ ਜਦੋਂ ਉੱਥੋਂ ਸਟੇਜ ਉੱਤਰ ਕੇ ਜਾਣ ਲੱਗਿਆ ਤੇ ਚਲੋ ਉਹ ਕਾਰ ਦੇ ਉੱਪਰ ਦੇ ਖੜਾ ਆ ਸੀਗਾ, ਤੇ ਉਹ ਭਾਗ ਲਾਉਂਦਾ ਉਹਦੀਆਂ ਫੋਟੋਆਂ ਵੀ, ਜਿਹੜਾ ਤੁਹਾਡਾ ਮਕਸਦ ਹੈ ਤੁਸੀਂ ਉਸ ਮਕਸਦ ਵੱਲ ਤਾਂ ਹੈ ਹੀ ਨੀ, ਬਸ ਵੀ ਉਹੀ ਗੱਲ ਵੀ ਇਕੱਲੇ ਸਿੰਗਰਾਂ ਕੰਨੀ ਖਿੱਚ ਦਾ ਕਾਰਨ ਬਣੇ ਹੋਏ ਹੋ ਤੁਸੀਂ, ਵੀ ਸਿੰਗਰ ਦੇਖਣੀ ਆਏ ਹੋ ਫਿਰ ਇਹਦਾ ਮਤਲਬ ਤਾਂ ਉੱਥੇ। ਧੰਨਵਾਦ ਜੀ, ਥੈਂਕ ਯੂ ਵੀਰ ਜੀ। ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਨਾਇਕ ਉਹਨਾਂ ਦੇ ਕੌਣ ਨੇ ਜਿਹੜੇ ਪੰਜਾਬ ਨੂੰ ਅੱਜ ਇਸ ਜਗ੍ਹਾ 'ਤੇ ਪਹੁੰਚਾਉਣ ਦੇ ਜ਼ਿੰਮੇਵਾਰ ਨੇ ਬੰਦੇ, ਕੋਈ ਵੀ ਆ ਚਾਹੇ ਉਹ, ਵੀ ਚੱਕ ਦਿਓ, ਠੋਕ ਦਿਓ, ਮਾਰ ਦਿਓ ਗੋਲੀਆਂ, ਲੈ ਜਾਓ ਪਿੰਡ ਦੀ ਕੁੜੀ ਕੱਢ ਕੇ, ਉਹਨਾਂ ਤੋਂ ਤੁਸੀਂ ਪੰਜਾਬ ਦੀ, ਪੰਜਾਬ ਦਾ ਭਲਾ ਲੋਚਦੇ ਹੋ, ਇਹ ਲੋਕਾਂ ਨੂੰ ਪਤਾ ਹੋਣਾ ਚਾਹੀਦਾ। ਮੈਂ ਬਹੁਤ ਵਾਰ ਜਗਦੇਵ ਜੱਸੋਵਾਲ ਦੀ ਟੀਮ ਦੀ ਗੱਲ ਕੀਤੀ ਹੈ ਅਤੇ ਹੁਣ ਫੇਰ ਕਰਦਾ ਕਿ ਜਦ ਸਾਡਾ ਕਤਲ ਹੋ ਰਿਹਾ ਸੀ ਉਸ ਸਮੇਂ ਜੱਸੋਵਾਲੀਆ ਰਾਤ ਨੂੰ ਖਾੜੇ ਲਵਾਉਂਦਾ ਸੀ, ਸਾਰੀ ਲੁਧਿਆਣੇ ਵਾਲੀ ਚੰਡਾਲ ਚੌਕੜੀ ਨਾਲ ਸੀ, ਗਾਉਣ ਵਾਲੇ ਨਾਲ, ਧੱਕੇ ਨਾਲ ਉਹ ਕੰਮ ਕਰਦੇ ਰਹੇ। ਕੀ ਭਾਲਦੇ ਹੋ ਉਸ ਸਮੇਂ ਦੀ ਪੈਦਾਵਾਰ ਕਲਾਕਾਰਾਂ ਦੇ ਵਿੱਚੋਂ, ਪੰਜਾਬ ਦਾ ਕੀ ਭਲਾ ਲੋਚਦੇ ਹੋ ਤੁਸੀਂ ਵਕਤੀ ਤੌਰ 'ਤੇ? ਹਾਂ, ਪੋਲੀਟੀਕਲ ਪਾਰਟੀ ਵੱਲੋਂ ਕਿਸੇ ਤੋਂ ਟਿਕਟ ਲੈ ਕੇ MLA ਕੋਈ ਬਣ ਸਕਦਾ ਹੈ, ਇਹਦੀ ਸਾਰੇ ਚਾਲ ਦੇ ਵਿੱਚ ਇਸ ਦੇ ਚੱਕਰ 'ਚ ਫਿਰਦੇ ਨੇ। ਹੁਣ ਮੇਰੇ ਨਾਲ ਪਰਮਿੰਦਰ ਸਿੰਘ ਥਿੰਦ ਨੇ ਥਿੰਕ ਇਨਸ਼ੋਰੈਂਸ ਤੋਂ। ਥਿੰਦ ਸਾਹਿਬ ਸਵਾਗਤ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਗਿੱਲ ਸਾਹਿਬ, ਤੁਹਾਨੂੰ ਤੇ ਸਾਰੇ ਸੁਣਨ ਵਾਲਿਆਂ ਨੂੰ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਪਹਿਲਾ ਸਵਾਲ ਜੀ, ਨਵਾਂ ਕੀ ਹੋਇਆ ਇੰਡਸਟਰੀ 'ਚ 15 ਦਿਨਾਂ 'ਚ? ਹਾਂਜੀ, ਨਵਾਂ ਤਾਂ ਜੀ ਇੱਕ ਤਾਂ ਇਹ ਆਪਾਂ ਗਰੁੱਪ ਪਲਾਨਸ ਦੀ ਗੱਲ ਕਰਦੇ ਹਾਂ, ਕੰਪਨੀਆਂ ਹਮੇਸ਼ਾ ਪਾਰਟੀਸਪੇਟ ਕਰਦੀਆਂ ਨੇ ਵੀ ਕਿਸੇ ਨਾ ਕਿਸੇ ਕਮਿਊਨਿਟੀ ਨੂੰ ਆਪਾਂ ਇਨਵੋਲਵ ਕਰੀਏ, ਤੇ ਇੱਦਾਂ ਹੀ ਕੈਨੇਡਾ ਲਾਈਫ ਕੰਪਨੀ, ਉਹਨਾਂ ਨੇ ਸ਼ੋਪਰ ਡਰੱਗ ਮਾਰਟ ਦੇ ਨਾਲ ਕੀਤਾ ਵੀ ਫਾਰਮੇਸੀ ਜਿਹੜੇ ਰੀਟੇਲ ਨੇ ਉਹਨਾਂ ਨੂੰ ਹੈਲਥ ਸੋਲਿਊਸ਼ਨ ਕਿੱਦਾਂ ਪ੍ਰੋਵਾਈਡ ਕੀਤਾ ਵਧੀਆ, ਕਿਉਂਕਿ ਜਿਹੜੇ ਕਰੋਨਿਕ ਡਿਜ਼ੀਜ਼ ਨੇ, ਕੰਡੀਸ਼ਨ ਨੇ, ਉਹਨਾਂ ਨੂੰ ਵਧੀਆ ਵਾਰਤਾਲਾਪ ਕਿੱਦਾਂ ਵਧੀਆ, ਜਿਹੜੀ ਪ੍ਰਿਸਕ੍ਰਿਪਸ਼ਨ ਲੈਣੀ ਹੈ, ਕਵਰੇਜ ਕਿੱਦਾਂ ਦੀ ਹੈ, ਉਹ ਸਾਰੀਆਂ ਸ਼ਾਰਟ ਟਰਮ ਡਿਸੇਬਿਲਿਟੀ ਕਿੱਦਾਂ ਦੀਆਂ, ਉਹਦੇ ਕਰਕੇ ਵੀ ਲੋਕ ਉਹਨੂੰ ਚੀਜ਼ਾਂ ਦਾ ਫਾਇਦਾ ਚੁੱਕ ਸਕਣ, ਅਤੇ ਵਧੀਆ ਤੋਂ ਵਧੀਆ ਜਿਹੜੇ ਆਪਸ਼ਨਸ ਨੇ ਉਹਨਾਂ ਨੂੰ ਦੱਸਿਆ, ਡਾਇਬਿਟੀ ਕਿੱਦਾਂ ਮੈਨੇਜਮੈਂਟ ਕਰਦੀ ਹੈ, ਅਤੇ ਆਹ ਕੋਚਿੰਗ ਕਿੱਦਾਂ ਕਰਨੀ ਹੈ, ਮੈਡੀਟੇਸ਼ਨ, ਕੌਂਸਲਿੰਗ ਪ੍ਰੋਗਰਾਮ, ਬਿਲਕੁਲ ਇਹ ਨਾਲ
ਫ੍ਰੀ ਜਿਹੜਾ ਗਰੁੱਪ ਪਲਾਨਸ ਦੇ ਨਾਲ ਜਿਹੜਾ ਇੰਪਲੋਇਰਸ ਆਪਣੇ ਇੰਪਲੋਈ ਵਾਸਤੇ ਲੈਂਦੇ ਨੇ, ਇਹ ਆਪਸ਼ਨ ਇੱਕ ਤਾਂ ਇਹ ਨਵੀਂ ਚੱਲ ਰਹੀ ਹੈ ਜੀ ਗੱਲ। ਨਾਲ ਦੀ ਨਾਲ ਜਿੱਦਾਂ ਆਪਾਂ ਵੈਕਸੀਨ ਦੀ ਗੱਲ ਕਰਦੇ ਹਾਂ, ਮੈਨਿਊ ਲਾਈਫ ਜਿਹੜੀ ਹੈਗੀ ਕੰਪਨੀ ਜੀ, ਉਹਨਾਂ ਨੇ ਕਿਹਾ ਜਿਹੜਾ ਵੀ ਕੋਵਿਡ 19 ਦੀ ਵੈਕਸੀਨ ਲਵਾਊਗਾ, ਜਿੱਦਾਂ ਆਪਾਂ ਐਪਲ ਦੀ ਘੜੀ ਵਾਚ ਦੀ ਗੱਲ ਕਰਦੇ ਹੋ ਫ੍ਰੀ, ਉਹਨਾਂ ਜਿਹੜਾ ਉਸ ਪ੍ਰੋਗਰਾਮ 'ਚ ਇਨਵੋਲਵ ਹੈਗਾ ਆ, ਉਹ ਕਹਿੰਦੇ ਜਿਹੜਾ ਲਵਾਊਗਾ ਆਪਦੇ ਆਪ ਨੂੰ ਹੈਲਥੀ ਰੱਖਣਾ ਚਾਹੁੰਦਾ, ਫਿਟ ਰੱਖਣਾ ਚਾਹੁੰਦਾ, ਉਹਨਾਂ ਨੂੰ 400 points ਦੇ ਰਿਵਾਰਡ ਦਿੱਤੇ ਜਾਣਗੇ ਉਸੇ ਪ੍ਰੋਗਰਾਮ ਦੇ ਵਿੱਚ, ਬਿਕੋਜ਼ ਜਿਹੜੀ ਐਪਲ ਵਾਚ ਉਹ ਫ੍ਰੀ ਹੈਗੀ ਹੈ, ਇਸ ਕਰਕੇ ਹੈ ਕਿ ਕਿਉਂਕਿ ਤੁਸੀਂ ਹੈਲਥੀ ਰਹਿੰਦੇ ਹੋ, ਲਾਈਫ ਸਟਾਈਲ ਤੁਹਾਨੂੰ ਰਿਵਾਰਡ ਮਿਲਦੇ ਨੇ, ਰਿਵਾਰਡ ਇਹ ਵੀ ਹੁਣ ਤੁਸੀਂ ਡਾਕਟਰ 'ਤੇ ਜਾਂਦੇ ਹੋ ਤੁਹਾਨੂੰ ਪੁਆਇੰਟਸ ਮਿਲਦੇ ਨੇ, ਉਹਨਾਂ ਨੇ ਇਹ ਵੀ ਕਹਿਤਾ ਤੁਸੀਂ ਵੈਕਸੀਨ ਲਵਾਓਗੇ ਤੁਹਾਨੂੰ 400 points ਐਜ਼ ਏ ਰਿਵਾਰਡ ਮਿਲਣਗੇ ਜੀ, ਆਹ ਨਵਾਂ ਚੱਲ ਰਿਹਾ ਇੰਡਸਟਰੀ ਦੇ ਵਿੱਚ। ਜਿਹੜਾ 10% ਆਫ ਕਹਿੰਦੇ ਹੋ ਪ੍ਰੀਮੀਅਮ 'ਤੇ, ਉਹ ਕਿੰਨਾ ਕੁ ਫਰਕ ਪਾਉਂਦਾ ਜੀ? ਹਾਂਜੀ ਬਾਈ ਜੀ, 10% ਸਿੱਧਾ ਹੀ ਜਿੱਦਾਂ ਪੰਜਾਬੀ 10% ਆਫ ਹੈ ਜੀ, $200 ਅਤੇ $20 ਆਫ ਹੈ ਜੀ, ਅਤੇ ਹੁਣ ਇਹ ਵੀ ਹਰੇਕ ਇਹ ਸੋਚ ਲਈ ਆਪਣੀ ਜੀ, $200 ਹਸਬੈਂਡ ਵਾਈਫ ਦੀ ਕਿਸ਼ਤ ਬਣਨੀ ਹੈ, $20 ਆਫ ਹੋ ਗਏ ਨੈਕਸਟ 30 years ਵਾਸਤੇ, ਅਤੇ ਆਲਮੋਸਟ $15,000-16,000 ਦੀ ਸੇਵਿੰਗ ਹੈਗੀ ਬਾਈ ਜੀ। ਸਿੰਪਲ ਸਿਰਫ ਇੱਕ ਹੈ ਵੀ ਜੇ ਡਿਪੈਂਡ ਕਰਦਾ ਆਪਾਂ ਕਿੱਦਾਂ ਦੀ ਟਰਮ ਲੈਣੀ ਹੈ, ਇਹ ਤਾਂ ਮਿਨੀਮਮ $20 ਨੇ, ਜੇ ਕਿਸੇ ਦੇ $30 ਨੇ ਤਾਂ ਹਿਸਾਬ ਲਾ ਲਓ, ਜੇ $40 ਮਹੀਨੇ 'ਤੇ ਸੇਵ ਹੋ ਗਏ ਤਾਂ ਈਚ ਪਰਸਨ ਦੇ $50 ਮਹੀਨੇ ਦੇ ਸੇਵ ਹੋ ਗਏ, ਤੇ ਜਿੰਨੇ ਸਾਲਾਂ ਤੋਂ ਟਰਮ ਲਈ ਹੋਈ ਹੈ ਉਹਨਾਂ ਚਿਰ ਤੱਕ 10% ਮਿਲੀ ਜਾਣਾ। ਭਾਅ ਜੀ ਤੁਸੀਂ ਵੀ ਇੱਥੇ ਕਿੰਨਾ ਚਿਰ ਹੋ ਗਿਆ, ਤੁਸੀਂ ਵੀ ਕਦੀ ਇੰਸ਼ੋਰੈਂਸ ਇੰਡਸਟਰੀ 'ਚ ਡਿਸਕਾਊਂਟ ਵਰਡ ਨਹੀਂ ਸੁਣਿਆ ਹੋਣਾ ਪਹਿਲਾਂ ਵੀ, ਇਹ ਲਾਸਟ ਪਿਛਲੇ ਸਾਲ ਤੋਂ ਜਦੋਂ ਉਹਨਾਂ ਨੇ ਸ਼ੁਰੂ ਕੀਤਾ ਸੀ, ਅਤੇ ਆਪਾਂ ਜਦੋਂ ਹੀ ਆਪਾਂ ਇਹ ਸ਼ੁਰੂ ਕੀਤਾ ਵੀ ਆਪਣੀ ਕਮਿਊਨਿਟੀ ਇਸ ਚੀਜ਼ ਦਾ, ਅਤੇ ਸਾਰਾ ਸਾਲ ਹੀ ਲੋਕ ਪੁੱਛਦੇ ਰਹੇ ਕਦੋਂ ਆਊਗਾ, ਹੁਣ ਆਇਆ ਹੋਇਆ ਲਿਮਿਟਿਡ ਟਾਈਮ ਵਾਸਤੇ ਟਰਮ ਇੰਸ਼ੋਰੈਂਸ 'ਤੇ 10% ਆਫ ਹੈਗਾ ਜੀ। ਕਿਸੇ ਨੇ ਇੰਸ਼ੋਰੈਂਸ ਲੈਣੀ ਹੈ 10% ਉਹਦੇ ਤੋਂ ਹੀ ਆਫ ਹੋਊਗਾ, ਜਿੰਨੇ ਚਿਰ ਦੀ ਟਰਮ ਹੈਗੀ ਹੈ, ਭਾਵੇਂ 20 ਦੀ 30 ਦੀ, ਹੁਣ ਹਿਸਾਬ ਲਾ ਲਓ ਜੇ ਕਿਸੇ ਦੇ $20 ਇਸ ਸਾਲ ਆਫ ਹੋ ਗਏ ਜੀ, ਨੈਕਸਟ 30 years ਵਾਸਤੇ ਇੱਕ ਜਣੇ ਦੇ $7200 ਹੋ ਗਿਆ ਇੱਕ ਜਣੇ ਦਾ, ਦੂਜੇ ਦਾ $7200 ਐਡ ਹੋ ਗਿਆ, ਅਤੇ ਇਹ ਵੀ ਇੰਨੀ ਸੇਵਿੰਗ ਹੈਗੀ ਜੀ, ਇਹ ਲਿਮਿਟਿਡ ਟਾਈਮ ਵਾਸਤੇ 10% ਦਾ ਹੁਣ ਟਰਮ ਲਾਈਫ ਇੰਸ਼ੋਰੈਂਸ 'ਤੇ ਫਾਇਦਾ ਚੱਕ ਸਕਦੇ। ਲਾਈਫ ਇੰਸ਼ੋਰੈਂਸ ਜਦ ਸਮਝਾਉਂਦੇ ਹੋ ਕਿਸੇ ਨੂੰ ਤਾਂ ਉਹਦੇ 'ਚ ਇਸ਼ੂ ਕੀ ਹੈ? ਹਰ ਇੱਕ ਚੀਜ਼ ਹੁਣ ਪਤਾ ਵੀ ਗੱਡੀ ਨਹੀਂ ਨਿਕਲ ਸਕਦੀ ਗਰਾਜ ਤੋਂ ਜੇ ਸਟਿੱਕਰ ਨਹੀਂ ਲੱਗਿਆ, ਕਹਿੰਦਾ ਮਿਲੀਅਨ 2 million ਨਾ ਗਲ ਪੈ ਜਾਵੇ। ਇਸੇ ਤਰ੍ਹਾਂ ਜ਼ਿੰਦਗੀ ਦੇ ਆਲੇ ਦੁਆਲੇ ਜਿਸ ਜਾਨ 'ਤੇ 5-7 lakh ਦਾ ਕਰਜ਼ਾ, ਉਹ ਆਪਣੇ ਆਪ ਨੂੰ ਸਿਕਿਓਰ ਕਿਉਂ ਨਹੀਂ ਕਰਦਾ? ਮਨ ਦੇ ਵਿੱਚ ਕੀ ਆ ਵੀ ਮਹਿੰਗਾ ਟਰਮ ਇੰਸ਼ੋਰੈਂਸ ਤਾਂ ਮਹਿੰਗੀ ਨਹੀਂ ਹੈ, ਪੇ ਐਜ ਯੂ ਗੋ ਜਿਵੇਂ ਬਾਕੀ ਫੋਨ ਦੇ ਬਿੱਲ ਦਿੰਦੇ ਹਾਂ, ਇੰਸ਼ੋਰੈਂਸ ਦੇ ਦਿੰਦੇ ਹਾਂ, ਸਾਰਾ ਕੁਝ ਦਿੰਦੇ ਹਾਂ, ਇਹ ਟਰਮ ਇੰਸ਼ੋਰੈਂਸ ਤਾਂ ਮਹਿੰਗੀ ਨਹੀਂ, ਪਰ ਫਿਰ ਵੀ ਮਨ ਦੇ ਵਿੱਚ ਕੀ ਰਹਿੰਦਾ? ਹਾਂਜੀ ਮੈਂ ਤਾਂ ਹੀ ਕਹਿੰਦਾ ਜੀ, ਸਭ ਨੂੰ ਸੇਫੈਸਟ ਅਤੇ ਬੈਸਟ ਇਨਵੈਸਟਮੈਂਟ ਹੈਗੀ ਹੈ ਜੀ ਤੁਹਾਡੀ ਇੰਸ਼ੋਰੈਂਸ, ਕਿਉਂਕਿ ਆਪਾਂ ਜੇ ਘਰ ਲੈਂਦੇ ਹਾਂ ਸਾਨੂੰ ਪੈਸੇ ਦੇਣੇ ਪੈਣੇ ਨੇ, ਇਨਵੈਸਟਮੈਂਟ ਕਰਦੇ ਹਾਂ ਕਿਤੇ ਲੱਖ ਡਾਲਰ ਸਾਨੂੰ ਦੇਣਾ ਪੈਣਾ, ਹੁਣ ਇੱਥੇ ਹੈ ਸਾਨੂੰ ਹੁਣ $20 'ਚ 5 lakh ਦੀ ਇੰਸ਼ੋਰੈਂਸ ਆ ਸਕਦੀ, ਪਰ ਇਹ ਦੇਖੋ ਵੀ ਹੁਣ ਦੂਜੇ ਪਾਸੇ ਆਪਾਂ ਉਹੀ ਦੇਖੀਏ ਵੀ ਆਪ ਦੀ ਵੈਲਿਊ ਅਸੀਂ ਕਿੰਨੀ ਸਮਝਦੇ ਹਾਂ, ਇਸੇ ਕਰਕੇ ਸਰ ਮੈਂ $20 ਦੇ ਕੇ, ਮੈਨੂੰ ਪਤਾ ਵੀ ਜਿਹੜੇ ਮੇਰੇ ਗੋਲਸ ਨੇ ਡਰੀਮਸ ਨੇ ਉਹ ਮੇਰੇ ਪ੍ਰੋਟੈਕਟ ਨੇ, $20 ਦੇ ਕੇ ਡਿਪੈਂਡ ਕਰਦਾ ਤੁਹਾਡੀ ਏਜ ਕਿੰਨੀ ਹੈ, ਉਨੇ ਅਮਾਊਂਟ ਦੀ ਤੁਸੀਂ ਇੰਸ਼ੋਰੈਂਸ ਲੈ ਲਈ ਤੁਹਾਡਾ ਰਿਸਕ ਕਵਰ ਹੈਗਾ। ਹੁਣ ਇਹ ਵੀ $1 million ਦੀ ਆਪਣੀ ਇਨਵੈਸਟਮੈਂਟ ਆਪਾਂ ਹੋਲਡ ਕਰਦੇ ਹਾਂ, ਪਰ ਜਸਟ ਇਨ ਕੇਸ ਜਿਹੜਾ ਲੈਣ ਦੇਣ ਜਿਹੜਾ ਸਾਡਾ ਹੈਗਾ, ਜੇ ਇਨ ਕੇਸ ਅਸੀਂ ਉਹ ਨਹੀਂ ਕਰ ਸਕਦੇ ਤੇ ਉਦੋਂ ਫਿਰ ਪ੍ਰੋਟੈਕਸ਼ਨ ਜੇ ਨਹੀਂ ਹੈਗੀ ਤੇ ਬਹੁਤ ਔਖਾ ਟਾਈਮ ਆ ਜਾਂਦਾ ਪਰਿਵਾਰ ਵਾਸਤੇ ਬਿਜ਼ਨਸ ਵਾਸਤੇ, ਇਸੇ ਕਰਕੇ ਵੀ ਇਟਸ ਵਰਥ ਇਨਵੈਸਟਮੈਂਟ। 2 ਗਰੰਟੀ ਨੇ ਗਿੱਲ ਸਾਹਿਬ ਇੱਥੇ, ਇੱਕ ਤਾਂ ਜਾਣਾ ਜੀ ਆਪਾਂ ਤੇ ਦੂਜਾ ਟੈਕਸ ਦੇਣਾ, ਦੋਵੇਂ ਚੀਜ਼ਾਂ ਵਾਸਤੇ ਮਹੱਤਵਪੂਰਨ ਚੀਜ਼ ਹੈਗੀ ਜੇ ਆਪਾਂ ਆਪਦੀ ਇੰਸ਼ੋਰੈਂਸ ਨਹੀਂ ਲੈਂਦੇ, ਦੋਵਾਂ ਚੀਜ਼ਾਂ ਸਾਡੀਆਂ ਕਵਰ ਹੈਗੀਆਂ ਨੇ। ਹੁਣ ਇਹ ਵੀ ਮਹਿੰਗੀ ਉਹ ਤਾਂ ਹੈਗੀ ਨਹੀਂ, ਜੇ ਤੁਸੀਂ ਮਹਿੰਗੀ ਦੀ ਗੱਲ ਕਰਦੇ ਹਾਂ, ਹੁਣ ਇਹ 50 years ਦਾ ਮੇਲ ਹੈਗਾ ਜੀ ਕੋਈ, ਜੇ ਆਪਾਂ 10 years ਦੀ 5 lakh ਦੀ ਇੰਸ਼ੋਰੈਂਸ ਲੈ ਵੀ ਲਈ $61 ਨੇ, ਜੇ ਫੀਮੇਲ ਹੈ 50-year-old ਤੇ 5 lakh ਦੀ ਕਵਰੇਜ ਲਈ 10 years 43 dollars। ਹੁਣ ਇਹ ਦੱਸੋ ਤੁਸੀਂ 5 lakh ਦੀ ਕਵਰੇਜ ਮੇਲ 50 ਵਾਸਤੇ, ਜੇ ਇਹੀ ਜੇ ਮੇਲ ਕੋਈ 30 years ਦਾ ਉਹਦੀ ਕਿਸ਼ਤ ਹੈਗੀ $20.45। ਹੁਣ ਆਪਾਂ ਉਸੇ ਹਿਸਾਬ ਨਾਲ ਦੇਖੀਏ, ਜੇ ਹੈ ਕੁਛ ਵੀ ਨਹੀਂ ਪਰ ਇਹ ਹੈ ਵੀ ਆਪਾਂ ਉਹੀ, ਇੱਕ ਤਾਂ ਟਾਈਮ ਹੈ ਜੀ ਕਾਰਨ, ਦੂਜਾ ਵੀ ਡਿਸੀਜਨ ਬਣਾਉਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵੀ ਕਹਿੰਦੇ ਵੀ ਹੁਣ ਚੀਜ਼ ਲੈਣੀ ਤੇ ਕਦੋਂ ਲੈਣੀ ਹੈ, ਤਾਂ ਹੀ ਜਿੱਦਾਂ ਆਪਾਂ ਕਹਿੰਦੇ ਕੱਲ੍ਹ ਕਰਦਾ ਵੀ ਕਈ ਸਮਾਂ ਲੰਘ ਜਾਂਦਾ, ਚੀਜ਼ ਉਦੋਂ ਹੀ ਮਿਲਣੀ ਹੈ ਜੇ ਸਿਹਤ ਵਧੀਆ, ਅਤੇ ਇਸ ਕਰਕੇ ਆਪਦੇ ਆਪ ਨੂੰ ਪ੍ਰੋਟੈਕਟ ਕਰੋ, ਆਪਦੇ ਪਰਿਵਾਰ ਨੂੰ ਪ੍ਰੋਟੈਕਟ ਕਰੋ ਜੀ। ਅੱਛਾ ਇੱਕ ਦੱਸਿਓ ਜੀ, ਜਿਹੜੀ ਪੇਰੈਂਟਸ ਨੇ ਦੋਨਾਂ ਦੀ ਕਵਰੇਜ ਕਿਉਂ ਜ਼ਰੂਰੀ ਹੈ? ਹਾਂਜੀ ਭਾਅ ਜੀ, ਪਹਿਲਾਂ ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ ਵੀ ਕਹਿੰਦੇ ਜਿਹੜਾ ਬੰਦਾ ਬਾਹਰ ਆ ਉਹਨੂੰ ਹੀ ਲੋੜ ਆ, ਜਿਹੜਾ ਘਰੇ ਉਹਨੂੰ ਲੋੜ ਨਹੀਂ ਹੈਗੀ। ਪਰ ਜੇ ਆਪਾਂ ਦੇਖੀਏ ਵੀ ਘਰੇ ਆਪਣੀ ਫੈਮਿਲੀ ਟੀਮ ਵਰਕ ਹੀ ਹੈ ਜੀ, ਜੇ ਕੋਈ ਘਰੇ ਰਹਿੰਦਾ ਤਾਂ ਉਹ ਵੀ ਉਨਾ ਹੀ ਜ਼ਿਆਦਾ
ਵੈਲਿਊਏਬਲ ਹੈਗਾ, ਇਹ ਨਹੀਂ ਵੀ ਜਿਹੜਾ ਬਾਹਰ ਕੰਮ ਕਰਦਾ ਪੈਸੇ ਲੈ ਕੇ ਆਉਂਦਾ। ਹੁਣ ਐਗਜ਼ਾਮਪਲ ਜੇ ਆਪਾਂ ਕੋਈ ਦੇਖੀਏ ਜੇ ਕਿ ਸਾਰੀ ਦਿਹਾੜੀ ਜੇ ਕਰੇ ਕੋਈ ਮੇਲ ਜਾਂ ਫੀਮੇਲ ਕੰਮ ਕਰਦਾ ਬੱਚੇ ਸਾਂਭਦਾ, ਉਹ ਆਲਮੋਸਟ ਅਪਰੋਕਸੀਮੇਟਲੀ ਲੱਖ ਡਾਲਰ ਦੀ ਵੈਲਿਊ ਜਿੰਨਾ ਕੰਮ ਕਰਦਾ। ਜੇ ਬਾਹਰ ਬੰਦਾ ਕੰਮ ਕਰਦਾ ਇਨਕਮ ਲੈ ਕੇ ਆਉਂਦਾ ਤੇ ਉਨੇ ਹੀ ਘੰਟੇ ਜੇ ਘਰੇ ਕੰਮ ਕਰਦੇ ਆ, ਐਡ ਕਰ ਲਈਏ ਘੰਟਿਆਂ ਦੇ ਹਿਸਾਬ ਨਾਲ, ਜੇ ਆਪਾਂ ਗੂਗਲ ਚ ਕੋਈ ਵੀ ਸਰਚ ਕਰਕੇ ਦੇ ਲਈ ਹੋਮ ਪੇਰੈਂਟ ਵਰਥ ਕਿੰਨਾ ਹੈਗਾ ਜੀ, ਇਸ ਕਰਕੇ ਉਹ ਦੇਖੀ ਵੀ ਜੇ ਉਹ ਚੀਜ਼ਾਂ ਜੀ ਰਿਪਲੇਸ ਕਰਨੀਆਂ ਨੇ ਤਾਂ ਬਹੁਤ ਜ਼ਿਆਦਾ ਇੰਪੋਰਟੈਂਸ ਹੋ ਜਾਂਦੀ ਹੈ, ਕਿਉਂਕਿ ਜੇ ਇੱਕ ਪਰਿਵਾਰ ਦਾ ਚੀਜ਼ ਵੀ ਖੜ ਗਈ, ਇੱਕ ਚੱਕਾ ਵੀ ਖੜ ਗਿਆ, ਦੂਜੇ ਵਾਸਤੇ ਬਹੁਤ ਔਖਾ ਹੁੰਦਾ ਅੱਗੇ ਤੁਰਨਾ। ਇਸੇ ਕਰਕੇ ਹੀ ਹੈ ਵੀ ਦੋਵਾਂ ਪਰਿਵਾਰਾਂ ਮੈਂਬਰਾਂ ਦੀ ਜ਼ਰੂਰੀ ਹੈ ਵੀ ਦੋਵੇਂ ਇਕੱਠੇ ਲੈਂਦੇ ਹੋ ਤਾਂ ਤੁਹਾਨੂੰ ਚੀਜ਼ ਸਸਤੀ ਮਿਲਦੀ ਹੈ। ਹਾਂ, ਤੁਸੀਂ ਘਟਾ ਵਧਾ ਸਕਦੇ ਹੋ, ਕਿਸੇ ਨੂੰ ਇੱਕ ਚੀਜ਼ ਚਾਹੀਦੀ ਹੈ, ਕਿਸੇ ਨੂੰ ਡਿਸੇਬਿਲਟੀ ਚਾਹੀਦੀ ਹੈ, ਜਿਹੜਾ ਬੰਦਾ ਕੰਮ ਨਹੀਂ ਕਰਦਾ ਉਹਨੂੰ ਡਿਸੇਬਿਲਟੀ ਦੀ ਘੱਟ ਲੋੜ ਆ, ਜਿਹੜਾ ਕੰਮ ਕਰਦਾ ਉਹਨੂੰ ਡਿਸੇਬਿਲਟੀ ਲੋੜ ਆ, ਉਹਦੇ ਜ਼ਰੂਰਤਾਂ ਦੇ ਹਿਸਾਬ ਨਾਲ ਚੀਜ਼ ਚਾਹੀਦੀ। ਇਸੇ ਕਰਕੇ ਆਪਾਂ ਕਹਿੰਦੇ ਇਹ ਨਹੀਂ ਵੀ ਸਾਰਾ ਕੁਝ ਇਕੱਠਾ ਹੀ ਕਰਨਾ, ਆਪਦੀਆਂ ਜ਼ਰੂਰਤਾਂ ਦੇਖੋ, ਜ਼ਰੂਰਤਾਂ ਦੇ ਹਿਸਾਬ ਨਾਲ ਫਿਰ ਆਪਦੇ ਪਰਿਵਾਰ ਨੂੰ ਪ੍ਰੋਟੈਕਟ ਕਰੋ। ਅੱਛਾ, ਇਹਦੇ ਨਾਲ ਹੀ ਜੀ ਰਿਟਾਇਰਮੈਂਟ ਦੀ, ਅਤੇ ਵਰਡ ਜਿਹੜਾ ਰਿਟਾਇਰਮੈਂਟ ਹੈ ਉਸਨੂੰ ਕਿਵੇਂ ਤੁਸੀਂ ਦੱਸਦੇ ਹੋ ਅਤੇ ਉਸਨੂੰ ਕਿਵੇਂ ਸਮਝਾਓਗੇ? ਹਾਂਜੀ ਬਾਈ ਜੀ, ਜਿਹੜਾ ਰਿਟਾਇਰਮੈਂਟ ਵਰਡ ਹੈ ਜੀ, ਉਹ ਵੀ ਰਿਟਾਇਰ ਹੀ ਹੋ ਗਿਆ ਜੀ। ਹੁਣ ਆਪਾਂ ਦੇਖੀਏ ਜਿਹੜਾ ਹੁਣ ਪਹਿਲਾਂ ਆਪਾਂ ਸੋਚਦੇ ਸੀ ਬੰਦਾ 65 ਸਾਲ 'ਤੇ ਰਿਟਾਇਰ ਹੋਊਗਾ, ਹੁਣ ਉਹ ਵੀ ਟਾਈਮ ਚੱਕਿਆ, ਕਿਸੇ ਨੂੰ ਕਹਿੰਦਾ ਵੀ ਬੰਦਾ ਰਿਟਾਇਰ ਹੋ ਗਿਆ, ਉਹ ਵੀ ਕਹਿੰਦਾ ਲੈ ਹਾਲ ਤਾਂ ਮੈਂ ਜਿੰਮ ਜਾਂਦਾ, ਮੈਂ ਰਿਟਾਇਰ ਕਿੱਥੇ ਹੋ ਗਿਆ ਜੀ। ਸੋ ਇਸ ਕਰਕੇ ਜਿਹੜਾ ਵਰਡ ਹੈ ਜੀ, ਉਹ ਵੀ ਰਿਟਾਇਰ ਹੋ ਗਿਆ, ਕਿਉਂਕਿ ਹੁਣ ਆਪਾਂ ਲੌਂਗ ਟਰਮ ਤੱਕ ਆਪਾਂ ਹੁਣ ਕੰਮ ਕਰਦੇ ਹਾਂ, ਕਿਉਂਕਿ ਪਹਿਲਾਂ ਜਿਹੜਾ ਸੀ 65 ਔਰ 70 ਹੋ ਗਿਆ, ਹੁਣ 75 ਇਹ ਵੀ ਸਰਵੇ ਆਇਆ ਜੀ, ਉਹ ਵੀ ਸੋਚਦੇ ਅਸੀਂ ਹਾਲੇ ਸਾਡੇ 20 ਜਾਂ 25 ਸਾਲ ਹੋਰ ਪਏ ਨੇ, ਜਿਹੜਾ 65 ਜਾਂ 70 ਸਾਲ ਦਾ ਵੀ ਹੈਗਾ ਅਸੀਂ ਹਾਲੇ ਕੰਮ ਕਰਨਾ। ਸੋ ਇਸੇ ਕਰਕੇ ਵੀ ਹੈਵ ਟੂ ਰੀਇਨਵੈਸਟ ਇਨ ਆਰ ਸੈਲਫ, ਅਸੀਂ ਆਪਦੇ ਆਪ 'ਤੇ ਇਨਵੈਸਟ ਕਰੀਏ, ਆਪਦੇ ਆਪ ਨੂੰ ਅਸੀਂ ਵਧੀਆ ਕਿੱਦਾਂ ਰੱਖ ਸਕਦੇ ਹਾਂ, ਮੇਨਟੇਨ ਕਿੱਦਾਂ ਰੱਖ ਸਕਦੇ ਹਾਂ। ਇਹੀ ਨਹੀਂ ਵੀ ਸਾਡੀ ਫਾਈਨੈਂਸ਼ੀਅਲ ਹੈਲਥ ਹੈ, ਸਾਡੀ ਆਪ ਦੀ ਹੈਲਥ ਵੀ, ਉਸ 'ਤੇ ਵੀ ਅਸੀਂ ਖਰਚਾ ਕਰੀਏ ਅਤੇ ਆਪਦੇ ਪਰਿਵਾਰ 'ਤੇ ਵੀ, ਅਤੇ ਸਾਰਿਆਂ ਨੂੰ ਮੇਨਟੇਨ ਰੱਖੀਏ ਲੌਂਗ ਟਰਮ ਵਾਸਤੇ। ਇੱਕ ਤਾਂ ਫਾਈਨੈਂਸ਼ੀਅਲ ਸਟੇਬਿਲਿਟੀ ਵਾਸਤੇ ਸਾਨੂੰ ਆਹ ਚੀਜ਼ਾਂ ਕਰਨੀਆਂ ਪੈਣੀਆਂ ਨੇ, ਨਾਲ ਦੀ ਨਾਲ ਸਾਨੂੰ ਇਹ ਪਤਾ ਵੀ ਇਹ ਅਸੀਂ 70-80 ਘੰਟੇ ਇੱਦਾਂ ਹੀ ਕੰਮ ਕਰ ਨਹੀਂ ਸਕਦੇ ਸਾਰੀ ਉਮਰ ਵਾਸਤੇ। ਇਹ ਹੈ ਵੀ ਜਿਹੜੇ ਸਾਡੇ ਗੋਲਸ ਪੂਰੇ ਕਰਨੇ ਉਹ ਕਿੱਦਾਂ ਹੋਣਗੇ, ਉਸੇ ਹਿਸਾਬ ਨਾਲ ਸਾਨੂੰ ਬਹਿ ਕੇ ਜ਼ਰੂਰਤਾਂ ਦੇ ਹਿਸਾਬ ਨਾਲ ਆਪਦੀ ਇਨਕਮ ਕ੍ਰੀਏਸ਼ਨ ਜ਼ਰੂਰ ਕਰੀਏ, ਸਾਡੀ ਇਨਕਮ ਆਉਂਦੀ ਰਹੇ, ਕਿਉਂਕਿ ਇਨਕਮ ਦਾ ਸੋਰਸ ਹੈਗਾ ਫਿਰ ਸਾਰਾ ਕੁਛ ਹੀ ਵਧੀਆ, ਸਾਰੇ ਗੋਲ ਸਾਡੇ ਵਧੀਆ ਹੋਣਗੇ, ਸਾਰੀਆਂ ਚੀਜ਼ਾਂ ਸਾਡੀਆਂ ਹੋਣਗੀਆਂ। ਅੱਜ ਹੀ ਅਸੀਂ ਸੇਵਿੰਗ ਕਰਨੇ ਸ਼ੁਰੂ ਕਰਾਂਗੇ ਤਾਂ ਹੀ ਕੁਛ ਨਾ ਕੁਛ, ਭਾਵੇਂ RRSP ਹੋ ਗਈ, TFSA ਹੋ ਗਈ ਜਾਂ ਲਾਈਫ ਇੰਸ਼ੋਰੈਂਸ 'ਚ ਵੀ, ਕਿਉਂਕਿ ਜੇ ਆਪਾਂ ਸੇਫਟੀ ਦੇਖਦੇ ਹਾਂ ਲਾਈਫ ਇੰਸ਼ੋਰੈਂਸ ਦੇ ਵਿੱਚ ਗਰੰਟੀਡ ਮਨੀ ਜਿਹੜੀ ਤੁਹਾਨੂੰ ਹੈਗੀ ਹੈ, ਵੀ ਕਿਸੇ ਵੀ ਚੀਜ਼ 'ਚ ਆਪਾਂ ਦੇਖਦੇ ਹਾਂ ਗਰੰਟੀ ਵਰਡ ਹੈ, ਔਖਾ ਆ, ਉੱਦਾਂ ਹੀ ਤੁਸੀਂ ਇਨਵੈਸਟਮੈਂਟ 'ਚ ਵੀ ਗਰੰਟੀ ਕਰ ਸਕਦੇ ਹੋ ਤੁਸੀਂ ਆਪਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ। ਇੱਕ ਹੋਰ ਜੀ ਸਰਵੇ ਹੈਗਾ ਵੀ ਅੱਜ ਕੱਲ੍ਹ ਜਿਹੜੇ ਆਪਾਂ ਮਿਲੇਨੀਅਲਸ ਦੀ ਗੱਲ ਕਰਦੇ ਹਾਂ, ਬਹੁਤ ਹੀ ਜ਼ਿਆਦਾ ਹੁਣ ਐਕਟਿਵ ਨੇ, ਕਿਉਂਕਿ ਸਾਡਾ ਸਾਰਿਆਂ ਨੂੰ ਵੱਡੀ ਜਿਹੜੀ ਵੈਲਥ ਹੈ ਟ੍ਰਾਂਸਫਰ ਹੋਣੀ ਹੈ, ਜਿਹੜੇ ਬੇਬੀ ਬੂਮਰਸ ਨੇ ਰਿਟਾਇਰ ਹੋਣੇ ਜੀ, ਟ੍ਰਿਲੀਅਨਸ ਔਫ ਡਾਲਰ ਨੇ ਜਿਹੜੇ ਟ੍ਰਾਂਸਫਰ ਹੋਣਗੇ ਆਪਣੇ ਬੇਬੀ ਬੂਮਰਸ ਤੋਂ ਲੈ ਕੇ ਹੁਣ ਮਿਲੇਨੀਅਲਸ ਦੇ ਵਿੱਚ, ਤਾਂ ਹੀ ਹੁਣ ਤੁਸੀਂ 18 ਜਾਂ 19 ਸਾਲ ਦੇ ਕਿਸੇ ਨੂੰ ਜਨਰੇਸ਼ਨ ਜੈਨ ਨਾਲ ਵੀ ਜੈਡ ਨਾਲ ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਵੀ ਆਪਦੇ ਫਾਈਨੈਂਸ਼ੀਅਲ ਦੇ ਪ੍ਰਤੀ ਹੁਣ ਅਪ ਫਰੰਟ ਨੇ, ਪ੍ਰੋਟੈਕਟ ਕਰਨਾ ਚਾਹੁੰਦੇ, ਉਹਨਾਂ ਨੂੰ ਪਤਾ ਵੀ ਇੱਕ ਤੁਹਾਨੂੰ ਐਡਵਾਈਸ ਮਿਲ ਗਈ ਬੇਬੀ ਬੂਮਰਸ ਤੋਂ, ਨਾਲੇ ਉਹਨਾਂ ਨੂੰ ਪੈਸੇ ਮਿਲ ਰਹੇ ਨੇ। ਹੁਣ ਜਿਹੜੇ ਆਪਣੀ ਜਨਰੇਸ਼ਨ ਦੇ ਆਪਾਂ ਬੱਚਿਆਂ ਨਾਲ ਲਿਜਾ ਕੇ ਕਹਿ ਰਹੇ ਹਾਂ ਭਾਈ ਆਪਣੀ ਇੰਸ਼ੋਰੈਂਸ ਕਰੋ, ਸਾਨੂੰ ਪਤਾ ਜਿਹੜੀਆਂ ਚੀਜ਼ਾਂ ਅਸੀਂ ਵਾਂਝੇ ਰਹਿ ਗਏ ਉਹ ਤੁਸੀਂ ਕਰੋ, ਬਹੁਤ ਵਧੀਆ ਲੱਗਦਾ ਆ ਕੇ ਉਹੀ ਜਿਹੜੀਆਂ ਚੀਜ਼ਾਂ ਅੱਗੇ ਜਨਰੇਸ਼ਨ ਜਨਰੇਸ਼ਨ ਆਪਾਂ ਪਾਸ ਕਰਦੇ ਹਾਂ, ਉਹੀ ਸਾਡੀ ਕਮਾਈ ਹੈ, ਉਹੀ ਜਿਹੜੀਆਂ ਚੀਜ਼ਾਂ ਤੋਂ ਅਸੀਂ ਨਹੀਂ ਲੈ ਸਕੇ, ਹੁਣ ਅਸੀਂ ਸੋਚਦੇ ਸਾਡੇ ਕੋਲ ਹੁੰਦੀਆਂ ਤਾਂ ਵਧੀਆ ਹੋਣੀਆਂ ਸੀਗੀਆਂ, ਉਹੀ ਆਪਾਂ ਉਹਨਾਂ ਨੂੰ ਰਾਹ ਪਾ ਸਕਦੇ ਹਾਂ, ਅਤੇ ਆਹ ਚੀਜ਼ਾਂ ਜਿਹੜੀਆਂ ਨੇ ਇੰਪੋਰਟੈਂਟ ਬਹੁਤ ਨੇ ਜੀ। ਅਤੇ ਬਿਜ਼ਨਸ ਦੇ ਵਿੱਚ ਜਿਹੜੇ ਟੂਲਸ ਨੇ ਉਹ ਕੀ ਨੇ, ਇਹਨੂੰ ਕੀ ਪ੍ਰਵਾਹ, ਇਹਨੂੰ ਕਿਵੇਂ ਪ੍ਰਵਾਸ਼ ਕਰੋਗੇ ਤੁਸੀਂ? ਹਾਂਜੀ, ਦੇਖੋ ਜੀ, ਕੋਈ ਵੀ ਟ੍ਰੇਡਮੈਨ ਆਪਾਂ ਸਿੰਪਲ ਲਫਜ਼ਾਂ 'ਚ ਗੱਲ ਕਰਦੇ ਹਾਂ, ਇੱਕ ਜਿਹੜਾ ਨੇਲ ਹੈ, ਨੇਲ ਨਹੀਂ ਲੱਗਦਾ ਜੀ ਹੈਮਰ ਤੋਂ ਬਗੈਰ, ਠੀਕ ਹੈ ਜੀ, ਕਿਉਂਕਿ ਟੂਲਸ ਜਿਹੜੇ ਨੇ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਚਾਹੀਦੇ ਨੇ। ਜੇ ਮੈਂ ਹੁਣ ਕਿਸੇ ਨਾਲ ਬਹਿਣਾ, ਕਿਸੇ ਦੀ ਏਜ 50 ਹੈ, ਉਹਨਾਂ ਨੂੰ ਮੈਂ ਦੱਸ ਸਕਦਾ ਮੇਰੇ ਕੋਲ ਟੂਲਸ ਹੈਗੇ ਨੇ, ਸੋਫਟਵੇਅਰ ਨੇ, CRM ਹੈਗੇ, ਉਹਨਾਂ ਨੂੰ ਦੇਖ ਕੇ ਸਾਨੂੰ ਦੱਸਣਾ ਵੀ ਰਿਸਕ ਕਿੰਨਾ ਹੈਗਾ ਇਸ ਇੰਡੀਵਿਜੁਅਲ 'ਤੇ, ਵੀ ਕਿੰਨੀਆਂ ਜ਼ਰੂਰਤਾਂ ਹੈਗੀਆਂ ਨੇ ਪਰਿਵਾਰ ਦੀਆਂ, ਕਿਉਂਕਿ ਜਦੋਂ ਇੱਕ ਪ੍ਰਿੰਟ ਕਰਕੇ ਮੂਹਰੇ ਰੱਖਦਾ ਜੀ, ਆਹ ਤੁਹਾਡੇ ਆਪਣੇ ਰਿਸਕ ਹੈਗੇ ਨੇ, ਡਿਸੇਬਿਲਟੀ ਦੇ, ਕ੍ਰਿਟੀਕਲ ਦੇ, ਲਾਈਫ ਦੇ ਨੇ, ਇੰਨੇ ਪਰਸੈਂਟੇਜ ਰਿਸਕ ਹੈਗਾ, ਟੂਲਸ ਦੇ ਬਗੈਰ ਕੁਛ ਨਹੀਂ ਹੈਗਾ, ਕਿਉਂਕਿ ਤਾਂ ਹੀ ਟੂਲਸ ਕਰਕੇ ਹੀ ਆਪਾਂ ਓਲਾ ਚੱਕਿਆ ਜੀ, ਔਨਲਾਈਨ ਪਲੇਟਫਾਰਮ ਕੀਤਾ, ਹੁਣ ਤਾਂ ਵੀ ਇਹੀ ਨਹੀਂ ਕੋਈ ਹੈਗਾ ਆਪਾਂ 5 ਬੰਦਿਆਂ ਨੂੰ ਫੋਰਨ ਕਰਨਾ ਜੀ ਜਿਹੜੀ ਚੀਜ਼ ਸਸਤੀ ਮਿਲਦੀ ਹੈ, ਆਪਾਂ ਤਾਂ ਬਿਲਕੁਲ ਹੀ ਥਿੰਕ ਇੰਸ਼ੋਰੈਂਸ ਦੀ ਵੈਬਸਾਈਟ 'ਤੇ ਕੋਈ ਵੀ ਜਾਵੇ, ਥਿੰਕ ਇੰਸ਼ੋਰੈਂਸ .ca ਆਪਦੇ ਜਿਹੜੇ ਜਾ ਕੇ ਆਪਦਾ ਡੇਟ ਆਫ ਬਰਥ ਪਾਵੇ ਅਤੇ ਅਮਾਊਂਟ ਆਫ ਕਵਰੇਜ ਪਾਵੇ, ਤੁਸੀਂ ਕਿਤੇ ਵੀ ਬੈਠੇ ਹੋ, ਘਰੇ ਬੈਠੇ ਤੁਸੀਂ ਕਲਿੱਕ ਕੀਤੀ
ਉਹ ਟੂਲਸ ਹੀ ਨੇ ਜੀ, ਤੁਹਾਨੂੰ ਪਤਾ ਲੱਗ ਗਿਆ ਵੀ ਇਹ ਚੀਜ਼ ਇਦੋਂ ਸਸਤੀ ਸਾਰੇ ਕੈਨੇਡਾ 'ਚ ਕਿਤੇ ਨਹੀਂ ਮਿਲਣੀ। ਫਿਰ ਤੁਹਾਡੀਆਂ ਜ਼ਰੂਰਤਾਂ, ਤੁਸੀਂ ਆਪਦੀ ਅਪੁਆਇੰਟਮੈਂਟ ਸੈੱਟ ਕਰ ਸਕਦੇ ਹੋ ਫੋਨ 'ਤੇ ਹੀ ਘਰੇ ਬੈਠੇ ਤੁਸੀਂ ਆਪਦੀ ਪੋਲਿਸੀ ਖਰੀਦ ਸਕਦੇ ਹੋ। ਹੁਣ ਤਾਂ ਵੀ ਨਹੀਂ ਪੇਪਰ ਨਾਲ ਸਾਈਨ ਕਰਨ ਦੀ ਵੀ ਲੋੜ ਨਹੀਂ, ਡਿਜੀਟਲ ਸਾਈਨ ਹੋ ਜਾਂਦੇ ਨੇ ਟੈਕਸਟ ਮੈਸੇਜ ਨਾਲ ਫੋਨ 'ਤੇ, ਅਤੇ ਜਾਂ ਤੁਸੀਂ ਮਿਲਣਾ ਵੀ ਚਾਹੁੰਦੇ ਹੋ ਆਫਿਸ ਵੀ ਖੁੱਲ੍ਹਾ ਮਿਲ ਕੇ, ਆਹ ਸਾਰੇ ਟੂਲਸ ਹੈਗੇ ਨੇ, ਕੰਮ ਸਿਖਾਲਾ ਹੋ ਜਾਂਦਾ ਟੂਲਸ ਦੇ ਨਾਲ। ਇਹ ਵੀ ਜਿੰਨੀਆਂ ਵੀ ਤੁਹਾਡੀਆਂ ਫਿਰ ਉਦੋਂ ਬਾਅਦ ਫੋਲੋਅਪਸ ਨੇ, ਰਿਮਾਈਂਡਰ ਨੇ, ਤੁਹਾਡੇ ਨੋਟਸ ਨੇ, ਉਹ ਸਾਰੇ ਜ਼ਿਆਦਾ ਹੋਣੇ ਬਹੁਤ ਜ਼ਰੂਰੀ ਨੇ। ਇਸ ਟੂਲਸ ਤੋਂ ਬਗੈਰ ਨਹੀਂ ਕੁਛ ਵੀ ਹੈਗਾ ਜੀ। ਇਸੇ ਕਰਕੇ ਟੂਲਸ ਹੋਣੇ, ਜਿੱਦਾਂ ਜਿੱਦਾਂ ਤੁਸੀਂ ਗਰੋ ਕਰਦੇ ਹੋ ਤੁਹਾਨੂੰ ਟੂਲਸ ਵੀ ਐਡ ਆਪਦੇ ਸਿਸਟਮ 'ਚ ਕਰਨੇ, ਉਹ ਅਸੀਂ ਕਰਦੇ ਹਾਂ। ਦੈਟਸ ਵਾਈ ਵੀ ਆਪਾਂ ਬਹੁਤ ਰਿਕਮੈਂਡ ਕਰਦੇ ਹਾਂ, ਜ਼ਰੂਰ ਕੁਛ ਨਾ ਕੁਛ ਹੋਵੇ। ਲੌਂਗ ਵੀਕਐਂਡ ਸਪੈਸ਼ਲ ਅਤੇ ਕੋਈ ਆਖਰ ਦੇ ਵਿੱਚ ਜਿਹੜੀ ਸਲਾਹ ਦੇਣੀ ਹੈ? ਹਾਂਜੀ ਬਿਲਕੁਲ ਜੀ, ਕੋਈ ਵੀ ਕਿਤੇ ਵੀ ਸਾਰਿਆਂ ਨੂੰ ਸੇਫ ਹੋਵੇ ਲੌਂਗ ਵੀਕਐਂਡ ਜੀ, ਆਪਦੇ ਪਰਿਵਾਰਾਂ 'ਚ ਰਹੋ ਜਿੰਨਾ ਆਪਾਂ ਪ੍ਰੋਟੈਕਟ ਕਰ ਸਕਦੇ ਹਾਂ ਆਪਦੇ ਆਪ ਨੂੰ। ਇਹ ਹੈ ਵੀ ਕੋਈ ਵੀ ਤੁਹਾਡਾ ਕੁਐਸਚਨ ਹੈ ਜੀ, 24 ਆਵਰ ਆਪਾਂ ਅਵੇਲੇਬਲ ਹੈਗੇ ਹਾਂ ਜੀ। ਕਿਸੇ ਨੂੰ ਕੁਐਸਚਨ ਹੈ ਔਨਲਾਈਨ 24 ਆਵਰ 4, ਇਹ ਕਹਿੰਦਾ ਜੀ ਕਿਉਂਕਿ ਆਪਾਂ ਕਾਲ ਨਹੀਂ ਲੈਂਦੇ 24, ਇਹ ਵੀ ਰਾਤ ਨੂੰ ਤੁਸੀਂ ਸਾਡੀ ਔਨਲਾਈਨ ਜਾ ਕੇ ਤੁਸੀਂ ਕੋਰਟ ਵੀ ਕੱਢ ਸਕਦੇ ਹੋ, ਟੈਕਸਟ ਮੈਸੇਜ ਕਰ ਸਕਦੇ ਹੋ, ਉਸ ਬਾਅਦ ਤੁਹਾਨੂੰ ਫਿਰ ਅਸੀਂ ਫੋਨ ਕਰ ਸਕਦੇ ਹਾਂ। ਜਿੱਥੇ ਵੀ ਹੋ ਤੁਸੀਂ BC ਅਤੇ ਅਲਬਰਟਾ 'ਚ, ਕੋਈ ਵੀ ਤੁਹਾਡਾ ਕੁਐਸਚਨ ਹੈ ਜੀ, 604-800-2872-13, ਜਾਂ ਅਲਬਰਟਾ ਦੇ ਵਿੱਚ ਸਾਡਾ ਛੋਟਾ ਵੀਰ ਰਮਨਦੀਪ ਸਿੰਘ ਕੋਹਤਾ ਕੈਲਗਰੀ 5876-97213, ਜਾਂ ਸਾਡੇ ਨੰਬਰ ਨੋਟ ਨਹੀਂ ਹੋਏ, ਸਿਰਫ ਗੂਗਲ 'ਚ ਥਿੰਕ ਇੰਸ਼ੋਰੈਂਸ ਪਾਲੋ ਜਾਂ ਪਰਮਿੰਦਰ ਸਿੰਘ ਟਿੰਦ, ਅਤੇ ਤੁਹਾਡੇ ਕੋਈ ਵੀ ਕੁਐਸਚਨ ਨੇ, ਕੋਈ ਵੀ ਸੁਝਾਅ ਨੇ ਅਤੇ ਨੈਕਸਟ ਸ਼ੋਅ ਵਾਸਤੇ ਉਹ, ਜਾਂ ਤੁਹਾਡੇ ਈਮੇਲ 'ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਫੇਸਬੁੱਕ ਹੈ ਥਿੰਕ ਇੰਸ਼ੋਰੈਂਸ .ca ਜੀ। ਧੰਨਵਾਦ ਥਿੰਕ ਗਿੱਲ ਸਾਹਿਬ ਹੈਵਿੰਗ ਔਨ ਯੋਰ ਸ਼ੋਅ ਜੀ, ਮਚ ਐਪਰੀਸ਼ੀਏਟ ਜੀ। ਧੰਨਵਾਦ ਜੀ, ਸ਼ੁਭ ਸ਼ਾਮਾਂ, ਥੈਂਕ ਯੂ ਸੋ ਮਚ ਗਿੱਲ ਸਾਹਿਬ ਭਾਈ। ਅੱਜ ਨਹੀਂ ਇੱਕ ਬੰਦੇ ਜਿਹੜੇ ਨੇ ਰਿਟਾਇਰ ਹੋ ਕੇ ਵੀ ਰਿਟਾਇਰ ਕਿਵੇਂ ਨਹੀਂ ਹੁੰਦੇ, ਇਸ ਦੀ ਅੱਜ ਰੇਡੀਓ ਕੈਨੇਡਾ ਨੇ ਇੱਕ ਨਿਊਜ਼ ਬ੍ਰੇਕ ਕੀਤੀ ਆ, ਜਿਹਦੇ ਵਿੱਚ ਸਾਡੇ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ ਲਿਬਰਲ ਦੇ ਜਾਂ ਕ੍ਰੈਚਾਂ ਜਿਹੜੇ ਨੇ ਉਹ ਇਨਵੋਲਵ ਨੇ, ਔਰ ਬਹੁਤ ਹਾਈ ਸਟੇਕ ਇੱਕ ਡੀਲ ਜਿਹੜੀ ਇੱਕ ਮੌਂਟਰੀਅਲ ਦੇ ਅਮੀਰ ਬੰਦੇ ਨਾਲ ਚੱਲ ਰਹੀ ਸੀ, ਜਿਹ 'ਚ ਜਪਾਨ ਵੀ ਇਨਵੋਲਵ ਹੈ, ਅਤੇ ਇਹਦੇ 'ਚ ਇਹ ਬਿਜ਼ਨਸ ਵਾਲੇ ਬੰਦੇ ਅਤੇ ਵਕੀਲ ਅਤੇ ਇੱਕ ਲੈਬਰਾਡੋਰ ਦੇ ਵਿੱਚ ਇੰਟਰਨੈਸ਼ਨਲ ਨਿਊਕਲੀਅਰ ਵੇਸਟ, ਜਿਹੜਾ ਯੂਰੇਨੀਅਮ ਜਿਹੜਾ ਜਾਂਦਾ ਹੈ, ਵਰਤਿਆ ਹੋਇਆ ਯੂਰੇਨੀਅਮ, ਉਹਨੂੰ ਦੁਬਾਰਾ ਜ਼ਮੀਨ ਦੋਜ਼ ਕਰਨ ਦੇ ਲਈ ਬਹੁਤ ਸੀਕ੍ਰੇਟਿਵਲੀ ਇੱਕ ਕੰਮ ਕਰ ਰਹੇ ਸੀ। April 2020 ਦੇ ਵਿੱਚ ਇਹ ਮੀਟਿੰਗ ਹੋਣੀ ਸੀ, ਪਰ ਪੈਨਡੈਮਿਕ ਨੇ ਇਹ ਚੀਜ਼ ਰੋਕ ਦਿੱਤੀ। ਇਹ ਜਿਹੜੀਆਂ ਈਮੇਲਸ 2019 ਅਤੇ 2020 ਦੀਆਂ ਰੇਡੀਓ ਕੈਨੇਡਾ ਨੂੰ ਦੇ ਜਿਹੜਾ ਇਨਵੈਸਟੀਗੇਟਿਵ ਪ੍ਰੋਗਰਾਮ ਹੈ ਇੱਕ, ਉਹਨੂੰ ਜਿਹੜੀਆਂ ਮਿਲੀਆਂ, ਅਤੇ ਉਹਦੇ 'ਚ ਇਕੱਲੇ ਕੈਨੇਡਾ ਦੀਆਂ ਨਹੀਂ, ਦੁਨੀਆ ਦੇ ਵਿੱਚੋਂ ਜਿਹੜਾ ਨਿਊਕਲੀਅਰ ਵੇਸਟ ਹੈ ਉਹਨੂੰ ਲਿਆ ਕੇ ਅਟਲਾਂਟਿਕ ਕੈਨੇਡਾ ਵਿੱਚ ਦੱਬਣ ਦੀ ਕਹਾਣੀ ਸੀ। ਕ੍ਰੈਚਾਂ ਇਹਦੇ 'ਚ ਇੱਕ ਪਲੇਅਰ ਸੀ, ਅਤੇ ਇਹਦੇ 'ਚ ਕਿਉਂਕਿ ਸਰਕਾਰੀ ਦਰਬਾਰੇ ਉਹਨਾਂ ਦੀ ਜਿਹੜੀ ਜਗ੍ਹਾ ਲਿਬਰਲ ਪਾਰਟੀ ਦੇ ਵਿੱਚ ਉਹਨਾਂ ਦਾ ਉੱਚਾ ਅਹੁਦਾ ਹੈ, ਅਤੇ ਚਾਹੇ ਉਹ ਰਿਟਾਇਰਡ ਵੀ ਹੋ ਗਏ, ਮੋਸਟਲੀ ਸਾਰੇ ਜਿੰਨੇ ਵੀ ਨੇ ਇਹ ਜ਼ਿਆਦਾਤਰ ਪ੍ਰਧਾਨ ਮੰਤਰੀ ਜਿਹੜੇ ਨੇ ਨਾ ਉਹ ਇਨੀਸ਼ੀਏਟਿਵ ਲੈਂਦੇ ਆ, ਸਟ੍ਰੀਜਿਕ ਇਨੀਸ਼ੀਏਟਿਵ, ਜਿਵੇਂ ਕੈਨੇਡਾ ਇੰਡੀਆ ਫਾਊਂਡੇਸ਼ਨ ਜਾਂ ਜੇ ਹਰ ਪਰੋਣੀ ਵੀ ਇਨਵੋਲਵ ਨੇ, ਹੋਰ ਵੀ। ਹੁਣ ਇਹ ਇੱਕ ਆਮ ਕਹਾਣੀ ਨਹੀਂ ਸੀ, ਹੈ ਇਹ ਬਹੁਤ ਵੱਡੀ ਕਹਾਣੀ ਸੀ। ਜਦ ਹੁਣ ਇਹ ਬ੍ਰੇਕ ਹੋ ਗਈ, ਇਹਦੇ ਵਿੱਚ ਅਸਲ ਤਾਂ ਪੈਨਡੈਮਿਕ ਨੇ ਦੱਬਤੀ, ਨਹੀਂ ਤਾਂ ਇਹ ਗੱਲ ਸਿਰੇ ਚੜ੍ਹਨੀ ਸੀ। ਈਮੇਲਸ ਨੇ ਜਿਹੜੀਆਂ ਉਸ ਨੂੰ ਬਹੁਤ ਸੀਕ੍ਰੈਟਲੀ ਰੱਖਿਆ ਗਿਆ, ਅਤੇ ਉਹਨੂੰ ਇਹ ਕਿਹਾ ਗਿਆ ਕਿ ਇਸ ਨੂੰ ਬਾਹਰ ਨਹੀਂ ਜਾਣ ਦੇਣਾ, ਲੀਕ ਨਹੀਂ ਕਰਨੀ। 2 ਈਮੇਲਾਂ 19 ਅਤੇ 20 ਦੀਆਂ, ਹੁਣ ਆਮ ਨਹੀਂ ਇਹ ਜਿਹੜੀਆਂ ਈਮੇਲ ਜਿਹੜੀਆਂ ਦਿੱਤੀਆਂ ਗਈਆਂ, ਪਰ ਕਿਵੇਂ ਨਾ ਕਿਵੇਂ ਉਹਨਾਂ ਨੇ ਇਸ ਸੀਕ੍ਰੇਟ ਪ੍ਰੋਜੈਕਟ 'ਤੇ ਗੱਲ ਕਰਨੀ ਸੀ ਕਿ ਨਿਊਕਲੀਅਰ ਵੇਸਟ ਦੂਜੀਆਂ ਦੇਸ਼ਾਂ ਤੋਂ ਲਿਆ ਕੇ ਲੈਬਰਾਡੋਰ ਦੇ ਵਿੱਚ ਜ਼ਮੀਨ ਦੋਜ਼ ਕਰਨਾ। ਕ੍ਰੈਚਨ ਇਹਦਾ ਮੇਨ ਪਲੇਅਰ ਸੀ, ਹੋਰ ਇਹਦਾ ਪਲਾਨ ਦਾ ਜਿਹੜਾ ਬੰਦੇ ਸੀ ਉਹਦੇ ਵਿੱਚ ਇੱਕ ਜੈਪਨੀਜ਼ ਪਬਲਿਕ ਰਿਲੇਸ਼ਨ ਏਜੰਸੀ ਸੀ, ਹਿੱਸਾ ਫੂਮਿਕੋਗਾ, ਉਹ ਸੀ। ਕ੍ਰੈਚਨ ਨੇ ਸਮਰ 2019 ਦੇ ਵਿੱਚ ਜਿਹੜੀ ਇੱਕ ਗੱਲਬਾਤ ਕੀਤੀ, ਈਮੇਲ ਕੀਤੀ, ਅਤੇ ਕਿ ਮੈਂ ਇਸ ਚੀਜ਼ ਦੇ ਫੇਵਰ 'ਚ ਹਾਂ, ਕਿਉਂਕਿ ਜਿਉਂ ਹੀ ਤੁਹਾਨੂੰ ਪਤਾ ਫੂਕੂਸ਼ੀਮਾ ਦਾ ਜਿਹੜਾ ਨਿਊਕਲੀਅਰ ਪਾਵਰ ਪਲਾਂਟ ਦਾ ਜਿਹੜਾ ਰੇੜਕਾ ਪਿਆ ਸੀ ਜਪਾਨ ਦੇ ਵਿੱਚ, ਕਿਉਂਕਿ ਭੂਚਾਲ, ਸੁਨਾਮੀ ਬੜੇ ਇਸ਼ੂ ਨੇ, ਉੱਥੇ ਉਸ ਨੂੰ ਦੱਬਣਾ ਬੜਾ ਔਖਾ ਸੀ, ਅਤੇ ਉਹਦੇ 'ਤੇ ਇਨੀਸ਼ੀਏਟਿਵ ਲਿਆ ਗਿਆ।
ਕੈਨੇਡਾ ਹੁਣ ਇਹਦੇ 'ਤੇ ਬੇਸ ਕ੍ਰੈਚਿੰਗ ਕੇ ਬਣਾਉਂਦੇ ਨੇ ਕਿ ਵੀ ਅਸੀਂ ਸਪਲਾਇਰ ਆ ਨਿਊਕਲੀਅਰ ਫਿਊਲ ਦੇ ਦੁਨੀਆ ਨੂੰ ਦੇਣ ਦੇ, ਅਤੇ ਮੈਂ ਸਦਾ ਹੀ ਇਹ ਸੋਚਦਾ ਰਿਹਾ ਵੀ ਕੈਨੇਡਾ ਨੂੰ ਵਾਪਸ ਇਹ ਲਿਆਉਣਾ ਚਾਹੀਦਾ ਅਤੇ ਇਹਦਾ ਮੇਨ ਗਰੰਟਰ ਬਣਨਾ ਚਾਹੀਦਾ ਕਿ ਸੇਫ ਸਟੋਰੇਜ ਹੋਵੇ। ਅਤੇ ਹੁਣ ਉਹਨਾਂ 'ਚ ਕਹਿੰਦੇ ਨੇ ਵੀ ਮੈਂ ਅਰੇਂਜ ਕਰਾਂਗਾ ਡਿਸਕਸ਼ਨ ਕੈਨੇਡਾ ਅਤੇ ਹੋਰ ਪ੍ਰੋਵਿੰਸ ਅਤੇ ਪੋਟੈਂਸ਼ੀਅਲ ਪਾਰਟਨਰਸ ਕੰਟਰੀ ਦੇ ਨਾਲ, ਅਤੇ ਕਿਤੇ ਨਾ ਕਿਤੇ ਨੌਰਥ ਈਸਟਰਨ ਕੈਨੇਡਾ ਦੇ ਵਿੱਚ ਇਹ ਚੀਜ਼ ਕੀਤਾ ਜਾਵੇ। ਹੁਣ ਇਹਦੇ 'ਤੇ ਜਿਹੜਾ ਵਿਚਾਰ ਦਿੱਤੇ ਨੇ, ਜਿਹੜੇ ਇਹਦੇ 'ਤੇ ਪ੍ਰਤੀਕਰਮ ਹੋਏ ਨੇ, ਉਹ ਹੈ ਮਾਈਕਲ ਸ਼ਨਾਈਡਰ, ਜਿਹੜਾ ਇੰਟਰਨੈਸ਼ਨਲ ਕੰਸਲਟੈਂਟ ਆ ਨਿਊਕਲੀਅਰ ਏਜੰਸੀ ਦਾ ਪੈਰਿਸ ਦੇ ਵਿੱਚ। ਉਹ ਕਹਿੰਦਾ ਵੀ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ, ਕਹਿੰਦਾ ਮੈਨੂੰ ਇਸ ਨੇ ਬੜਾ ਸਟਨ ਕੀਤਾ ਕਿ ਛੋਟਾ ਜਿਹਾ ਇੱਕ ਗਰੁੱਪ ਹਾਈ ਪ੍ਰੋਫਾਈਲ ਰੀਪ੍ਰਜੈਂਟੇਟਿਵ ਜਿਹੜੇ ਉਹ ਇਹ ਇਕੱਠਾ ਕਰਨ ਲਈ ਇਕੱਠੇ ਹੋ ਕੇ ਇਸ ਸਾਜਿਸ਼ ਦਾ ਹਿੱਸਾ ਨੇ। ਮਾਈਕਲ ਸ਼ਨਾਈਡਰ ਨੇ ਬੜਾ ਕਰੜਾ ਹੋ ਕੇ ਲਿਖਿਆ, ਜਿਹੜਾ ਉਹ ਜਿਹੜਾ ਇਸ ਵਿਸ਼ੇ 'ਤੇ ਕੰਮ ਕਰਦਾ, ਇਹੋ ਜਿਹਾ ਪ੍ਰੋਜੈਕਟ ਉਹ ਕਹਿੰਦੇ ਗਵਰਨਮੈਂਟ ਤੋਂ ਬਿਨਾਂ ਨਹੀਂ ਹੋ ਸਕਦਾ। ਇੰਡਸਟਰੀਅਲਿਸਟ ਨਾਲ ਥੋੜ੍ਹਾ ਕਰ ਸਕਦੇ ਹੋ ਤੁਸੀਂ, ਇਹ ਗਵਰਨਮੈਂਟ ਨੇ ਜਿਹੜੀ ਇਨਵੋਲਵ ਨਹੀਂ ਕੈਨੇਡਾ ਦੀ। ਕ੍ਰੈਚ ਇੱਕ ਜਿਹੜਾ ਬਰਬੂਸ਼ੀ ਨਾਂ ਦਾ ਮੌਂਟਰੀਅਲ ਦਾ ਐਂਟਰਪਨਿਓਰ ਹੈ, ਉਹਦੇ ਨਾਲ ਰਲ ਕੇ ਇਹ ਗੇਮ ਕਰ ਰਿਹਾ ਕਿ ਇੱਕ ਵੱਡੀ ਸਾਈਟ ਜਿਹੜੀ ਹੈ ਇਹ ਪਰਮਾਣੂ ਵੇਸਟ ਦੀ ਬਣਾਈ ਜਾਵੇ ਅਟਲਾਂਟਿਕ ਕੈਨੇਡਾ 'ਚ। ਕਹਿੰਦਾ ਅਸੀਂ ਕਿਤੇ ਗਰਾਜ ਥੋੜ੍ਹਾ ਬਣਾਉਣ ਦੀ ਗੱਲ ਕਰ ਰਹੇ ਹਾਂ। ਮਾਈਕਲ ਸ਼ਨਾਈਡਰ ਨੇ ਪੈਰਿਸ ਤੋਂ ਇਹ ਗੱਲ ਕੀਤੀ ਅਤੇ ਉਹ ਕਹਿੰਦਾ ਵੀ ਹਾਈਲੀ ਕੰਪਲੈਕਸ ਪ੍ਰੋਜੈਕਟ ਹੈ ਜਿਹੜਾ, ਜਿਹਦੇ 'ਚ ਕੰਟਰੀ ਬਿਨਾਂ ਕੰਟਰੀ ਦੇ ਇਨਵੋਲਵਮੈਂਟ ਤੋਂ ਇਹਨੂੰ ਨਹੀਂ ਤੁਸੀਂ ਕਰ ਸਕਦੇ। ਅਤੇ ਨਾਲ ਉਹਨਾਂ ਨੇ ਕਿਹਾ ਕਿ ਇਹ ਗਰੁੱਪ ਨੇ ਇਸ ਨੂੰ ਕੋਵਿਡਲੀ ਬਹੁਤ ਲੁਕੋ ਕੇ ਰੱਖਿਆ ਅਤੇ ਗੱਲ ਜਿਹੜੀ ਚੱਲੀ ਹੈ ਡੀਪ ਜਿਓਲੋਜੀਕਲ ਰੈਸਪੋਸੀਟੋਰੀ, ਜਿਹੜਾ DGR ਜਿਸ ਨੂੰ ਕਿਹਾ ਜਾਂਦਾ, ਇਹ ਇੱਕ ਬਣਾਉਣ ਦੀ ਤਜਵੀਜ਼ ਆ ਅਤੇ ਸਰਕਾਰਾਂ ਤੋਂ ਬਿਨਾਂ ਇਹ ਤਜਵੀਜ਼ ਨਹੀਂ ਹੋ ਸਕਦੀ। ਇਹ ਹੰਡਰਡਸ ਆਫ ਮੀਟਰ ਡੀਪ ਇੱਕ ਸ਼ਾਫਟ ਕਰਕੇ ਜਿਹੜਾ ਉਸਨੂੰ ਥੱਲੇ ਸਿੱਟਿਆ ਜਾਂਦਾ ਹੈ। ਕਲਾਰਕ ਆਇਨ ਕਲਾਰਕ ਜਿਹੜੇ ਪ੍ਰੋਫੈਸਰ ਨੇ ਯੂਨੀਵਰਸਿਟੀ ਆਫ ਓਟਵਾ ਦੇ ਡਿਪਾਰਟਮੈਂਟ ਆਫ ਅਰਥ ਸਾਇੰਸਿਸ ਦੇ, ਉਹ ਕਹਿੰਦੇ ਇਹ ਜਿਹੜਾ ਸਿਸਟਮ ਹੈ DGR ਹੈ, ਇੱਕ ਮਾਈਨ ਦੇ ਤੌਰ 'ਤੇ ਹੁੰਦਾ ਜਿਹੜਾ 500 ਮੀਟਰ ਤੋਂ 1000 ਮੀਟਰ ਦੀਆਂ ਗੈਲਰੀਆਂ ਬਣਾ ਕੇ ਉਹਦੇ ਵਿੱਚ ਇਸ ਨੂੰ ਸੁੱਟ ਦਿੱਤਾ ਜਾਂਦਾ। ਫਿਨਲੈਂਡ ਅਤੇ ਸਵੀਡਨ ਦੇ ਵਿੱਚ ਹੈ। ਪਰ ਇਹ ਪਲੈਨ ਜਿਹੜਾ ਹੋਲਡ 'ਤੇ ਕਿਵੇਂ ਆਇਆ? ਕੀ ਕੈਨੇਡਾ ਦੇ ਵਿੱਚ ਰਾਜਨੀਤਿਕ ਬੰਦੇ ਆਪਣੇ ਰੁਤਬੇ ਦਾ, ਆਪਣੀ ਜਗ੍ਹਾ ਦਾ ਫਾਇਦਾ ਨਿੱਜੀ ਜ਼ਿੰਦਗੀ ਲਈ ਲੈਂਦੇ ਆ? ਇਹ ਮੇਰਾ ਸਵਾਲ ਹੈ। 604-204-0600। ਇਹ ਜਿਹੜੀ ਇੱਕ ਡੀਲ ਜਿਹੜੀ ਹੋ ਰਹੀ ਸੀ ਨਿਊਕਲੀਅਰ ਵੇਸਟ ਦੱਬਣ ਦੀ, ਇਹਦੇ ਵਿੱਚ ਅਮਰੀਕਾ ਦਾ ਗਵਰਨਮੈਂਟ ਦਾ ਜਿਹੜਾ ਨਿਊਕਲੀਅਰ ਐਡਵਾਈਜ਼ਰ ਟਿਮ ਫਰੇਜ਼ਰ, ਮੌਂਟਰੀਅਲ ਬੇਸਡ ਐਗਜ਼ੈਕਟਿਵ ਇੱਕ ਅਲਬਰਟ ਬਰਬੂਸ਼ੀ, ਅਤੇ ਉਸ ਤੋਂ ਬਾਅਦ ਜਪਾਨ ਦੀ ਨਿਊਕਲੀਅਰ ਅਤੇ ਪਬਲਿਕ ਰਿਲੇਸ਼ਨ ਇੰਡਸਟਰੀ ਦਾ ਮੇਨ ਬੰਦਾ, ਉਹ ਇਹਦੇ 'ਚ ਇਨਵੋਲਵ ਸੀ 2019 ਦੇ ਵਿੱਚ ਈਮੇਲ ਜਿਹੜੀਆਂ ਜਾਂ ਕ੍ਰੈਚਨ ਨੇ ਕੀਤੀਆਂ। ਕ੍ਰੈਚਨ ਇਸ ਦੇ ਵਿੱਚ ਉਹਨਾਂ ਦੀ ਲਾ ਫਰਮਾ ਡੈਂਟਨਸ, ਉਹਦੇ ਵਿੱਚ ਇੱਕ ਕੌਂਸਲ ਦੇ ਤੌਰ 'ਤੇ ਇਨਵੋਲਵ ਹੋ ਰਹੇ ਨੇ। ਪਰ CBC ਨੇ ਉਹਨਾਂ ਨੂੰ ਲਿਖਿਆ ਕਿ ਕ੍ਰੈਚਨ ਇਹਦਾ ਮੇਨ ਪਲੇਅਰ ਸੀ ਇਨੀਸ਼ੀਏਟਿਵ ਦਾ, ਅਤੇ ਜਿਹਦੇ ਹੀ ਕੈਨੇਡੀਅਨ ਹੁਣ ਦੀ ਗਵਰਨਮੈਂਟ 'ਚ ਲਿਬਰਲ ਗਵਰਨਮੈਂਟ ਦੇ ਵਿੱਚ ਅਤੇ ਪ੍ਰਧਾਨ ਮੰਤਰੀ ਟੂਡੋ ਦੇ ਨਾਲ ਬਹੁਤ ਨੇੜਲੇ ਸੰਬੰਧ ਨੇ। ਔਰ ਇਹ ਗੱਲ ਹੁਣੇ ਉੱਠਣੀ ਆ ਆਉਣ ਵਾਲੇ ਦਿਨਾਂ 'ਚ, ਇਹ ਅੱਜ ਮੈਂ ਤੁਹਾਨੂੰ ਸਾਂਝੀ ਕਰ ਰਿਹਾ। ਜਿਹੜਾ ਹਿਸਾ ਫੂਮੀ ਕੋਗਾ, ਉਹ ਮੇਜਰ ਪਲੇਅਰ ਹੈ ਜਪਾਨ ਦੀ ਨਿਊਕਲੀਅਰ ਅਤੇ ਪਬਲਿਕ ਰਿਲੇਸ਼ਨ ਏਜੰਸੀ ਦਾ, ਉਸ ਨੂੰ 2019 ਦੇ ਵਿੱਚ ਇਹ ਜਦ ਲਿਖੀ ਅਤੇ ਉਸ ਦੇ ਉੱਪਰ ਜਿਹੜਾ ਹੁਣ ਮੇਨ ਇਹਦੇ 'ਤੇ ਜਿਹੜਾ ਔਖਾ ਹੋਇਆ ਬੰਦਾ ਉਹ ਆ ਮਾਈਕਲ ਸ਼ਨਾਈਡਰ, ਜਿਹੜਾ ਇੰਟਰਨੈਸ਼ਨਲ ਕੰਸਲਟੈਂਟ ਆ ਨਿਊਕਲੀਅਰ ਏਜੰਸੀ ਦਾ, ਐਨਰਜੀ ਬੇਸਡ ਇਨ ਪੈਰਿਸ। ਉਹ ਕਹਿੰਦਾ ਮੈਂ ਬਹੁਤ ਹੈਰਾਨ ਨਹੀਂ, ਸ਼ੌਕਡ ਸਟੰਡ ਹੋਇਆ, ਮਤਲਬ ਪੱਥਰ ਵਾਂਗੂ ਹੋਇਆ ਕਿ ਹਾਈ ਪ੍ਰੋਫਾਈਲ ਰੀਪ੍ਰਜੈਂਟੇਟਿਵ ਇਹੋ ਜਿਹੀ ਇੱਕ ਸਾਜਿਸ਼ ਦੇ ਵਿੱਚ ਇਨਵੋਲਵ ਨੇ। ਅਤੇ ਉਹਨੇ ਇਸ ਗੱਲ 'ਤੇ ਗੱਲ ਕੀਤੀ, ਕਹਿੰਦੇ ਆਪਾਂ ਕਿਤੇ ਗਰਾਜ ਨਹੀਂ ਬਣਾ ਰਹੇ, ਅਸੀਂ ਬਹੁਤ ਹਾਈਲੀ ਲੀਥਲ ਜਿਹੜਾ ਯੂਰੇਨੀਅਮ ਯੂਜ਼ ਕੀਤਾ ਹੋਇਆ ਵੇਸਟ ਆ ਜਿਹੜਾ ਉਹ ਦੱਬਣ ਦੀ ਗੱਲ ਕਰ ਰਹੇ ਹਾਂ। ਜਿਹੜੀ ਜਗ੍ਹਾ ਲੱਭੀ ਗਈ ਉਹ ਲੈਬਰਾਡੋਰ ਦੇ ਵਿੱਚ ਲੱਭੀ ਗਈ, ਪਰ ਇਹ ਪੈਨਡੈਮਿਕ ਨੇ ਦਾ ਡਰਾਈ ਗ੍ਰੈਨਾਈਟ ਰੌਕ ਆਫ ਲੈਬਰਾਡੋਰ ਵੁੱਡ ਵੀ ਆਈਡੀਅਲ ਫਾਰ ਦਿਸ ਪਰਪਜ਼, ਕ੍ਰੈਚਨ ਨੇ 2019 'ਚ ਲਿਖਿਆ। ਅੱਛਾ, ਇਸ ਦੇ ਬਾਅਦ ਦੇ ਵਿੱਚ ਜਿਹੜਾ ਸਤੰਬਰ 2019 ਦੇ ਵਿੱਚ ਜਦ ਹਿੱਸਾ ਫੂਮੀ ਕੋਗਾ ਰਿਸਪੋਂਸ ਕਰਦਾ ਕ੍ਰੈਚਰ ਨੂੰ, ਉਹ ਕਹਿੰਦਾ ਵੀ ਇਹਦਾ ਸਕਸੈਸ ਪ੍ਰੋਜੈਕਟ ਦਾ ਹੋਜੂ
ਇਹ 'ਚ ਸਟੇਕ ਹੋਲਡਰਸ ਹੋਣਗੇ, ਪਰ ਇਹਦੀ ਗੱਲ ਇੱਕ ਖਿਆਲ ਰੱਖਣੀ ਆ ਵੀ ਲੀਕ ਨਾ ਹੋ ਜਾਵੇ। ਕ੍ਰਿਚਨ ਨੇ ਜਦੋਂ ਇਨਵਾਈਟ ਕੀਤਾ ਅਤੇ ਨਾਲ ਕੋਗਾ ਕਹਿੰਦਾ ਵੀ ਆਈ ਅੰਡਰਸਟੈਂਡ ਦੈਟ ਆਈ ਐਮ ਅਟੈਂਡਿੰਗ ਐਜ਼ ਏ ਪ੍ਰਾਈਵੇਟ ਪਰਸਨ, ਕਿਸੇ ਏਜੰਸੀ ਦੇ ਤੁਸੀਂ ਹੈੱਡ ਹੋ ਅਤੇ ਉਸੇ ਏਜੰਸੀ ਦਾ ਰਿਲੇਟਡ ਕੋਈ ਬਿਜ਼ਨਸ ਕਰਨ ਆ ਰਹੇ ਹੋ, ਤੁਸੀਂ ਉਸ ਨੂੰ ਪਰਸਨਲ ਕਿਵੇਂ? ਦੇਖੋ ਇਹ ਲਾਈਨਸ ਨੇ, ਕ੍ਰਿਚਿਆ ਵੀ ਲਿਖ ਰਿਹਾ, ਉਹ ਵੀ ਲਿਖ ਰਿਹਾ, ਦੋਨੇ ਇਹਦੇ ਵਿੱਚੋਂ ਵੀ ਕੱਲ੍ਹ ਨੂੰ ਜੇ ਰੌਲਾ ਪਵੇ ਜਿਵੇਂ ਅੱਜ ਪਿਆ ਇਹਦੇ 'ਚੋਂ ਨਿਕਲਣ ਦੀ ਵੀ ਗੱਲ ਹੋਵੇ। ਅਤੇ ਨਾਲ ਇਹਦੇ ਟੈਕੂਆ ਹਟੋਰੀ ਜਿਹੜਾ ਮੇਨ ਸੀਨੀਅਰ ਪੁਜੀਸ਼ਨ ਦੇ ਵਿੱਚ ਹੈ ਫੁਕੁਸ਼ੀਮਾ ਦਾ ਨਿਊਕਲੀਅਰ ਐਕਸੀਡੈਂਟ ਜਿਹਨੇ ਕੀਤਾ ਉਸ ਸਾਈਡ ਦਾ, ਉਹ ਵੀ ਨਾਲ ਆ ਰਿਹਾ। ਅਤੇ ਰੇਡੀਓ ਕੈਨੇਡਾ ਨੇ ਦੋਨਾਂ ਨੂੰ ਗੱਲ ਕੀਤੀ ਪਰ ਉਹਨੇ ਜਵਾਬ ਨਹੀਂ ਦਿੱਤਾ। ਹੁਣ ਇਹਦੇ 'ਤੇ ਜਦ ਐਲਬਰਟ ਬਰਬੂਸ਼ੀ ਨੂੰ ਕਿਹਾ ਰੇਡੀਓ ਕੈਨੇਡਾ ਨੂੰ, ਕਹਿੰਦਾ ਇਹਦਾ 15-20 ਦਿਨ ਗੱਲ ਚੱਲੀ ਸੀ, ਉਹਦੇ ਬਾਅਦ ਇਹ ਖਤਮ ਹੋ ਗਈ। ਸੋ ਇਹ ਜਿਹੜੀ ਮਤਲਬ ਇਸ ਨੂੰ ਜੂਨ 2020 ਦੀ ਈਮੇਲ ਬਰਬੂਸ਼ੀ ਦੀ ਹੈ ਕਿ ਸਮੂਥ ਟ੍ਰਾਂਜੀਸ਼ਨ ਹੋਈ ਹੈ, ਹੋਜੂਗੀ ਜਦ ਨਿਊਫਾਊਂਡਲੈਂਡ ਅਤੇ ਲੈਬਰਾਡੋਰ ਦੇ ਪ੍ਰੀਮੀਅਰ ਡਵਾਈਟ ਬਾਲ ਨੇ ਰੈਜ਼ਿਗਨੇਸ਼ਨ ਦਿੱਤਾ, ਕਿਉਂਕਿ ਬਾਲ ਨੇ ਡਵਾਈਟ ਬਾਲ ਨੇ ਇਸ ਦੀ ਵਿਰੋਧਤਾ ਕੀਤੀ ਸੀ। ਸੋ ਇਹ ਬਰਬੂਸ਼ੀ ਨੇ ਲਿਖਿਆ ਕਿ ਤੁਹਾਨੂੰ ਜਿਵੇਂ ਪਤਾ ਹੋਵੇ ਵੀ ਬਾਲ ਪ੍ਰੀਮੀਅਰ ਬਾਲ ਨੇ ਅਨਾਊਂਸ ਕਰ ਦਿੱਤਾ ਕਿ ਉਹ ਸਟੈਪ ਡਾਊਨ ਕਰ ਰਿਹਾ 1 ਅਗਸਤ ਨੂੰ। ਵੀ ਪਲੈਨ ਟੂ ਸਨੇ ਕਨੈਕਟ ਵਿਦ ਪ੍ਰੀਮੀਅਰ ਬਾਲ ਸੋ ਦ ਟ੍ਰਾਂਜੀਸ਼ਨ ਇਜ਼ ਐਕਸਪੈਕਟਡ ਟੂ ਬੀ ਸਮੂਥ, ਇਹਦਾ ਮਤਲਬ ਪ੍ਰੀਮੀਅਰ ਬਾਲ ਵੀ ਇਹਦੇ ਵਿੱਚ ਜਿਹੜਾ ਇਨਵੋਲਵ ਹੋਏਗਾ। ਅਤੇ ਸੋ ਇਹ ਜਿਹੜੀ ਲੋਬਿੰਗ ਦੀ ਕਹਾਣੀ ਜਿਹੜੀ ਇਹ ਚੱਲਦੀ ਹੈ, ਅਤੇ ਇਹਦੇ ਵਿੱਚ ਇਹ 'ਚ ਕੀ ਪਲੇਅਰ ਫਰੇਜ਼ਰ ਆ ਜਿਹੜਾ ਉਹ ਹੈ, ਫਰੇਜ਼ੀਅਰ ਜਿਸ ਨੂੰ ਕਹਿ ਸਕਦੇ ਹਾਂ ਅਮਰੀਕਾ ਦਾ, ਅਤੇ ਇਹਨਾਂ ਨੇ ਰਲ ਕੇ ਇਹ ਇੱਕ ਇਨਵੋਲਵਮੈਂਟ ਕੀਤੀ ਸੀ। ਕ੍ਰਿਚਨ ਕਹਿੰਦਾ ਮੇਰਾ ਤਾਂ ਮਿਨੀਮਮ ਰੋਲ ਸੀ, ਮੇਰਾ ਬਾਲਾ ਨਹੀਂ ਸੀ, ਮੈਂ ਤਾਂ ਹਾਲਾਂਕਿ ਇਨੀਸ਼ੀਏਟਿਵ ਇਹ 'ਚ ਕ੍ਰਿਚਨ ਲੈ ਰਿਹਾ ਇੱਕ ਲੋਇਰ ਦੇ ਤੌਰ 'ਤੇ। ਹੋਰ ਇਹਦੇ ਵਿੱਚ ਬਰਬੂਸ਼ੀ ਦੇ ਬਸ ਦੀ ਗੱਲ ਨਹੀਂ, ਕਿਉਂਕਿ ਹਾਈ ਸਟੇਕ ਪੋਲੀਟੀਸ਼ੀਅਨਸ ਨੇ ਹੀ ਇਹਦੇ ਵਿੱਚ ਜਿਹੜਿਆ ਇਹਨੂੰ ਐਡਵਾਂਸ ਕਰਨਾ ਨਿਊਕਲੀਅਰ ਵੇਸਟ ਨੂੰ ਦੱਬਣ ਦੇ ਲਈ, ਕਿਉਂਕਿ ਇਹ ਨੈਸ਼ਨਲ ਸਿਕਿਉਰਿਟੀ ਅਤੇ ਲੋਕਾਂ ਦੀ ਜਾਨ ਦਾ ਖੌਫ ਬਣ ਸਕਦਾ, ਇਹਦੇ 'ਚ ਗਵਰਨਮੈਂਟ ਇਨਵੋਲਵ ਹੋਣੀਆਂ ਚਾਹੀਦੀਆਂ ਨੇ। ਜਿਹੜਾ ਮਾਈਕਲ ਸ਼ਨਾਈਡਰ ਨੇ ਕਿਹਾ, ਕਹਿੰਦਾ ਇਹ ਪਰਸਨਲ ਬੰਦੇ ਨਹੀਂ ਇਹ 'ਚ ਹੋ ਸਕਦੇ, ਇਹ ਨਿਊਕਲੀਅਰ ਏਜੰਸੀਜ਼ ਨੇ ਜਿਹੜੀਆਂ ਮੇਨ, ਇਹਦੇ 'ਚ ਗਵਰਨਮੈਂਟ ਇਨਵੋਲਵ ਚਾਹੀਦੀ। ਪਰ ਇਹ ਕਿਵੇਂ ਚੱਲ ਰਹੀ ਸੀ ਗੱਲ, ਇਸ ਨੇ ਅੱਜ ਇੱਕ ਵਿਸ਼ਾ ਨਵਾਂ ਛੇੜਿਆ। ਹਜ਼ਾਰਾਂ ਹੀ ਕਮੈਂਟ ਨੇ CBC ਦੀ ਇਸ ਨਿਊਜ਼ ਦੇ ਥੱਲੇ, ਹਜ਼ਾਰਾਂ ਹੀ, ਕਿ ਬਈ ਇਹ ਕੀ ਹੋ ਗਿਆ, ਇਹਦੇ 'ਚ ਕਿਹੜੀ ਗੱਲ ਹੋ ਗਈ। ਅਤੇ ਇਸ 'ਤੇ ਰਾਜਨੀਤਿਕ ਜਿਹੜੇ ਇਹਦੇ 'ਤੇ ਮੈਂ ਹੋਰ ਵੀ ਖੁੱਲ੍ਹ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਕਰਨੀ ਚਾਹੁੰਦਾ, ਬਈ ਇਹ ਇਹ ਕਹਾਣੀਆਂ ਜਿਹੜੀਆਂ ਨੇ, ਕੀ ਲੋਕ ਆਪਣਾ ਰੁਤਬੇ ਦਾ ਫਾਇਦਾ ਲੈ ਸਕਦੇ ਆ, ਕੀ ਰੁਤਬੇ 'ਤੇ ਆ ਕੇ ਬੰਦੇ ਇਸ ਤਰ੍ਹਾਂ ਇਸ ਨੂੰ ਕਰਦੇ ਆ। ਪਰ ਜੇ ਤੁਸੀਂ ਇਸ ਨੂੰ ਵੇਖਦੇ ਹੋ ਕਿ ਇੱਕ ਨਿਊਕਲੀਅਰ ਵੇਸਟ ਦੱਬਣ ਦੀ ਗੱਲ ਹੈ, ਅਤੇ ਉਹਦੇ 'ਤੇ ਆ ਕੇ ਉਸਨੂੰ ਸਰਕਾਰ ਨੂੰ ਇਸ ਤਰੀਕੇ ਨਾਲ ਰੱਖਣਾ ਕਿ ਇਹ ਸਰਕਾਰ ਇਸ ਤੋਂ ਬਾਹਰ ਹੋਵੇ, ਕ੍ਰਿਚਿਆਂ ਦੀ ਇਹਦੇ 'ਚ ਕਹਾਣੀ ਹੋਵੇ, ਇਹ ਇੱਕ ਗੱਲ ਤੁਹਾਡੇ ਨਾਲ ਮੈਂ ਕਰਨੀ ਚਾਹੁੰਦਾ। 604-204-0600 'ਤੇ ਲਾਈਨ ਨੰਬਰ 1 ਤੁਸੀਂ ਇਹ 'ਤੇ ਹੋ ਜੀ। ਹੈਲੋ ਗਿੱਲ ਸਾਹਿਬ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਗਿੱਲ ਸਾਹਿਬ, ਇਹ ਕਾਫੀ ਵੱਡਾ ਸਕੈਂਡਲ ਆ, ਮੈਂ ਵੀ ਸਵੇਰੇ ਨਿਊਜ਼ ਪੜ੍ਹੀ ਸੀ ਡਿਟੇਲ ਦੇ ਵਿੱਚ, ਪਰ ਪ੍ਰੋਬਲਮ ਜਿਹੜੀ ਇੱਥੇ ਪ੍ਰੋਬਲਮ ਆਉਂਦੀ ਹੈ, ਜਿਹੜੇ ਇਮੀਗ੍ਰੈਂਟ ਕਮਿਊਨਿਟੀ ਆ, ਇਮੀਗ੍ਰੈਂਟ ਕਮਿਊਨਿਟੀ ਇਹਨਾਂ ਚੀਜ਼ਾਂ ਦਾ ਕੋਈ ਚੱਕਰ ਨਹੀਂ, ਉਹਨਾਂ ਦਾ ਚੱਕਰ ਸਿਰਫ ਉਹਨਾਂ ਦਾ ਚੱਕਰ ਹੈਗਾ ਵੀ ਟਰੂਡੋ, ਤਾਂ ਮੈਨੂੰ ਲੱਗਦਾ ਜੇ ਉਹਦੇ ਮੋਰੇ ਮਹਾਰਾਜ ਟਰੂਡੋ ਵੀ ਲਾ ਦਿਓ, ਉਹ ਵੀ ਕੋਈ ਗਲਤ ਗੱਲ ਨਹੀਂ ਹੋਊਗੀ। ਬੰਦੇ ਲਿਆ ਸਾਡੇ ਬੰਦੇ ਆਉਣੇ ਚਾਹੀਦੇ ਆ, ਬਾਕੀ ਪਿੱਛੇ ਤਾੜੀ ਮਾਰਨ ਵਾਲੇ ਬੰਦੇ ਬਥੇਰੇ ਆ। ਹੁਣ ਦੇਖੋ ਸਕੈਂਡਲ ਜਿਹੜਾ ਪਹਿਲਾਂ ਜੂਡੀ ਵਿਲਸਨ ਵਾਲਾ ਕਿੱਡਾ ਵੱਡਾ ਸਕੈਂਡਲ ਸੀ, ਨੰਬਰ 2 ਤੇ ਸਕੈਂਡਲ ਹੋਇਆ ਵੀ ਆ ਜਿਹੜਾ ਆਪਣਾ ਸੀਗਾ ਉਹ ਜਿਹੜਾ ਇਹਦੇ ਵਿੱਚ ਹੋਇਆ ਸੀ ਕੋਵਿਡ ਦੇ ਡਿਊਰਿੰਗ, ਜਿਹੜੀ ਉਹ ਦੋ ਬ੍ਰਦਰ ਵੀ ਚੈਰਿਟੀ ਵਾਲਾ, ਹੁਣ ਤੀਜਾ ਇਹ ਹੋ ਗਿਆ। ਪਰ ਕਿਉਂਕਿ ਜੇ ਦੇਖੋ ਜੀ, ਮੈਂ ਬੜਾ ਜੇ ਤੁਸੀਂ ਸੱਚੀ ਖਬਰ ਇਹ ਆ ਇਮੀਗ੍ਰੈਂਟ ਪਾਪੂਲੇਸ਼ਨ ਹੈ ਉਹਨੂੰ ਇਹੋ ਯੂਜ਼ ਕਰਦੇ ਆ। ਇਮੀਗ੍ਰੈਂਟ ਪਾਪੂਲੇਸ਼ਨ ਨੂੰ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਵੀ ਇਹੋ ਜਿਹੜੀ ਕਰਪਸ਼ਨ ਹੈ ਬਹੁਤ ਵੱਡੀ ਕਰਪਸ਼ਨ ਹੈ।
ਇਹ ਛੋਟੀ ਜਿਹੀ ਕਰਪਸ਼ਨ ਨਹੀਂ ਟੂ ਜਿਹੜਾ ਉਹ ਮਤਲਬ ਪੁਰਾਣਾ ਚੀਫ ਪੁਰਾਣਾ ਪ੍ਰਾਈਮ ਮਿਨਿਸਟਰ ਇਨਵੋਲਵਡ ਆ ਨਾਲੇ ਜਿਹੜਾ ਏਡਾ ਵੱਡਾ ਨਿਊਕਲੀਅਰ ਬੇਸਡ ਡੰਪ ਬਣਾਉਣਾ ਉਹ ਕੋਈ ਛੋਟੀ ਜਿਹੀ ਚੀਜ਼ ਨਹੀਂ ਉਹਦੇ ਪਿੱਛੇ ਸਾਰਾ ਕੰਟਰੀ ਨੂੰ ਪੁੱਛਣਾ ਚਾਹੀਦਾ ਵੀ ਆਪਾਂ ਨੂੰ ਬਣਾਉਣਾ ਚਾਹੀਦਾ ਕਿ ਨਹੀਂ ਬਣਾਉਣਾ ਚਾਹੀਦਾ ਨਹੀਂ ਤਾਂ ਸਾਰੀ ਦੁਨੀਆਂ ਦਾ ਜਿੰਨੀ ਵੇਸਟ ਯੂਰੇਨੀਅਮ ਆ ਭਾਵੇਂ ਉਹ ਵੇਸਟ ਹੋਇਆ ਪਰ ਉਹਦੇ ਵਿੱਚ ਹਾਲੇ ਵੀ ਰੇਡੀਓ ਐਕਟੀਵਿਟੀ ਬਹੁਤ ਹੁੰਦੀ ਹੈ ਬਿਲਕੁਲ ਉਹ ਤੁਸੀਂ ਆਪਣੀ ਜ਼ਮੀਨ ਦੇ ਥੱਲੇ ਲੈ ਕੇ ਡੰਪ ਕਰ ਦੋ ਤੁਹਾਨੂੰ ਪਤਾ ਨਹੀਂ ਉਹ ਥੱਲੇ ਥੱਲੇ ਤੁਹਾਡਾ ਕੱਲ ਨੂੰ ਪਾਣੀ ਰੇਡੀਓ ਐਕਟਿਵ ਹੋਣ ਲੱਗ ਪਿਆ ਹੁਣ ਕੈਲੀਫੋਰਨੀਆ ਐਰੀਜ਼ੋਨਾ ਚ ਡੰਪ ਆ ਬਣਾਇਆ ਨੀ ਇੱਕ ਏਦਾਂ ਦਾ ਜਿਹੜਾ ਹੈਗਾ ਉਹਦੇ ਕਰਕੇ ਕਈ ਕੈਲੀਫੋਰਨੀਆ ਦੇ ਏਰੀਆ ਜਿੱਥੇ ਦਾ ਪਾਣੀ ਡਰਿੰਕੇਬਲ ਨੀ ਮੰਨਦੇ ਵੀ ਉਹਦੇ ਵਿੱਚ ਹੋ ਸਕਦਾ ਐਕਟੀਵਿਟੀ ਹੈਗੀ ਬਹੁਤ ਹੈ ਬਹੁਤ ਲੋ ਲੈਵਲ ਐਕਟੀਵਿਟੀ ਆ ਉੱਥੇ ਤਾਂ ਉਹਦੀ ਲੋ ਲੈਵਲ ਐਕਟੀਵਿਟੀ ਆਈ ਆ ਕਿਉਂਕਿ ਜਿਹੜਾ ਪਾਣੀ ਦਾ ਜਿਹੜਾ ਭਾਵੇਂ ਜਿੰਨਾ ਮਰਜ਼ੀ ਡੀਪ ਚੱਲ ਜਾਓ ਉਹਦੇ ਥੱਲੇ ਵੀ ਤੁਸੀਂ ਲੈ ਜਾਓ ਕਿਉਂਕਿ ਰੇਡੀਏਸ਼ਨ ਤਾਂ ਇੱਕ ਵੇਵਸ ਆ ਉਹ ਨਹੀਂ ਤਾਂ ਉੱਤੇ ਨੂੰ ਆਉਣਾ ਹੀ ਆਉਣਾ ਹੈ ਕਿਸੇ ਲੈਵਲ ਤੇ ਉਹ ਆਉਣਗੀਆਂ ਪਰ ਕਿਸੇ ਚੀਜ਼ ਦਾ ਮੈਨੂੰ ਜਿੱਥੋਂ ਤੱਕ ਮੈਂ ਤਾਂ ਬੜਾ ਹੋਪਲੈਸ ਹਾਂ ਇਸ ਮਾਮਲੇ ਚ ਇਸ ਕੰਟਰੀ ਤੇ ਸਪੈਸ਼ਲੀ ਜਿਹੜੇ ਇਮੀਗ੍ਰੈਂਟ ਕਮਿਊਨਿਟੀਜ਼ ਆ ਉਹ ਨੀ ਕਦੀ ਵੀ ਬਰੋਡਰ ਕੰਟਰੀ ਦੇ ਪਰਸਪੈਕਟਿਵ ਤੇ ਨੀ ਸੋਚਣਾ ਉਹਨਾਂ ਦੀ ਇੱਕ ਸੋਚਣੀ ਬਹੁਤ ਲਿਮਿਟਡ ਆ ਬਹੁਤ ਸੀਮਿਤ ਆ ਉਹ ਜਦੋਂ ਇੰਡੀਆ ਨੂੰ ਇੰਡੀਆ ਵਾਲਿਆਂ ਨੇ ਮਹਾਰਾਜਾ ਮੋਦੀ ਬਣਾਇਆ ਇੱਥੇ ਇਹਨੂੰ ਮਹਾਰਾਜਾ ਟਰੂਡੋ ਬਣਾ ਲਿਆ ਆਪਾਂ ਉਸ ਉਹ ਚੀਜ਼ ਜਿਹੜੀ ਆ ਉਹ ਚੀਜ਼ ਆਪਾਂ ਨੂੰ ਛੱਡਣੀ ਪੈਣੀ ਆ ਨਹੀਂ ਤਾਂ ਜਿਹੜੀਆਂ ਆਪਣੀਆਂ ਆਉਣ ਵਾਲੀ ਜਨਰੇਸ਼ਨ ਆ ਉਹ ਆਪਾਂ ਨੂੰ ਵੀ ਦੱਸਣਗੀਆਂ ਭਾਈ ਤੁਸੀਂ ਸਾਡੇ ਲਈ ਕੁਛ ਨੀ ਕੀਤਾ ਥੈਂਕ ਯੂ ਧੰਨਵਾਦ ਜੀ ਇੱਕ ਇਹ ਚ ਹੋਰ ਕੀ ਪਲੇਅਰ ਹੈ ਜਿਹੜਾ ਬ੍ਰੈਡ ਵਾਲ ਸੋਰੀ ਡਵਾਈਟ ਵਾਲ ਜਿਹੜਾ ਪ੍ਰੀਮੀਅਰ ਰਿਟਾਇਰ ਹੋਇਆ ਸਟੈਪ ਡਾਊਨ ਹੋਇਆ ਉਹਦਾ ਚੀਫ ਆਫ ਸਟਾਫ ਗ੍ਰੈਗ ਮਰਸਰ ਗ੍ਰੈਗ ਮਰਸਰ ਆਲਰੇਡੀ ਜਿਹੜਾ ਅਮੈਰੀਕਾ ਦਾ ਨਿਊਕਲੀਅਰ ਐਡਵਾਈਜ਼ਰ ਆ ਫਰੇਜ਼ੀਅਰ ਦੇ ਨਾਲ ਇੱਕ ਹੋਰ ਗਰੁੱਪ ਦਾ ਨਿਊਕਲੀਅਰ ਸਟੋਰੇਜ ਪ੍ਰੋਜੈਕਟ ਜਿਹਦਾ ਨਾਮ ਟੈਰਾ ਵਾਲਟ ਹੈ ਉਹਦੇ 'ਚ ਇਨਵੋਲਵ ਸੀ ਨਾਲ ਇਕੱਠੇ ਇਨਵੋਲਵ ਸੀ ਜਦ ਮਰਸੀਅਰ ਐਜ ਏ ਚੀਫ ਆਫ ਸਟਾਫ ਕੰਮ ਕਰਨ ਲੱਗਿਆ ਤਾਂ ਉਹਨੇ ਰਿਪੋਰਟ ਨਾ ਕੀਤਾ ਵੀ ਉਹ ਲੋਬੀਅਸਟ ਰਿਹਾ ਉਹ ਕਨਫਲਿਕਟ ਆਫ ਇੰਟਰਸਟ ਸੀ ਅੱਛਾ ਕ੍ਰੈਚਾ ਉਹਨਾਂ ਨੇ ਪ੍ਰਾਈਮ ਮਿਨਿਸਟਰ ਜਿਹੜਾ ਫਾਰਮਰ ਪ੍ਰਾਈਮ ਮਿਨਿਸਟਰ ਕ੍ਰੈਚਾ ਨੇ ਫਰਵਰੀ 'ਚ ਰੇਡੀਓ ਕੈਨੇਡਾ ਦੇ ਨਾਲ ਜਦ ਇਸ ਦੇ ਬਾਰੇ ਪਤਾ ਕਰਨ ਲਈ ਗੱਲ ਕੀਤਾ ਅਤੇ ਉਹ ਕਹਿੰਦਾ ਵੀ ਮੈਨੂੰ ਕੰਸਲਟ ਕੀਤਾ ਪਰ ਮੈਨੂੰ ਨਹੀਂ ਪਤਾ ਕਿੱਥੇ ਨੇ ਅਤੇ ਕਹਿੰਦਾ ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਜੈਪਨੀਜ਼ ਪੀਪਲ ਇਹ 'ਚ ਇਨਵੋਲਵ ਨੇ ਔਰ ਜੈਪਨੀਜ਼ ਬੰਦਿਆਂ ਨੂੰ 2019 ਅਗਸਤ ਦੇ ਵਿੱਚ ਉੱਥੇ ਦੀ ਨਿਊਕਲੀਅਰ ਏਜੰਸੀ ਦੇ ਮੇਨ ਬੰਦੇ ਨੂੰ ਕ੍ਰੈਚਾਂ ਈਮੇਲ ਲਿਖਦੇ ਆ ਹੈਰਾਨੀ ਦੀਆਂ ਗੱਲਾਂ ਹੈ ਬਹੁਤ ਕੁਝ ਹੋਰ ਵੀ ਇਹ ਇਹ ਇੱਕ ਕਿਸਮ ਦਾ ਹੀ ਸੈਗਮੈਂਟ ਹੈ ਜਿਹਦੇ ਵਿੱਚ ਇਹਨਾਂ ਦੇ ਬਾਰੇ ਪਤਾ ਜਿਸ ਤਰ੍ਹਾਂ ਡਾਕਟਰ ਜੰਡੀ ਕਹਿ ਗਏ ਨੇ ਜੂਡੀ ਵਿਲਸਨ ਵਾਲੇ 'ਚ ਉਹਦੇ ਧੱਕਾ ਉਹਨਾਂ ਨਾਲ ਕਰਕੇ ਵੀ ਤੂੰ ਇਸ ਨੂੰ ਇਸ ਕੰਪਨੀ ਨੂੰ ਐਸ ਐਨ ਸੀ ਲੈਵਲ ਨੂੰ ਕਲੀਨ ਚਿੱਟ ਦੇ ਉਹਦੇ ਲਈ ਖਾਸ ਜਿਹੜਾ ਅੰਦਰ ਲਾਅ ਪਾਸ ਕੀਤਾ ਗਿਆ ਫਿਰ ਵੀ ਚੈਰਿਟੀ 'ਚ ਬਿਲੀਅਨਸ ਆਫ ਡਾਲਰ ਇਨਵੋਲਵ ਦੀ ਰੌਲਾ ਜਦ ਪੈ ਗਿਆ ਉਹ 'ਚ ਕਿੱਥੇ ਪੈਰ ਸਰਕਾਰ ਝੂਠ ਬੋਲੀ ਹੈ ਪਰ ਕੀ ਇਹ ਚੀਜ਼ਾਂ ਸਾਨੂੰ ਮੈਟਰ ਕਰਦੀਆਂ ਇਹ ਸਾਨੂੰ ਸੋਚਣਾ ਪੈਣਾ ਕੀ ਆਉਣ ਵਾਲੇ ਭਵਿੱਖ ਦੇ ਲਈ ਅਸੀਂ ਇਹਨਾਂ ਨੂੰ ਪਾਰਦਰਸ਼ੀ ਕਰਨ ਦੇ ਲਈ ਨੇਤਾਵਾਂ ਨੂੰ ਕੁਛ ਕਰ ਸਕਦੇ ਹਾਂ ਕਿਹੜਾ ਕਿੱਥੇ ਕਨਫਲਿਕਟ ਆਫ ਇੰਟਰਸਟ ਨਹੀਂ ਸਾਡੇ ਭਾਈਚਾਰੇ ਦੇ ਨੇਤਾ ਜਿਹੜੇ ਨੇ ਹਰ ਜਗ੍ਹਾ ਉਂਗਲ ਪਾਉਂਦੇ ਆ ਔਰ ਓਪਨਲੀ ਕਹਿੰਦੇ ਆ ਅਸੀਂ ਪ੍ਰੀਮੀਅਰ ਬਣਾਵਾਂਗੇ ਹੁਣ ਅਸੀਂ ਇਹਦੇ 'ਤੇ ਮੇਅਰ ਬਣਾਵਾਂਗੇ ਅਸੀਂ ਫਲਾਣੇ ਨੂੰ ਲਿਆਵਾਂਗੇ ਅਸੀਂ ਫਲਾਣੇ ਨੂੰ ਲਿਆਵਾਂਗੇ ਉਹਨਾਂ ਦਾ ਰੁੱਤ ਕੰਮ ਕਿਹੜਾ ਉਹਨਾਂ ਨੇ ਕਰਨਾ ਉਹ ਕਰ ਕੀ ਰਹੇ ਨੇ ਪਰ ਇਹ ਆ ਇਸ ਖਬਰ ਨੂੰ ਮੈਂ ਚਾਹੁੰਦਾ ਤੁਸੀਂ ਅਤੇ ਤੁਹਾਡਾ ਪਰਿਵਾਰ ਜਾਂ ਕ੍ਰੈਚਨ ਦੀ ਇਸ ਖਬਰ ਨੂੰ ਇਨਵੋਲਵਮੈਂਟ ਨੂੰ ਇੱਕ ਵਾਰ ਪੜ੍ਹ ਕੇ ਵੇਖਿਓ ਹੋ ਸਕਦਾ ਮੈਂ ਸਵਾਰ ਕੇ ਅਲੈਬੋਰੇਟ ਨਾ ਕਰ ਸਕਿਆ ਵਾਂ ਤੁਸੀਂ ਪਰ ਸਾਨੂੰ ਇਹ ਚੀਜ਼ਾਂ ਮੈਟਰ ਕਰਨੀਆਂ ਚਾਹੀਦੀਆਂ ਨੇ ਜਾਂ ਨਹੀਂ ਇਹ ਵੀ ਇੱਕ ਵਿਸ਼ਾ ਡਾਕਟਰ ਜੰਡੀ ਦੀ ਗੱਲ ਬਿਲਕੁਲ ਠੀਕ ਦੀ ਗੱਲ ਇੱਕ ਦੱਸਦਾ ਕਿ ਰੇਡੀਓ ਕੈਨੇਡਾ ਨੇ ਫਰਵਰੀ ਦੇ ਵਿੱਚ ਜਦ ਕ੍ਰੈਚਨ ਨੂੰ ਪੁੱਛਿਆ ਉਹ ਕਹਿੰਦਾ ਉਹਨਾਂ ਦਾ ਵੇਗ ਆ ਅਤੇ ਡਿਸਟੈਂਟ ਆ ਆਈ ਹੈਵ ਨਥਿੰਗ ਟੂ ਡੂ ਵਿਦ ਇਟ ਉਹ ਕਹਿੰਦਾ ਆਈ ਵਾਜ਼ ਕੰਸਲਟਡ ਬਟ ਆਈ ਡੋਂਟ ਨੋ ਵੇਅਰ ਦੇ ਆਰ ਐਟ ਆਈ ਡੋਂਟ ਈਵਨ ਨੋ ਦੇਅਰ ਵਰ ਜੈਪਨੀਜ਼ ਪੀਪਲ ਇਨਵੋਲਵ ਇਨ ਦੈਟ ਅੱਛਾ ਜਦ ਰੇਡੀਓ ਕੈਨੇਡਾ ਨੇ ਕਿਹਾ ਲਾਸਟ ਵੀਕ ਬਈ ਸਾਡੇ ਕੋਲ ਤੇਰਾ ਲੈਟਰ ਹੈ ਕਹਿੰਦਾ ਚੰਗਾ ਹੁਣ ਮੈਂ ਇੰਟਰਵਿਊ ਤੁਹਾਡੇ ਨਾਲ ਕਰ ਲੈਣਾ ਅਤੇ ਟਰਸਟਡ ਐਡਵਾਈਜ਼ਰ ਦੇ ਤੌਰ 'ਤੇ ਜਦ ਇਹ ਗੱਲ ਚੱਲੀ ਕ੍ਰੈਚਨ ਦਾ ਜਿਹੜਾ ਡੈਂਟਨ ਲੋਇਰਸ ਦਾ ਟੈਰੀ ਡਿਡਸ ਹੈ ਉਸਨੇ ਇੱਕ ਈਮੇਲ ਲਿਖੀ ਗੁੱਡ ਨਿਊਜ਼ ਲਿਬਰਲਸ ਬੈਕ ਟਰੂਡੋ ਦੀ 2019 ਦੀ ਰੀਇਲੈਕਸ਼ਨ ਦਾ ਬੈਟਰ ਨਿਊਜ਼ ਜਾਂ ਕ੍ਰੈਚਨ ਹੈਜ਼ ਨਾਓ ਬੀਨ ਅਪੁਆਇੰਟਡ ਬਾਈ ਜਸਟਿਨ ਟਰੂਡੋ ਐਜ਼ ਹਿਜ਼ ਟਰਸਟਡ ਐਡਵਾਈਜ਼ਰ ਸੋ ਇਹ ਹੈਰਾਨੀ ਦੀ ਗੱਲ ਆ ਵੀ ਕਿਹੜੇ ਲੈਵਲ 'ਤੇ ਕਹਾਣੀਆਂ ਚੱਲਦੀਆਂ ਨੇ ਪ੍ਰਭਜੋਤ ਪਾਲ ਸਿੰਘ ਜੀ ਕੀ ਕਹਿਣਾ ਚਾਹੁੰਦੇ ਹੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ ਜੀ
ਹਾਂਜੀ ਸਿੰਘ ਸਾਹਿਬ, ਆ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਆ ਯੂਰੇਨੀਅਮ ਆ ਜਿਹੜਾ ਆ ਵੈਰੀ ਕਰਨ ਦੀ, ਜਿਹੜਾ ਆ ਯੂਰੇਨੀਅਮ ਇਟਸੈਲਫ ਜਿਹਦਾ ਬਹੁਤ ਘਾਤਕ ਆ, ਤੇ ਜਦੋਂ ਇਹ ਯੂਜ਼ ਹੋਇਆ ਹੁੰਦਾ ਹੈ ਬਹੁਤ ਜ਼ਿਆਦਾ ਕੰਟੈਮੀਨੇਟਿਡ ਹੁੰਦਾ, ਜਿੱਦਾਂ ਵੀ ਇਹਨੂੰ ਸਾਂਭਣਾ ਬਹੁਤ ਔਖਾ ਆ, ਤੇ ਜਿਹੜਾ ਬਿਲਕੁਲ ਜਿਹੜਾ ਬੈਰੀ ਕਰਨਾ, ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਹੀ ਆ ਵੀ ਉਹ ਪਾਣੀ ਦੇ ਵਿੱਚ ਜੇ ਲੀਚ ਹੋ ਜਾਂਦਾ ਆ ਬਾਅਦ 'ਚ ਉਹ ਪ੍ਰੋਬਲਮਸ ਕ੍ਰੀਏਟ ਹੋ ਸਕਦੀਆਂ, ਸੋ ਬਚਣ ਵਾਲੀ ਗੱਲ ਆ। ਤੇ ਜਿਹੜੀ ਗੱਲ ਤੁਸੀਂ ਕੀਤੀ ਕਰਾਚੀਅਨ ਸਾਹਿਬ ਦੀ, ਕਰਾਚੀਅਨ ਸਾਹਿਬ ਦਾ ਇਹ ਪਹਿਲਾ ਕੰਮ ਨਹੀਂ ਹੈਗਾ, ਜਦੋਂ ਇਹ ਪ੍ਰਾਈਮ ਮਿਨਿਸਟਰ ਵੀ ਸੀਗੇ ਉਦੋਂ ਵੀ ਇਹਨੇ ਬੜਾ ਇਹਨਾਂ ਦਾ ਵੱਡਾ ਸਕੈਂਡਲ ਚੱਲਿਆ ਸੀ, ਉਹ ਨੈਪਕਿਨਾਂ ਤੇ ਕਹਿੰਦੇ ਅਸੀਂ ਕੰਟਰੈਕਟ ਕਰ ਲਿਆ ਤਾਂ ਬੜਾ ਰੌਲਾ ਉਦੋਂ ਪਿਆ ਸੀਗਾ। ਤੇ ਹੁਣ ਆਪਣੀ ਜਿਹੜੀ ਆ ਪ੍ਰੈਜੈਂਟ ਸਰਕਾਰ ਆ ਇਹਨਾਂ ਦਾ ਤਾਂ ਪਤਾ ਹੀ ਆ, ਜਿੱਦਾਂ ਆਪਣੇ ਡਾਕਟਰ ਸਾਹਿਬ ਦੱਸ ਗਏ ਆ ਵੀ ਐਂਡੀ ਸਕੋ ਆਪਣੇ ਜੂਡੀਸਕੋ ਤੇ ਦੂਜਾ ਜਿਹੜਾ ਉਹ ਰੌਲਾ ਪਿਆ ਹੈਗਾ ਆ, ਉਹਦੇ ਵਿੱਚ ਇਹ ਨੀ ਕੀਤਾ, ਜਿਹੜਾ ਇੰਡੀਆ ਤੋਂ ਜਦੋਂ ਤੁਸੀਂ ਲਿਆਉਣ ਦਾ ਕੀਤਾ ਸੀ ਉਹਦੇ ਵਿੱਚ ਵੀ ਤੇ ਦੂਜਾ ਇਹਨੀ ਇੰਟਰਫੇਰੈਂਸ ਕੀਤੀ ਹੈਗੀ ਆ, ਨਿੱਜ ਲਈ ਬਹੁਤ ਕੁਛ ਕਰਦੇ ਹੈਗੇ ਆ। ਗੱਲ ਇਹ ਦੁੱਖ ਦੀ ਆ, ਪਰ ਦੂਸਰੇ ਪਾਸੇ ਵਧੀਆ ਗੱਲ ਇਹ ਹੈਗੀ ਆ ਕਿ ਸਿਰਫ ਮੇਨ ਸਟ੍ਰੀਮ ਮੀਡੀਆ ਤੇ ਗੱਲਾਂ ਚੱਲਦੀਆਂ ਸੀ, ਅੱਜ ਖੁਸ਼ਖਬਰੀ ਇਹ ਆ ਕਿ ਤੁਹਾਡੇ ਵਰਗੇ ਜਿਹੜੇ ਆ ਲੋਕਾਂ ਦੇ ਇਹੋ ਗੱਲਾਂ ਦੱਸਣ ਲੱਗ ਪਏ ਆ, ਜਿਹੜਾ ਹੁਣ ਬਿਲਕੁਲ ਆ ਸਾਨੂੰ ਇਮੀਗ੍ਰੇਸ਼ਨ ਨਾਲ ਹਿੱਤ ਹੈਗਾ ਆ, ਪਰ ਜਦੋਂ ਤੁਸੀਂ ਇਹੋ ਜਿਹੇ ਮੁੱਦੇ ਲਿਆ ਕੇ ਮੂਹਰੇ ਰੱਖਦੇ ਆ, ਜਿਹੜੇ ਸੁਚੇਤਮਨ ਹੈਗੇ ਆ ਉਹ ਇਹਨਾਂ ਗੱਲਾਂ ਤੇ ਸੋਚ ਕੇ ਕਿ ਕਹਾਂ ਉਹਦਾ ਜਾਂ ਅੱਗੇ ਵਧੀਆ ਹੀ ਜਿਹੜਾ ਆ ਸਟੈਪ ਲੈਣਗੇ। ਧੰਨਵਾਦ ਆ, ਇਹੋ ਜਿਹਾ ਮੁੱਦੇ ਲਿਆਉਂਦੇ ਰਹੋ, ਲੋਕਾਂ ਨੂੰ ਦੱਸਦੇ ਰਹੋ, ਲੋਕ ਅਵੇਅਰ ਹੋ ਕੇ ਉਹਦੇ ਹਿਸਾਬ ਨਾਲ ਜਿਹੜੀਆਂ ਵੋਟਾਂ ਪਾਉਣ। ਇਹ ਨਾ ਹੋਵੇ ਵੀ ਸਿਰਫ ਅਸੀਂ ਨਿੱਜ ਲਈ ਪਾਈਏ, ਕੱਲ੍ਹ ਨੂੰ ਜਿਹੜੇ ਸਾਡੇ ਕਹਾਂ ਅਗਲੀਆਂ ਜਨਰੇਸ਼ਨ ਆ ਰਹੀਆਂ ਉਹਨਾਂ ਦਾ ਵੀ ਅਸੀਂ ਭਵਿੱਖ ਸੋਚਣਾ ਹੈਗਾ ਆ। ਸੋ ਵਧੀਆ ਗੱਲ ਆ, ਤੁਸੀਂ ਇਹ ਗੱਲ ਲਿਆਂਦੀ ਆ, ਬਿਲਕੁਲ ਇਹ ਜਿਹੜੇ ਸਾਡੇ ਆ ਜਿਹੜੇ 10-12-15 ਜਿਹੜੇ ਪੋਲੀਟੀਸ਼ੀਅਨ ਹੈਗੇ ਪੰਜਾਬੀ, ਇਹ ਕੁਛ ਨੀ ਕਰਦੇ, ਬਿਲਕੁਲ ਆਪਣੇ ਨਿੱਜ ਲਈ ਫਿਰਦੇ ਹੈਗੇ ਆ। ਇਹਨਾਂ ਦਾ ਵੀ ਕੁਛ ਸਾਨੂੰ ਸੋਚਣਾ ਚਾਹੀਦਾ ਆ, ਘੱਟੋ ਘੱਟ ਇਹਨਾਂ ਤੇ ਇੰਨਾ ਕੁ ਪ੍ਰੈਸ਼ਰ ਪਾ ਵੀ ਉੱਥੇ ਜਾ ਕੇ ਆਟਵਾ ਤੇ ਕੁਛ ਨਾ ਕੁਛ ਤਾਂ ਬੋਲਣ, ਕਿ ਤਾੜੀਆਂ ਹੀ ਮਾਰਨੀਆਂ, ਸਿਫਤਾਂ ਹੀ ਕਰਨੀਆਂ ਆ, ਜਾਂ ਗਾਇਕਾਂ ਨੂੰ ਹੀ ਇਹਨੇ ਅਵਾਰਡ ਦਵਾਉਣੇ, ਤਾਂ ਫੇਰ ਇਹਨਾਂ ਦਾ ਸਾਨੂੰ ਕੀ ਫਾਇਦਾ। ਵਾਹਿਗੁਰੂ ਜੀ ਖਾਲਸਾ। ਇਹ ਸੀ ਜੀ ਅੱਜ ਦਾ ਪ੍ਰੋਗਰਾਮ, ਹੁਣ ਸੋਮਵਾਰ ਨੂੰ ਤੁਹਾਡੀ ਸੇਵਾ ਦੇ ਵਿੱਚ ਮੈਂ ਹਾਜ਼ਰ ਹੋਵਾਂਗਾ, ਅਤੇ ਫਰਾਡਾ ਜਿਹੜਾ ਮਨਾ ਦੇਣਾ ਅਗਲੇ ਪ੍ਰੋਗਰਾਮ 'ਚ, ਆਪਾਂ ਗੱਲਾਂ ਬਾਤਾਂ ਬਹੁਤ ਹੋ ਗਈਆਂ, ਅਤੇ ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਮੇਰਾ ਪਿੰਡ ਮੇਰੇ ਖੇਤ ਦੀ ਝਲਕ ਅੱਜ ਦੇ ਦੇਣੀ ਹੈ। ਰੱਬ ਰਾਖਾ।